स्टार्टिंग जो सारे तो अपना अच्छा अच्छा फेस दसनगे आई एम वेरी गुड कोई दसेगा मैं बुरा बुरा है या मेरे मैं सब लोग कह दे मेनू एंगर मैनेजमेंट है मैं मैनेजमेंट है मेनू एंगर इश्यूज है मेनू ना लोभ है ना मोह है ना किसी दे वो चीज है ना मैं किसी दे प्रति मेनू कोई लस्ट है ना कुछ है मेनू है एंगर इश्यूज ने मैं मुंह ते कह दे मेनू ये चाहिए एक बंदा मिले मेनू मेरी जिंदगी दे विच जिहड़ा मेनू समझे अंडरस्टैंड करे मैनू बदलन की कोशिश ना करे मेरा बदले तो मेरा गुस्सा बदल दे मेरा गुस्सा शांत कर अपनी इस जिंदगी मैंने जिनी उस अकाल पुरख ने बख्शी है ना मैं एक बेस्ट डॉटर रही हूँ मेरी मम्मी पूरी हुई ही मेरे पूरे पिंडा दे जिन्ने भी लोग आए हैं ना 29 पिंडा दे लोगों ने कि सिर पर हाथ रख के किया बेटा ऐसे धी वास्ते ना सो पुत्र करवाना बहुत मान है तू बहुत नाम कमाया बेटा वो चीज़ लिए मैं हमेशा एक अच्छी डॉटर रही अच्छी भैन रही हूँ अच्छी इंसान रही अच्छी मॉडल रही हूँ अच्छी एक्टर भी शायद बन जाऊंगी तो मैं एक अच्छी वाइफ और एक अच्छी नूह भी मिली जिहड़ियां मावां तो मावां व्याह तो बाद अपने धी नाल संपर्क डेली 24 घंटे की खाधा की पीता है नहीं वो बंद नहीं आना चाहिए देखो मावां ही एक्चुअली चांद तो कुड़ी का घर बसा दें तो कुड़ी का घर उजाड़ दें बिल्कुल ये सच है सच है तो मेरे घर दिया तो बिल्कुल क्लियर है बेटा बहुत बुरा होए ऐसा अच्छा बुरा कर लो फैमिली तो अलग होना भी बुरी गल ही है तो बहुत बुरा हो जाए क्योंकि लड़ाई कलेश ना रिश्ते च तंदा आ जाना तो बैटर है अलग हो जाए मैनू बहुत ये चीज़ है कि बच्चियाँ गलत भेजती जा रही हैं 12-12, 11-11 साल दी बच्चियाँ ये की है इंस्टाग्राम पर लगियां ने उल्टे सीधे वीडियो पा के फिर कुछ उन्होंने रोस्ट कर देना वह भी ने फिर उन्होंने होर प्रमोट करे उन्होंने भी लगता अच्छा जी मैं कोई रोस्ट कर रहा है तो मैं तो बड़ी चढ़ाई हो रही है मेरी ये हल्लाशेरी दे रहे हो किसी को हाँ उन्होंने रोको मैं माँ बाप को तुम कितने हो भरावा तुम जाओ बच्चे सिखाओ खुद तू बिल्कुल ही न्यूड सीन दिते ने इंडस्ट्री दे विच फिल्मा दे विच किसिंग सीन दिते है पूरे बेड सीन दिते आ फिर तू 16 साल की 17 साल की उम्र तू अपने दादे की उम्र दित्ते पंचोली नाल अफेयर दे विच रही है जिन्हें तेनू लॉन्च किया तू ही ज्ञान किवें वंड सकते हो उदो तेरे माँ बाप के संस्कार कितने गए थे तो इन किन्ने हक दिता किसी की माँ भैन से कमेंट करा दा भी 100-100 रुपए के लिए तू पहली बार किन्ने रुपए के आदित्य पंचोली नाल गई है मैनू ये दस भाई गंदा उही सोचता जिहड़ा खुद गंदा हुंदा है इहदा मतलब तेनू पता ही कि तेनू भी 10,000-20,000 मिलेगा तो तू जाएंगी मतलब ये सोच की गल है साइकी एक्टर तो सू तो साइकोलॉजी पढ़ाते ने बार चीज़ा नहीं तेनू कोई पूछ तू की ही तू किसी माँ भैन मारे अजय देर जो तू चपेड़ा मारे वधिया किया मैं कहनी वास्तव बहुत एप्रीशिएट किया उस टीम तुम इतने अपने विचार रख सकते हो तो 10 जिहड़े ने मौलिक कर्तव्य होंगे ने 6 तुहाडे मौलिक अधिकार होंगे वो अधिकार है जो तुहानू आजादी है ठीक है तुहानू फ्रीडम ऑफ स्पीच है तुम दे सकते हो ठीक है ये लोगों ने की किया तानाशाह बना रहे भैया नहीं तुम बोल ही नहीं सकते बोल ए बोलिया अनुबल ये खालिस्तानी है ये बोलिया ये पाकिस्तानी है ये बोलिया ए पर टैग दे देंगे वो तो हैला आई हो कि तुम इन्हें टैग दे कदा तुम अपना प्रोटेस्ट कर सकते हो पीसफुली प्रॉपर्टी नु नुकसान नहीं बंदियां नु नुकसान नहीं तुम प्रोटेस्ट कर सकते हो बट साढ़े इतने करन दिंदे ने किसान अंदोलन के इन्होंने अड़ंगा किया दोबारा होया तो अड़ंगा किया इतने तो दब देंगे ने भी वह किसान थोड़े ना तुम तो खालिस्तानी हो तुम तो ये हो तुम तो वो जिस हिसाब नाल सिद्धू इस दुनिया तो गए ने कहे ने कभी सोचा नहीं सी ते तुहानू नहीं लगता कि दैट आर्टिस्ट बीइंग एन आर्टिस्ट थोड़ा सानू शांत रहना चाहिए नहीं नहीं ठीक है बढ़िया मैं कहनी हूँ अज की गल करा 197 मुल्क ने इस दुनिया 197 मुल्क के लोग सिद्धू मूसेवाले नू जानते हर रिलीजन के अकाल पुरख ने इन्ना ही इतने दाना पानी लिखा है ठीक है नीडर से बेखौफ से इतने के जिन्होंने भी उन्होंने मरवाया जिंद भी साजिश है उन्होंने पता ही आने वाले टाइम से कोई माई का बाप उन्होंने नहीं रोक सकता इस पंजाब का सीएम बनने और इन्हें पंजाब को बहुत नैक्सट लैवल से लैके जाना ही बट इतने आवाज़ नहीं उठन देते दीप सिद्धू की नहीं उठन देती किसी की नहीं उठन देती अजय चार बंदे बोलते हैं उन्होंने चुप करा देंगे की करोगे चुप करा के लेखा सब ने देना है लेखा जो धर्मराज ने लिखना ना सब ने देखे असि ऐसे ऐसे पॉलिटिशियन देखे ना नाम नहीं लाएंगे कीड़े पैके मरे ने मौत भी नहीं आती उन्होंने मौत भी नहीं आती।
ਅੱਛਾ ਕਮਲ ਇੱਕ ਦਿਨ ਲਈ ਜੇ ਸੀਐਮ ਬਣਾ ਦਿੱਤਾ ਜਾਵੇ ਇੱਕ ਨਾਇਕ ਫਿਲਮ ਆਈ ਸੀਗੀ ਹੈ ਨਾ ਉਸ ਫਿਲਮ ਨੂੰ ਦੇਖਣ ਤੋਂ ਬਾਅਦ ਹਰ ਕੋਈ ਚਾਹੁੰਦਾ ਸੀ ਵੀ ਅਮਰੀਸ਼ ਪੁਰੀ ਸਾਹਿਬ ਵਾਂਗ ਸਾਨੂੰ ਵੀ ਕੋਈ ਮੌਕਾ ਦੇਵੇ ਅਸੀਂ ਵੀ ਅਨਿਲ ਕਪੂਰ ਵਾਂਗ ਇੱਕ ਦਿਨ ਲਈ ਸੀਐਮ ਬਣੀਏ ਸਰ ਜੀ ਕਦੀ ਮੌਕਾ ਮਿਲੇ ਫਿਰ ਕਿਹੜੇ ਕਿਹੜੇ ਐਸੇ ਬਦਲਾਅ ਹੈ ਜਿਹੜੇ 24 ਘੰਟਿਆਂ ਦੇ ਵਿੱਚ ਹੋਣੇ ਆ ਦੇਖੋ ਪਹਿਲੇ ਤਾਂ ਮੈਂ ਇੰਡੀਆ ਨੂੰ ਸਭ ਤੋਂ ਪਹਿਲੇ ਮੈਂ ਇੰਡੀਆ ਦੇ ਵਿੱਚ ਜਿਹੜਾ ਸੈਕਸ ਫ੍ਰੀ ਕੰਟਰੀ ਕਰਨਾ ਹੈ ਸੋ ਇੱਥੇ ਰੇਪ ਨਾ ਹੋ ਕਿ ਠੀਕ ਹੈ ਤੁਹਾਡਾ ਜਿੱਥੇ ਦੇ ਲਿਆ ਹੁਣ ਉਹ ਵੀ ਗਈ ਆਲਮੋਸਟ ਇਹਨਾਂ ਨੇ ਬੋਲਤਾ ਨਾ ਹੁਣ ਲੀਗਲਾਈਜੇਸ਼ਨ ਕਰਤਾ ਫਿਰ ਤੁਸੀਂ ਕਰ ਲਓ ਠੀਕ ਹੈ ਤੁਸੀਂ ਹੈ ਤੁਹਾਡਾ ਸਟ੍ਰਿਪ ਕਲੱਬ ਨੇ ਉੱਥੇ ਤੁਸੀਂ ਜਾਓ ਸਭ ਕੁਝ ਰੇਪ ਰੋਕਾਂਗੇ ਬੱਚਿਆਂ ਨੂੰ ਐਜੂਕੇਟ ਕਰਨਾ ਦਾ ਕਾਰਨ ਪੜ੍ਹਾਓ ਫ੍ਰੀ ਐਜੂਕੇਸ਼ਨ ਕਰਾਂਗੇ ਜਿੰਨਾ ਹੋ ਸਕੇ ਤੁਸੀਂ ਫ੍ਰੀ ਮੈਡੀਕਲ ਕਰੋ ਫ੍ਰੀ ਐਜੂਕੇਸ਼ਨ ਕਰੋ ਅਰੇ ਭਾਈ ਇੰਨਾ ਟੈਕਸ ਦਿੰਦੇ ਹਾਂ ਅਸੀਂ ਵੀ ਆਰ ਕਮਿੰਗ ਇਨ 42 ਦੀ ਸਲੈਬ ਦੇ ਵਿੱਚ ਸਾਰਾ ਦਿਨ ਤੁਸੀਂ ਖਾ ਰਹੇ ਹੋ ਸਾਡਾ ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ ਦਰਸ਼ਕੋ ਮੈਂ ਹਾਂ ਗਾਇਨ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਅਨਫਿਲਟਰਡ ਬਾਏ ਗਾਇਨ ਮਹਾਜਨ ਦੇ ਵਿੱਚ ਅਤੇ ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਹੈ ਕਿ ਤੁਹਾਡੇ ਨਾਲ ਉਹ ਕਲਾਕਾਰਾਂ ਨੂੰ ਜ਼ਰੂਰ ਸਾਂਝਾ ਕਰੀਏ ਜੋ ਕਿ ਸਮਾਜ ਦੇ ਵਿੱਚ ਬਹੁਤ ਵੱਡੀ ਮਿਸਾਲ ਨੇ ਅਤੇ ਅੱਜ ਮੇਰੇ ਨਾਲ ਜਿਹੜੀ ਸ਼ਖਸੀਅਤ ਮੌਜੂਦ ਨੇ ਉਹ ਮਾਡਲ ਵੀ ਨੇ ਉਹ ਐਕਟਰੈਸ ਵੀ ਨੇ ਉਹ ਰਾਈਟਰ ਵੀ ਨੇ ਅਤੇ ਪ੍ਰੋਡਿਊਸਰ ਵੀ ਨੇ ਜੀ ਹਾਂ ਮੇਰੇ ਨਾਲ ਨੇ ਇੰਟਰਨੈਸ਼ਨਲ ਮਾਡਲ ਕਮਲ ਚੀਮਾ ਜੀ ਸਤਿ ਸ਼੍ਰੀ ਅਕਾਲ ਕਮਲ ਜੀ ਕੀ ਹਾਲ ਚਾਲ ਥੈਂਕ ਯੂ ਸੋ ਮੱਚ ਕਮਲ ਲਾਈਕ ਸੁਸਾਇਟੀ ਦੇ ਵਿੱਚ ਨਾ ਬਦਲਾਵ ਉਦੋਂ ਹੀ ਆਉਂਦਾ ਜਦੋਂ ਤੁਸੀਂ ਨਾ ਮਲਟੀਪਲ ਏਰੀਆਜ਼ ਦੇ ਉੱਪਰ ਕੰਮ ਕਰਦੇ ਹੋ ਐਂਡ ਜਿਵੇਂ ਮੈਂ ਕਿਹਾ ਐਕਟਰੈਸ ਸੁਪਰ ਮਾਡਲ ਰਾਈਟਰ ਐਂਡ ਪ੍ਰੋਡਿਊਸਰ ਵੀ ਸੋ ਲਾਈਕ ਇਹ ਚੀਜ਼ਾਂ ਕਿੱਥੋਂ ਬਿਲਟਅਪ ਹੋਈਆਂ ਨੇ ਦੈਟ ਯਾਰ ਐਕਟਰੈਸ ਬਣ ਗਿਆ ਹੁਣ ਇਸ ਫੀਲਡ ਦੇ ਵਿੱਚ ਆਪਟ ਕਰਨਾ ਐਕਚੁਅਲੀ ਮੈਂ ਕਾਲਜ ਟਾਈਮ ਤੋਂ ਯੂਨੀਵਰਸਿਟੀ ਟਾਈਮ ਤੋਂ ਮਾਡਲਿੰਗ ਕਰਦੀ ਸੀਗੀ ਸੋ ਬਿਕੋਜ਼ ਆਫ ਹਾਈਟ ਐਂਡ ਬਿਊਟੀ ਸੋ ਮੈਂ ਮਿਸ ਫੇਅਰਵੈਲ ਚੁਣੀ ਗਈ ਸੀਗੀ ਦੈਨ ਫਿਰ ਆਈ ਪ੍ਰਸਿਊਮ ਸਟੱਡੀ ਓਨਲੀ ਤੋ ਫਿਰ ਕਰਦੇ ਕਰਦੇ ਵਿੱਚ ਕਰਦੇ ਰਹਿੰਦੇ ਸੀਗੇ ਐਂਡ ਫਿਰ ਜਦੋਂ ਮੈਂ ਲੰਡਨ ਤੋਂ ਸਟੱਡੀ ਕਰਕੇ ਇੰਡੀਆ ਆਈ ਸੀਗੀ ਦੈਨ ਆਈ ਜਸਟ ਡਿਸਾਈਡਡ ਟੂ ਸ਼ਿਫਟ ਇਨ ਮੁੰਬਈ ਤੋ ਮੈਂ ਮੁੰਬਈ ਸ਼ਿਫਟ ਹੋਈ ਅਤੇ ਉੱਥੇ ਜਾ ਕੇ ਮੈਨੂੰ ਇਹ ਚੀਜ਼ਾਂ ਲੱਗੀਆਂ ਕਿ ਹਾਂ ਐਕਟਿੰਗ ਦਾ ਤਾਂ ਮੈਨੂੰ ਇਹ ਸੀਗਾ ਕਿ ਮੈਨੂੰ ਕਰਨਾ ਹੈ ਲੇਕਿਨ ਕਰਾਂਗੇ ਤਾਂ ਇੱਕਦਮ ਰੀਅਲਿਸਟਿਕ ਕਰਾਂਗੇ ਸੋ ਆਈ ਟੁੱਕ ਟ੍ਰੇਨਿੰਗ ਦੇ ਆ ਓਕੇ ਲੰਡਨ ਔਰ ਇਨ ਮੁੰਬਈ ਇਨ ਮੁੰਬਈ ਓਕੇ ਲਾਈਕ ਜਿਹੜੇ ਲੋਕ ਬਾਹਰ ਜਾਂਦੇ ਨੇ ਨਾ ਉਹ ਇਹ ਸੋਚ ਕੇ ਜਾਂਦੇ ਸੀ ਬਾਹਰ ਪੜ੍ਹਨ ਚੱਲੇ ਹਾਂ ਕੱਲ੍ਹ ਨੂੰ ਉੱਥੇ ਪੀ ਆਰ ਲੈਣੀ ਆ ਉੱਥੇ ਹੀ ਰਹਿਣਾ ਆ ਬਟ ਉਹ ਕਿਹੜੀ ਚੀਜ਼ ਸੀਗੀ ਜਿਹੜੇ ਬਾਹਰੋਂ ਪੜ੍ਹਤੇ ਲਿਆ ਪਰ ਇੰਡੀਆ ਖਿੱਚ ਲਿਆ ਨਹੀਂ ਮੈਨੂੰ ਮੈਂ ਆਊਟ ਆਫ ਇੰਡੀਆ ਨਹੀਂ ਰਹਿ ਸਕਦੀ ਜ਼ਿਆਦਾ ਓਕੇ ਮੇਰਾ ਇਹ ਹੈ ਕਿਉਂਕਿ ਮੈਂ ਇੱਕ ਤਾਂ ਪਿਓਰ ਵੈਜੀਟੇਰੀਅਨ ਹਾਂ ਐਂਡ ਵੈਜ ਤਾਂ ਵੀ ਮੈਂ ਵੀਗਨ ਹਾਂ ਓਕੇ ਹਾਂਜੀ ਤਾਂ ਮੈਨੂੰ ਉਹ ਚੀਜ਼ਾਂ ਨਹੀਂ ਸੂਟ ਕਰਦੀਆਂ ਐਂਡ ਮੈਂ ਇੰਡੀਆ ਤੋਂ ਬਿਨਾਂ ਨਹੀਂ ਰਹਿ ਸਕਦੀ ਓਨੈਸਟਲੀ ਨਹੀਂ ਰਹਿ ਸਕਦੀ ਓਕੇ ਬਟ ਕਿਹੜੀ ਐਸੀ ਪੋਜ਼ਿਟਿਵ ਚੀਜ਼ ਜਿਹੜੀ ਲੰਡਨ ਜਾ ਕੇ ਮਹਿਸੂਸ ਹੋਈ ਆਪਣਾ ਪਰਿਵਾਰ ਆਪਣਾ ਮਾਹੌਲ ਆਪਣਾ ਕਲਚਰ ਇਹ ਚੀਜ਼ਾਂ ਐਂਡ ਆਈ ਡੋਂਟ ਵਾਂਟ ਟੂ ਲਾਈਕ ਕਿ ਮੈਂ ਕਿਸੇ ਅਜੀਬ ਜੋ ਮੈਂ ਨਹੀਂ ਹਾਂ ਉੱਥੇ ਮੈਂ ਗੁੰਮ ਹੋ ਜਾਵਾਂ ਔਰ ਉਹ ਬਣ ਜਾਵਾਂ ਉਹ ਮੈਂ ਨਹੀਂ ਚਾਹੁੰਦੀ ਹਾਂ ਓਕੇ ਲਾਈਕ ਦੈਟ ਐਜੂਕੇਸ਼ਨ ਉੱਥੇ ਦੇ ਵਿੱਚ ਅਤੇ ਇੱਧਰ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਬਟ ਉੱਧਰ ਦੀ ਪੜ੍ਹਾਈ ਦੀ ਓਪਰਚੁਨਿਟੀਜ਼ ਕਿਸ ਲੈਵਲ ਤੱਕ ਦੀਆਂ ਅਤੇ ਉਹ ਓਪਰਚੁਨਿਟੀਜ਼ ਹੈ ਨਾ ਬਟ ਸਟਿਲ ਉੱਥੇ ਜਿਵੇਂ ਜਿਹਦਾ ਮੁਲਕ ਆਉਂਦਾ ਨਾ ਤਾਂ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਮਿਲਦੀ ਤੁਹਾਨੂੰ ਘੱਟ ਮਿਲਣਗੇ ਰੇਸਿਜ਼ਮ ਕਹਿ ਸਕਦੇ ਰੇਸਿਜ਼ਮ ਕਹਿ ਸਕਦੇ ਆ ਕਈ ਪੜ੍ਹੇ ਲਿਖੇ ਔਰ ਅੱਛੇ ਫੈਮਿਲੀਜ਼ ਤੋਂ ਜਾ ਕੇ ਬਹੁਤੇ ਕੈਫੇ ਦੇ ਵਿੱਚ ਇੱਧਰ ਉੱਧਰ ਕੰਮ ਕਰ ਰਹੇ ਨੇ ਤਾਂ ਜਦੋਂ ਆਪਾਂ ਖੁਦ ਇੱਕ ਜੱਦੀ ਸਰਦਾਰ ਹਾਂ ਔਰ ਆਪਣੇ ਅੱਛੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਤਾਂ ਤੁਸੀਂ ਮੈਂ ਸਭ ਨੂੰ ਇਹ ਕਹਿੰਦੀ ਹਾਂ ਕਿ ਤੁਸੀਂ ਬਾਹਰ ਜਾਓ ਪੜ੍ਹਾਈ ਕਰੋ ਪਹਿਲੇ ਪੜ੍ਹਾਈ ਪੂਰੀ ਕਰੋ ਹਾਂ ਸਾਈਡ ਬਾਈ ਸਾਈਡ ਅਗਰ ਜਿਨ੍ਹਾਂ ਦਾ ਨਹੀਂ ਸਰਦਾ ਉਹਨਾਂ ਨੂੰ ਲੱਗਦਾ ਕਿ ਸਾਨੂੰ ਇਹ ਸਭ ਕਰਨਾ ਚਾਹੀਦਾ ਦੇ ਕੈਨ ਡੂ ਪਾਰਟ ਟਾਈਮ ਜੋਬ ਬਟ ਉਹਦੇ ਨਾਲ ਤੁਸੀਂ ਪੜ੍ਹਾਈ ਹੈ ਨਾ ਕਈ ਲੋਕ ਕੀ ਕਰਦੇ ਨੇ ਪੜ੍ਹਾਈ ਛੱਡ ਦਿੰਦੇ ਨਹੀਂ ਕਦੇ ਨਹੀਂ ਪੜ੍ਹਾਈ ਹਮੇਸ਼ਾ ਪੂਰੀ ਕਰੋ ਸੋ ਉੱਥੇ ਦੀ ਕੰਟਰੀ ਨੂੰ ਵੀ ਮੁਲਕ ਨੂੰ ਵੀ ਇਹ ਲੱਗਣਾ ਚਾਹੀਦਾ ਕਿ ਤੁਸੀਂ ਸੀਰੀਅਸਲੀ ਕੈਪੇਬਲ ਹੋ ਉੱਥੇ ਦੀ ਸਿਟੀਜ਼ਨਸ਼ਿਪ ਲੈਣ ਲਈ ਤਾਂ ਮੈਨੂੰ ਲੱਗਦਾ ਉਹ ਚੀਜ਼ਾਂ ਠੀਕ ਨਾ ਕਹੀ ਹੱਦ ਤੱਕ ਓਕੇ ਤੇ ਕਿੰਨੇ ਸਾਲ ਲੰਡਨ ਦੇ ਵਿੱਚ ਨੇ 2 ਇਅਰਸ 2 ਇਅਰਸ ਐਂਡ ਮੈਨੂੰ ਲੱਗਦਾ ਤੇ ਉੱਥੇ ਕਮਲ ਨੇ ਗਿਣੇ ਹੋਣੇ ਦਿਨਾਂ 'ਚ ਕਦੋਂ ਪੜ੍ਹਾਈ ਮੁੱਕੇ ਤੇ ਮੈਂ ਵਾਪਸ ਜਾਵਾਂ ਹਾਂ ਬਿਲਕੁਲ ਬਿਲਕੁਲ ਹਾਂ ਸੋ ਲਾਈਕ ਇੰਟਰਨੈਸ਼ਨਲ ਸੁਪਰ ਮਾਡਲ ਟਾਈਟਲ ਵਿਨ ਕਰਨਾ ਬਹੁਤ ਵੱਡੀ ਅਚੀਵਮੈਂਟ ਹੈ ਹਰ ਇੱਕ ਦੀ ਕਿਸਮਤ ਦੇ ਵਿੱਚ ਨਹੀਂ ਹੁੰਦਾ ਸਾਡੇ ਇੰਡੀਆ ਦੇ ਵਿੱਚ ਬਹੁਤ ਸਾਰੇ ਮਾਡਲਸ ਨੇ ਜਿਹੜੇ ਦਿਨ ਪ੍ਰਤੀ ਦਿਨ ਸਟਰਗਲ ਕਰਦੇ ਨੇ ਬਟ ਇਹ ਕਿੱਧਰੋਂ ਆਇਆ ਦੈਟ ਯਰ ਮਾਡਲਿੰਗ ਇਜ਼ ਅ ਰਾਈਟ ਆਪਸ਼ਨ ਐਂਡ ਸੁਪਰ ਮਾਡਲ ਇੰਟਰਨੈਸ਼ਨਲ ਮਾਡਲ ਵੱਲ ਪਾਸੇ ਜਾਂਦੇ ਆ ਵਿਨ ਹੋ ਗਿਆ ਤੇ ਬਹੁਤ ਸ਼ੁਕਰ ਹੈ ਰੱਬ ਦਾ ਨਹੀਂ ਮੈਂ ਓਵਰ ਮੈਂ ਕਹਾਂਗੀ ਇਸ ਮਾਮਲੇ 'ਚ ਮੈਂ ਬਹੁਤ ਜ਼ਿਆਦਾ ਓਵਰ ਕੌਨਫੀਡੈਂਟ ਹੈ ਕਿ ਮੈਂ ਹੀ ਕਰਾਂਗੀ ਬਿਕੋਜ਼ ਆਈ ਐਮ ਵੈਰੀ ਇੰਟਲੈਕਚੁਅਲ ਆਈ ਨੋ ਕਿ ਹਾਊ ਟੂ ਯੂ ਮਤਲਬ ਕੋਈ ਚੀਜ਼ ਪਾਰਟੀਕੁਲਰ ਚੀਜ਼ ਉਹਨੂੰ ਕਿਵੇਂ ਤੁਸੀਂ ਰਿਸਪੋਂਡ ਕਰਨਾ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਵਾਟ ਇਜ਼ ਸਕਸੈਸ ਫੋਰ ਯੂ ਤਾਂ ਦੇਖੋ ਅੱਜ ਲੋਕਾਂ ਨੂੰ ਲੱਗਦਾ ਹੈ ਕਿ ਇੱਕ ਟਾਈਮ ਹੁੰਦਾ ਹੈ ਸਾਡਾ ਵੀ ਹੈ 20-21 ਸਾਲ ਦੇ ਵਿੱਚ ਕਿ ਆਹ 2 ਲੱਖ ਰੁਪਏ ਮਹੀਨਾ ਕਮਾ ਲਈਏ ਵਧੀਆ ਹੋ ਜਾਊਗਾ ਸਭ ਚੱਲ ਜਾਣਾ
ਅੱਜ ਉਹ 20 ਲੱਖ ਰੁਪਏ ਵੀ ਮਹੀਨਾ ਆਉਂਦਾ ਤੇ ਕਿਤੇ ਉਹ ਨਹੀਂ ਹੈ ਤੋ ਮਨੀ ਇਜ਼ ਨੋਟ ਸਕਸੈਸ ਵੱਡੇ ਵੱਡੇ ਘਰ ਕੋਠੀਆਂ ਲੈਣਾ ਇਜ਼ ਨੋਟ ਸਕਸੈਸ ਸਕਸੈਸ ਇਜ਼ ਹੈਪੀਨੈਸ ਜੋ ਤੁਹਾਨੂੰ ਤੁਹਾਡੇ ਪਰਿਵਾਰ ਤੋਂ ਅੱਜ ਮੇਰੇ ਮੰਮੀ ਪਾਪਾ ਨਹੀਂ ਹੈ ਤੇ ਉਹ ਪੀਸ ਨਹੀਂ ਹੈ ਉਹ ਪਿਆਰ ਨਹੀਂ ਹੈ ਉਹ ਆਪਣਾਪਨ ਨਹੀਂ ਮਿਲਦਾ ਹੈ ਤੋ ਉਹ ਚੀਜ਼ਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਕਸੈਸ ਵਾਟ ਇਜ਼ ਸਕਸੈਸ ਫੋਰ ਯੂ ਮੈਨੂੰ ਲੱਗਦਾ ਕਿ ਉਹ ਪੀਸ ਆਫ ਮਾਈਂਡ ਇਜ਼ ਐਵਰੀਥਿੰਗ ਦੈਟ ਇਜ਼ ਸਕਸੈਸ ਤੋ ਉਹ ਸ਼ਾਇਦ ਉਹਨਾਂ ਨੂੰ ਬਹੁਤ ਇੰਪ੍ਰੈਸ ਕੀਤੀ ਸੀ ਉਹ ਚੀਜ਼ ਉਸ ਟਾਈਮ ਮੈਂ ਆਈ ਲੋਸ ਮਾਈ ਮਮਾ ਔਨ ਦੈਟ ਟਾਈਮ ਓ ਮਾਈ ਗਾਡ ਤੇ ਜਦੋਂ ਉਹ ਚੀਜ਼ ਮਿਲਦੀ ਹੈ ਜਿਹਦੇ ਲਈ ਆਪਾਂ ਡੈਸਪਰੇਟ ਹੁੰਦੇ ਹਾਂ ਹਨਾ ਤੇ ਉਹਦੀ ਇੱਕ ਖੁਸ਼ੀ ਉਹਦਾ ਚਾਅ ਹਮੇਸ਼ਾ ਓਨਾ ਹੀ ਰਹਿੰਦਾ ਜਦੋਂ ਬਚਪਨ ਦੇ ਵਿੱਚ ਇੱਕ ਕੁੜੀ ਨੂੰ ਇੱਕ ਗੁੱਡੀ ਮਿਲਦੀ ਆ ਸੋ ਜਦੋਂ ਉਹ ਟਾਈਟਲ ਵਿਨ ਕੀਤਾ ਉਹ ਕਰਾਊਨ ਮਿਲਿਆ ਉਸ ਟਾਈਮ ਦੇ ਉੱਪਰ ਜ਼ਿਹਨ ਦੇ ਵਿੱਚ ਕੀ ਥਾਟ ਸੀ ਦੇਖੋ ਉਸ ਟਾਈਮ ਜਦੋਂ ਉਹ ਮੈਨੂੰ ਮਿਲਿਆ ਤੇ ਬਹੁਤ ਸਾਰੇ ਮੁਲਕਾਂ ਤੋਂ ਲੋਕ ਕੁੜੀਆਂ ਆਈਆਂ ਸੀਗੀਆਂ ਉੱਥੇ ਸੋ ਬਹੁਤ ਉਸ ਟਾਈਮ ਬੜਾ ਮੈਨੂੰ ਇਹ ਆਪਣਾ ਮੰਮੀ ਦਾ ਚਿਹਰਾ ਸਭ ਤੋਂ ਪਹਿਲੇ ਆਪਣਾ ਨਜ਼ਰ ਆਇਆ ਐਂਡ ਆਈ ਵਾਸ ਥੈਂਕਸ ਟੂ ਬਾਬਾ ਜੀ ਕਿ ਇੱਥੇ ਪਹੁੰਚਾਇਆ ਤੁਸੀਂ ਇਸ ਸਟੇਜ 'ਤੇ ਇੰਨਾ ਲੋਕਾਂ ਦੇ ਵਿੱਚ ਇੰਨੀ ਭੀੜ ਦੇ ਵਿੱਚ ਮੈਨੂੰ ਤੁਸੀਂ ਚੁਣਿਆ ਤਾਂ ਉਹ ਚੀਜ਼ਾਂ ਬਹੁਤ ਇੱਕ ਪ੍ਰਾਊਡ ਫੀਲ ਹੁੰਦੀਆਂ ਨੇ ਆਪਣੇ ਆਪ 'ਤੇ ਆਪਣੀ ਕਮਿਊਨਿਟੀ 'ਤੇ ਬਹੁਤ ਫਰਕ ਫਕਰ ਮਹਿਸੂਸ ਹੁੰਦਾ ਤੁਹਾਨੂੰ ਕਿ ਹਾਂ ਜਦੋਂ ਜਦੋਂ ਕਮਲ ਆਪਾਂ ਇੰਡੀਆ ਦੇ ਵਿੱਚ ਹੀ ਆਪਣੇ ਏਰੀਏ ਦੇ ਲੋਕਾਂ ਨਾਲ ਜਾਂ ਆਪਣੇ ਹੀ ਮੁਲਕ ਦੇ ਲੋਕਾਂ ਨਾਲ ਵਿਚਰਦੇ ਆ ਨਾ ਤੇ ਕੁਝ ਚੀਜ਼ਾਂ ਆਸਾਨ ਹੋ ਜਾਂਦੀਆਂ ਨੇ ਬਟ ਜਿਵੇਂ ਤੁਸੀਂ ਇੰਟਰਨੈਸ਼ਨਲ ਮਾਡਲ ਦਾ ਹਿੱਸਾ ਬਣੇ ਉਸ ਬਿਊਟੀ ਕੰਟੈਸਟ ਦੇ ਵਿੱਚ ਅਲੱਗ ਅਲੱਗ ਮੁਲਕਾਂ ਦੀਆਂ ਕੁੜੀਆਂ ਆਈਆਂ ਤੇ ਐਸੀ ਕਿਹੜੀ ਚੀਜ਼ ਸੀਗੀ ਦੈਟ ਤੁਸੀਂ ਕਿਹਾ ਕਿ ਯਾਰ ਸਾਡਾ ਵਰਲਡ ਬਹੁਤ ਖੂਬਸੂਰਤ ਆ ਇੱਥੇ ਲੋਕ ਇੰਨੇ ਸੋਹਣੇ ਆ ਇੰਨੇ ਚੰਗੇ ਆ ਉੱਥੋਂ ਐਸੀ ਕਿਹੜੀ ਚੀਜ਼ ਸੀਗੀ ਤਾਂ ਤੁਸੀਂ ਸੋਚਿਆ ਇਹ ਮੈਂ ਘਰੇ ਲੈ ਕੇ ਜਾਣੀ ਹੈ ਅੱਜ ਇਹ ਸੋਚ ਇਹ ਮੇਰੇ ਜ਼ਿਹਨ ਦੇ ਵਿੱਚ ਹਮੇਸ਼ਾ ਬਸ ਗਈ ਦੇਖੋ ਸੋਚ ਮੈਂ ਤੁਹਾਨੂੰ ਦੱਸਾਂ ਜਿਵੇਂ ਸੋਚ ਸਭ ਤੋਂ ਜ਼ਿਆਦਾ ਕੀ ਇਹ ਪਹਿਨਾਵੇ ਨੂੰ ਲੈ ਕੇ ਜਿਹੜੇ ਗੰਦਗੀ ਸੋਚਦੇ ਹਾਂ ਹਾਂ ਤੁਸੀਂ ਪੈਦਾ ਹੋਏ ਆ ਟੈਕਸੀਡੋ 'ਚ ਹੋਏ ਸੀਗੇ ਬਿਲਕੁਲ ਜਿਵੇਂ ਆਏ ਉਵੇਂ ਹੀ ਜਾਣਾ ਰਾਈਟ ਅਤੇ ਤੁਹਾਡੀ ਜਿਹੜੀ ਸੋਚ ਹੈ ਨਾ ਉੱਥੇ ਦੇ ਲੋਕਾਂ ਦੀ ਸੋਚ ਹੈ ਉਹ ਅਗਰ ਕਿਸੇ ਨੂੰ ਲੈ ਕੇ ਤੁਸੀਂ ਗੱਲ ਕਰਨੀ ਹੈ ਬਾਤ ਕਰਨੀ ਹੈ ਤੁਹਾਡੇ ਦਿਮਾਗ ਦੇ ਵਿੱਚ ਕੋਈ ਥੋਟ ਆ ਰਿਹਾ ਉਹ ਤੁਹਾਡੀ ਵਾਈਫ ਲਈ ਆ ਸਕਦਾ ਤੁਹਾਡੀ ਜਿਹੜੀ ਗਰਲਫ੍ਰੈਂਡ ਹੈ ਉਹਦੇ ਲਈ ਆ ਸਕਦਾ ਤੁਸੀਂ ਬਾਹਰ ਦੀ ਕੁੜੀਆਂ ਨੂੰ ਧੀਆਂ ਭੈਣਾਂ ਨੂੰ ਆਪਣੀ ਭੈਣਾਂ ਵਾਂਗੂ ਸਮਝੋ ਆਪਣੀ ਮਾਂ ਵਾਂਗੂ ਸਮਝੋ ਮੈਂ ਉੱਥੇ ਦੇਖਿਆ ਬਹੁਤ ਸਾਰੀ ਕੁੜੀਆਂ ਸੀਗੀ ਜਿਨ੍ਹਾਂ ਦੇ ਨਾਲ ਉਹਨਾਂ ਦੇ ਬੋਏਫ੍ਰੈਂਡ ਜਾਂ ਫਿਓਂਸੀ ਆਏ ਸੀਗੇ ਜਾਂ ਪੇਰੈਂਟਸ ਆਏ ਸੀ ਉਹਨਾਂ ਨੇ ਤਾਂ ਕਿਸੇ ਨੂੰ ਗੰਦੀ ਨਜ਼ਰ ਨਾਲ ਨਹੀਂ ਦੇਖਿਆ ਇੱਕ ਰਾਊਂਡ ਹੁੰਦਾ ਬਿਕਨੀ ਰਾਊਂਡ ਹੁੰਦਾ ਉੱਥੇ ਠੀਕ ਹੈ ਤਾਂ ਉੱਥੇ ਤਾਂ ਮੈਂ ਨਹੀਂ ਦੇਖਿਆ ਕਿਸੇ ਨੂੰ ਇੱਥੇ ਤਾਂ ਹਾਹਾਕਾਰ ਹੋ ਜੇ ਹੋਣੀ ਦੇਖੋ ਇੱਕ ਡਾਕਟਰ ਨਾਲ ਜਿਹੜੀ ਸੇਫ ਹੋਣੀ ਚਾਹੀਦੀ ਹੈ ਸਭ ਤੋਂ ਜ਼ਿਆਦਾ ਸੇਫੈਸਟ ਜਿਹੜੀ ਜੋਬ ਹੈ ਦੈਟ ਇਜ਼ ਅ ਡਾਕਟਰਸ ਜੋਬ ਬਟ ਸੀ ਕੀ ਹੈਪਨ ਹੋਇਆ ਇਹਦੇ ਵਿੱਚ ਤਾਂ ਇਹ ਚੀਜ਼ਾਂ ਹੈ ਨਾ ਜਦ ਤੱਕ ਆਪਾਂ ਆਪਣੀ ਗੰਦਗੀ ਮੈਨੂੰ ਲੱਗਦਾ ਕਿ ਦਿਮਾਗ ਦੀ ਗੰਦਗੀ ਇਹ ਕਿਸੇ ਦੇ ਪਹਿਨਾਵੇ ਤੋਂ ਚੀਜ਼ਾਂ ਤੋਂ ਨਹੀਂ ਹੋਣੀ ਚਾਹੀਦੀ ਉਹ ਮੈਂ ਬਹੁਤ ਦੇਖਿਆ ਸਮਟਾਈਮ ਮਤਲਬ ਹੁਣ ਬ੍ਰਾਂਡ ਦੀ ਡਿਮਾਂਡ ਹੈ ਯਾਰ ਬ੍ਰਾਂਡ ਨੇ ਮੈਨੂੰ ਡਿਮਾਂਡ ਕੀਤੀ ਕਿ ਇਹ ਚੀਜ਼ ਹੈ ਫਿਰ ਵੀ ਮੈਨੂੰ ਟਰਾਈ ਕਰਨੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਟ ਸ਼ੁੱਡ ਬੀ ਲੁੱਕ ਕਲਾਸੀ ਦੈਨ ਵਲਨਰ ਔਰ ਚੀ ਤੋ ਮੈਂ ਹਮੇਸ਼ਾ ਕਲਾਸ ਦੇ ਤਰਫ ਪ੍ਰੀਫਰ ਕਰਨੀ ਹੈ ਕਿ ਹਾਂ ਕਲਾਸ ਹੋਣੀ ਚਾਹੀਦੀ ਹੈ ਤਾਂ ਉਹਦੇ ਵਿੱਚ ਮੈਂ ਕਈ ਲਿਖਦੀ ਯਾਰ ਕਮਲ ਜੀ ਤੁਸੀਂ ਇੰਨੇ ਰਿਲੀਜੀਅਸ ਹੋ ਇੰਨੇ ਸਪਿਰਿਚੁਅਲ ਹੋ ਇੰਨੇ ਅੱਛੇ ਬੈਕਗ੍ਰਾਊਂਡ ਤੋਂ ਹੋ ਪਲੀਜ਼ ਤੁਸੀਂ ਇਹ ਨਾ ਪਾਇਆ ਕਰੋ ਲਾਈਕ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਕਿਵੇਂ ਉਹਨਾਂ ਨੂੰ ਕਹਾਵਾਂ ਕਿ ਇਹ ਚੀਜ਼ ਤੈਨੂੰ ਕਿੱਥੇ ਮਾਇੰਡ ਦੇ ਵਿੱਚ ਤੇਰੇ ਨੂੰ ਗਲਤ ਜਗ੍ਹਾ ਬਣਾ ਰਹੀ ਹੈ ਦੱਸੋ ਸਮਟਾਈਮ ਇਟਸ ਅ ਪਾਰਟ ਆਫ ਜੋਬ ਸੋਸਾਇਟੀ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਨਾ ਬਟ ਜਿਵੇਂ ਤੁਸੀਂ ਕਿਹਾ ਕਿ ਆਈ ਚੂਜ਼ ਟੂ ਬੀ ਅ ਕਲਾਸੀ ਪਰਸਨ ਇੱਕ ਕਲਾਸੀ ਅਤੇ ਵਲਗੈਰਿਟੀ ਦੇ ਵਿੱਚ ਨਾ ਇੱਕ ਬਹੁਤ ਬਰੀਕ ਲਾਈਨ ਹੁੰਦੀ ਉਹ ਚੂਜ਼ ਕਿਵੇਂ ਕਰੇ ਕੋਈ ਕੁੜੀ ਬਿਕਾਜ਼ ਅੱਜ ਕੱਲ੍ਹ ਨਾ ਕਮਲ ਜੀ ਇਹ ਬੜੀ ਵੱਡੀ ਸੱਚਾਈ ਹੈ ਕਿ ਲੋਕਾਂ ਨੂੰ ਨਾ ਫੇਮ ਦੀ ਭੁੱਖ ਹੈ ਪਹਿਲਾਂ ਫੇਮ ਦਾ ਚਾਅ ਹੁੰਦਾ ਸੀ ਹੁਣ ਉਹ ਚਾਅ ਨੂੰ ਭੁੱਖ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਤੇ ਇੱਕ ਔਰਤ ਨੂੰ ਵੀ ਆਪਣੀ ਇੱਕ ਬਾਰ ਜ਼ਰੂਰ ਸੈੱਟ ਕਰਨੀ ਚਾਹੀਦੀ ਉਹ ਕਿੱਦਾਂ ਸੈੱਟ ਕਰ ਸਕਦੇ ਦੇਖੋ ਸੈੱਟ ਕਰੋ ਆਪਣੀ ਲਿਮਿਟਸ ਦੇ ਵਿੱਚ ਰਹੋ ਟੂ ਬੀ ਵੈਰੀ ਓਨੈਸਟ ਵਿਦ ਯੂ ਮੈਂ ਅੱਜ ਤੱਕ ਰਹਿਰਾ ਸਾਹਿਬ ਤੋਂ ਬਾਅਦ 8 ਵਜੇ ਤੋਂ ਬਾਅਦ ਆਪਣੇ ਘਰੋਂ ਨਹੀਂ ਨਿਕਲੀ ਬੰਬੇ ਰਹਿ ਕੇ ਬੰਬੇ ਵੀ ਰਹਿ ਕੇ ਮੇਰੇ ਘਰਦਿਆਂ ਨੇ ਕਿਹਾ ਸੀ ਬੇਟਾ ਤੁਹਾਨੂੰ ਖਾਣ ਦੀ ਪਾਣ ਦੀ ਲਾਣ ਦੀ ਪੂਰੀ ਛੂਟ ਹੈ ਬਟ ਸਾਡੇ ਇਹ ਨਹੀਂ ਹੈ ਕਿ ਉਹ ਬਾਉਂਡਰੀ ਸਿਰਫ ਕੁੜੀਆਂ ਲਈ ਸੀਗੀ ਉਹ ਮੁੰਡਿਆਂ ਲਈ ਵੀ ਹੈ ਮੇਰੇ ਭਰਾ 'ਚ ਮਤਲਬ ਤੁਸੀਂ ਮੇਰੇ ਚਾਹੇ ਮੇਰੇ ਕਜ਼ਨ ਲੈ ਲਓ ਮੇਰੇ ਨਾਨਕੇ ਪਰਿਵਾਰ ਦੇ ਲੈ ਲਓ ਦਾਦਕੇ ਪਰਿਵਾਰ ਦੇ ਲੈ ਲਓ ਲੋਕ ਮਾਣ ਮਹਿਸੂਸ ਕਰਦੇ ਨੇ ਕਿ ਐਵੇਂ ਦੇ ਭਰਾ ਪਰਮਾਤਮਾ ਸਭ ਨੂੰ ਦੇਵੇ ਕਿ ਉਹਨਾਂ ਨੇ ਬਿਲਕੁਲ ਉਹ ਚੀਜ਼ਾਂ ਰੱਖੀਆਂ ਨੇ ਅਗਰ ਮੈਨੂੰ ਖਾਣ ਦੀ ਪਾਣ ਦੀ ਲਾਣ ਦੀ ਹੈ ਛੂਟ ਹੈ ਤਾਂ ਮੈਨੂੰ ਉਹਨਾਂ ਨੇ ਸ਼ੁਰੂ ਤੋਂ ਕਿਹਾ ਬੇਟਾ ਦੇਖੋ ਐ ਨਹੀਂ ਜਾਣਾ ਇਹ ਕਿਤੇ ਕਲੱਬ ਨਹੀਂ ਜਾਣਾ ਮੈਂ ਅੱਜ ਤੱਕ ਦੀ ਡੇਟ ਦੇ ਵਿੱਚ ਮੈਂ ਕਲੱਬ ਨਹੀਂ ਗਈ ਮੈਂ ਦੋਸਤ ਨਹੀਂ ਬਣਾਏ ਮੈਂ ਕਿਸੇ ਨਾਲ ਜ਼ਿਆਦਾ ਕੰਮ ਹੁੰਦਾ ਹੁਣ ਜਿਵੇਂ ਕੰਪਨੀ ਦੇ ਅੰਡਰ ਆਉਂਦੇ ਮੇਰੀ PR ਹੈ ਮੇਰੀ ਮੈਨੇਜਰ ਹੈ ਤੇ ਮੈਂ ਜ਼ਿਆਦਾ ਲੋਕਾਂ ਨੂੰ ਕਿਸੇ ਨੂੰ ਜ਼ਿਆਦਾ ਮੂੰਹ ਨਹੀਂ ਲਾਉਂਦੀ ਹਾਂ ਕਿਉਂਕਿ ਜ਼ਿਆਦਾ ਤੁਹਾਨੂੰ ਫਿਰ ਤੁਹਾਡੇ ਅੰਦਰ ਤੱਕ ਘੁਸ ਜਾਂਦੇ ਨੇ ਫਿਰ ਤੁਹਾਨੂੰ ਡਿਸਅਪੋਇੰਟਮੈਂਟਸ ਹੁੰਦੀਆਂ ਨੇ ਯਾਰ ਇਹਨੇ ਇੱਦਾਂ ਕਿਉਂ ਬੋਲਦਾ ਇਹਨੇ ਇੱਦਾਂ ਕਿਉਂ ਬੋਲਦਾ ਤਾਂ ਉਹ ਜਦੋਂ ਤੁਸੀਂ ਆਪਣੀ ਬਾਉਂਡਰੀ ਸੈੱਟ ਕਰ ਦਿਓ ਅੱਛਾ ਦੂਜਾ ਕੁੜੀਆਂ ਮਤਲਬ ਹੁਣ ਕੀ ਕਹਾਂ ਸੋਰੀ ਟੂ ਸੇ ਉਹ ਗਲਤ ਵੇ ਨਾਲ ਆਪਣੇ ਆਪ ਨੂੰ ਕਰਦੀਆਂ ਨੇ ਅੱਜ ਉਰਫੀ ਨੂੰ ਤੁਸੀਂ ਦੇਖੋ ਕਿ ਉਰਫੀ
ਉਹ ਪਾਗਲ ਹੁਣ ਮੈਨੂੰ ਲੱਗਦਾ ਕਿ ਕਈ ਵਾਰ ਐਵੇਂ ਲੱਗਦਾ ਕਿ ਉਹ ਬਚਪਨੇ 'ਚ ਉਹਦੇ ਨਾ ਉਹਨੂੰ ਗਲਤ ਗਾਈਡ ਕਰ ਦਿੱਤਾ ਗਿਆ ਹੁਣ ਉਹ ਕੱਪੜਿਆਂ ਨੂੰ ਲੈ ਕੇ ਕੁਛ ਵੀ ਬਣਾ ਕੇ ਪਾਉਂਦੇ ਠੀਕ ਹੈ ਬਟ ਉਹਨੂੰ ਦੇਖ ਕੇ ਨਾ ਤੁਹਾਨੂੰ ਐਂ ਨਹੀਂ ਲੱਗਿਆ ਕੀ ਪਾਇਆ ਐਵੇਂ ਲੱਗਦਾ ਸ਼ਦੈਨ ਹੈ ਐਵੇਂ ਕੋਈ ਬੰਦਾ ਕੀ ਹੈਗਾ ਕੋ ਉਹਨੂੰ ਦੇਖ ਕੇ ਗੰਦੀ ਨਜ਼ਰ ਨਾਲ ਨਹੀਂ ਮੈਨੂੰ ਤਾਂ ਨਹੀਂ ਲੱਗਦਾ ਕਿਉਂਕਿ ਐਜ਼ ਇਨ ਤੁਸੀਂ ਖੁਦ ਪਹਿਚਾਣ ਜਾਂਦੇ ਹੋ ਜਿਹੜੀ ਗੰਦੀਆਂ ਹੈ ਨਾ ਉਹ ਤੁਸੀਂ ਤੁਹਾਨੂੰ ਵੀ ਪਤਾ ਹੈ ਔਰਤ ਔਰਤ ਦੀ ਦੁਸ਼ਮਣ ਹੁੰਦੀ ਹੈ ਬਟ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਤਮੀਜ਼ਦਾਰ ਦੀਆਂ ਵੀਡੀਓਜ਼ ਪਾਇਆ ਕਰੋ ਤੁਸੀਂ ਅਜੀਬ ਦਿਖਾ ਦਿਖਾ ਕੇ ਪਾ ਰਹੇ ਹੋ ਇੱਕ ਲਾਈਨ ਤੁਸੀਂ ਕ੍ਰੋਸ ਕਰ ਰਹੇ ਹੋ ਔਰਤ ਔਰਤ ਦੀ ਮਰਿਆਦਾ ਵਿੱਚ ਰਹੇ ਤਾਂ ਮੈਨੂੰ ਲੱਗਦਾ ਬਹੁਤ ਖੂਬਸੂਰਤ ਹੈ ਔਰ ਔਰਤ ਹੈ ਤਾਂ ਹੈ ਮਰਦ ਕੀ ਹੈ ਮਰਦ ਦੀ ਹੋਂਦ ਔਰਤ ਤੋਂ ਹੈ ਅਗਰ ਔਰਤ ਅੱਛੀ ਹੈ ਨਾ ਤਾਂ ਔਰਤ ਵਧੀਆ ਹੈ ਸਜੱਜੀ ਹੈ ਅਤੇ ਮੈਨੂੰ ਨਹੀਂ ਲੱਗਦਾ ਕਿ ਮਰਦ ਕਦੇ ਵਿਗੜ ਸਕਦਾ ਬਿਲਕੁਲ ਮੈਂ ਨਾ ਜਦੋਂ ਮੇਰੀ ਤੁਹਾਡੇ ਨਾਲ ਗੱਲ ਹੋਈ ਕਿ ਆਪਾਂ ਪੋਡਕਾਸਟ ਕਰਨਾ ਆਈ ਵਾਜ਼ ਐਕਸਪੈਕਟਿੰਗ ਦੈਟ ਯੂ ਵਿਲ ਕਮ ਇਨ ਅ ਵੈਸਟਰਨ ਡਰੈਸ ਯਾ ਦੈਟ ਇੰਟਰਨੈਸ਼ਨਲ ਸੁਪਰ ਮਾਡਲ ਹੈ ਦੈਟ ਸਮ ਟਾਈਮਸ ਯੂ ਹੈਵ ਟੂ ਲੁੱਕ ਲਾਈਕ ਦੈਟ ਓਨਲੀ ਬਟ ਜਦੋਂ ਤੁਸੀਂ ਆਏ ਜਦੋਂ ਮੈਂ ਦੇਖਿਆ ਕਿ ਪੰਜਾਬੀ ਕੁੜੀ ਪੰਜਾਬੀ ਸੂਟ ਪਾ ਕੇ ਆਈ ਹੈ ਸੱਚੀ ਇੱਕ ਦਿਲੋਂ ਨਾ ਖੁਸ਼ੀ ਵੀ ਮਹਿਸੂਸ ਹੋਈ ਕਿ ਸਾਡਾ ਕਲਚਰ ਇਹੀ ਆ ਅਸੀਂ ਜਦੋਂ ਆਪਣੇ ਕਲਚਰ ਨੂੰ ਨਾਲ ਲੈ ਕੇ ਤੁਰਦੇ ਹਾਂ ਨਾ ਤਾਂ ਅਸੀਂ ਵੱਖਰੇ ਹੀ ਕਮਾਨ ਦੇ ਵਿੱਚ ਤੁਰਦੇ ਹਾਂ ਸਾਡੀ ਧੋਣ ਨਾ ਪ੍ਰਾਊਡ ਨਾਲ ਚੱਲਦੀ ਕਿ ਯਾਰ ਆਪਾਂ ਨਾ ਪੂਰੇ ਪੰਜਾਬ ਨੂੰ ਆਪਣੇ ਮੋਢਿਆਂ 'ਤੇ ਚੱਕਿਆ ਹੋਇਆ ਮੈਨੂੰ ਲੱਗਦਾ ਇਹ ਮਾਨਣਾ ਅਸੀਂ ਪੰਜਾਬੀ ਬਹੁਤ ਮਹਿਸੂਸ ਕਰਦੇ ਹਾਂ ਔਰ ਜਿਵੇਂ ਤੁਸੀਂ ਗੱਲ ਕਹੀ ਦੈਟ ਮੈਂ ਕਲੱਬ ਨਹੀਂ ਜਾਂਦੀ ਮੈਂ 8ਵੇਂ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਦੀ ਬੰਬੇ ਵਰਗੇ ਸ਼ਹਿਰ ਦੇ ਵਿੱਚ ਰਹਿ ਕੇ ਇਹ ਚੀਜ਼ਾਂ ਨਾ ਨੋਰਮਲ ਟੂ 8 ਵਜੇ ਨੋਰਮਲ ਹੁੰਦਾ ਨੋਰਮਲ ਹੁੰਦਾ 2 ਵਜੇ ਵੀ ਨੋਰਮਲ ਹੈ ਉੱਥੇ ਲਾਈਫ ਸੇਫ ਹੈ ਬਟ ਇਟਸ ਅ ਸੇਫ ਸਿਟੀ ਮੈਂ ਇਹ ਗੱਲ ਕਰਨਾ ਚਾਹਾਂਗੀ ਦੈਟ ਜੋ ਇੰਸੀਡੈਂਟ ਕੋਲਕਾਤਾ ਦੇ ਵਿੱਚ ਹੋਇਆ ਆ ਬੰਬੇ ਦੇ ਇੱਕ ਇੱਕ ਬੰਦੇ ਨੇ ਕਿਹਾ ਕਿ ਅਸੀਂ ਬਹੁਤ ਸੇਫ ਹਾਂ ਅਤੇ ਤੁਸੀਂ ਉੱਥੇ ਰਹਿੰਦੇ ਹੋ ਐਸੀ ਕਿਹੜੀ ਚੀਜ਼ ਪਲੱਸ ਪੁਆਇੰਟ ਲੱਗੀ ਦੈਟ ਬੰਬੇ ਵਿੱਚ ਇੰਨੇ ਸਾਲ ਰਹਿਣ ਤੋਂ ਬਾਅਦ ਦੈਟ ਯਾਰ ਆਈ ਐਮ ਐਟ ਅ ਸਿਕਿਓਰ ਪਲੇਸ ਦੇਖੋ ਸਭ ਤੋਂ ਵੱਡੀ ਗੱਲ ਪਹਿਲੇ ਤੁਸੀਂ ਕਿਹਾ ਕਿ ਅੱਜ ਸੂਟ ਪਾ ਕੇ ਆਈ ਹਾਂ ਮੈਂ ਉਹਦਾ ਜਵਾਬ ਦਾਂਗੀ ਕਿ ਜੈਸਾ ਦੇਸ਼ ਵੈਸਾ ਦੇਸ਼ ਮੈਂ ਹਮੇਸ਼ਾ ਦਿਮਾਗ ਦੇ ਵਿੱਚ ਰੱਖਿਆ ਆਪਾਂ ਆਪਣੇ ਫਾਰਮ ਜਾਈਦਾ ਆਪਣੇ ਨਾਨਕੇ ਦਾਦਕੇ ਜਾਈਦਾ ਤਾਂ ਆਪਾਂ ਸੂਟ ਵਿੱਚ ਹੀ ਰਹਿੰਦੇ ਹਾਂ ਠੀਕ ਹੈ ਪ੍ਰੋਪਰ ਸੂਟ ਦੇ ਵਿੱਚ ਜਿਹੜੇ ਪ੍ਰੋਪਰ ਹੁੰਦੇ ਨੇ ਹੁਣ ਹੁਣ ਚੰਡੀਗੜ੍ਹ ਮੇਰਾ ਪੰਜਾਬ ਹੈ ਤਾਂ ਮੈਂ ਪ੍ਰੋਪਰ ਕੱਪੜੇ ਹੀ ਪਾ ਕੇ ਰੱਖਣੀ ਹਾਂ ਬੋਂਬੇ ਦੇ ਵਿੱਚ ਆਪਾਂ ਸਾਰਾ ਦਿਨ ਕੀ ਹੈ ਪਜਾਮਾ ਟੀ ਸ਼ਰਟ ਮੈਂ ਪਾ ਕੇ ਰੱਖਣੀ ਹਾਂ ਜਿਮ ਜਾਂਦੀ ਹਾਂ ਮੈਂ ਜਿਮ ਦੇ ਕਲੋਥ ਪਾਉਂਦੀ ਹਾਂ ਸ਼ੂਟ ਹੁੰਦੇ ਦੈਨ ਓਨਲੀ ਵੀ ਜਸ ਵੇਅਰ ਅਗਰ ਉਹ ਡਿਮਾਂਡ ਹੈ ਸ਼ੂਟ ਦੀ ਦੈਨ ਅਦਰਵਾਈਜ਼ ਮੈਂ ਪਜਾਮਾ ਟੀ ਸ਼ਰਟ ਦੇ ਵਿੱਚ ਮੇਰਾ ਉਹੀ ਪਈਆਂ ਹੋਈਆਂ ਉਹੀ ਮੈਂ ਪਾਉਂਦੀ ਕਈ ਤਾਂ ਮੇਰੇ ਐਸੇ ਹਾਲੇ ਤੱਕ ਸ਼ੋਪਿੰਗ ਬੈਗ ਨੇ ਜੋ ਖੋਲੇ ਹੀ ਨਹੀਂ ਹੈ ਦੂਜਾ ਮੁੰਬਈ ਸੇਫ ਕਿਉਂ ਹੈ ਮੁੰਬਈ ਦੀ ਪੁਲਿਸ ਦੀ ਵਜ੍ਹਾ ਮੁੰਬਈ ਦੀ ਪੁਲਿਸ ਮੈਂ ਤੁਹਾਨੂੰ ਦੱਸਾਂ ਇੰਨੀ ਕਰ ਸੇਫੈਸਟ ਹੈ ਇੰਨੀ ਕਰ ਬੈਸਟ ਪੁਲਿਸ ਇਨ ਦਿਸ ਵਰਲਡ ਹੈ ਮੈਂ ਵਰਡ ਦੀ ਗੱਲ ਕਰਾਂਗੀ ਜੇ ਕਦੀ ਕੋਈ ਐਸਾ ਇੰਸੀਡੈਂਟ ਹੋਇਆ ਦੈਟ ਤੁਹਾਨੂੰ ਹੈਲਪ ਲੈਣੀ ਪਈ ਹਾਂ ਹੋਇਆ ਮੇਰੇ ਨਾਲ ਮੈਂ ਮੇਰਾ ਜਦੋਂ ਐਕਟਿੰਗ ਦਾ ਕੋਰਸ ਕਰ ਰਹੀ ਸੀ ਨਾ ਤੂੰ ਖਤਮ ਹੁੰਦਾ ਸੀ 8:30 ਐਂਡ ਔਨ ਦੈਟ ਟਾਈਮ ਆਈ ਵਾਜ਼ ਲਿਵਿੰਗ ਇਨ ਗੋਰੇਗਾਓਂ ਤੂੰ ਮੈਨੂੰ ਉੱਥੇ ਜਾਣ ਦੇ ਵਿੱਚ 40 ਮਿੰਟਸ ਲੱਗਦੇ ਸੀਗੇ ਠੀਕ ਹੈ ਅਤੇ ਮੈਨੂੰ ਬੜਾ ਘਬਰਾਹਟ ਜੀ ਸ਼ੁਰੂ ਹੋ ਗਈ ਕਿਉਂਕਿ ਕਦੇ ਘਰੋਂ ਪਹਿਲੇ ਤਾਂ ਘਰੋਂ ਅਸੀਂ 4 ਵਜੇ ਨਹੀਂ ਨਿਕਲਦੇ ਹਾਂ ਅਤੇ ਸਾਡੇ ਕੀ ਘਰੋਂ ਪੋਰਚ ਦੇ ਵਿੱਚੋਂ ਗੱਡੀ 'ਚ ਬਹਿਣਾ ਤਾਂ ਉੱਥੇ ਆ ਕੇ ਉਤਰਨਾ ਜਿਹੜੇ ਸ਼ੋਰੂਮ ਜਾਣਾ ਉੱਥੇ ਸਮਾਨ ਲੈਣਾ ਅਤੇ ਉਹ ਫਿਰ ਮੈਨੂੰ ਇੱਕਦਮ ਅਜੀਬ ਲੱਗਿਆ ਨਵਾਂ ਨਵਾਂ ਮਾਹੌਲ ਲੱਗਿਆ ਅਤੇ ਫਿਰ ਦੈਨ ਆਈ ਹੈਵ ਡਿਸਾਈਡਿਡ ਕਿ ਮੈਂ ਪੁਲਿਸ ਨੂੰ ਉਹ ਕਰਾਂ ਬਟ ਦੇ ਆਰ ਵੈਰੀ ਸਪੋਰਟਿਵ ਉਹਨਾਂ ਨੇ 3-4 ਦਿਨ ਆਪਣਾ ਕੋਂਸਟੇਬਲ ਕੁੜੀ ਜਿਹੜੀ ਸੀਗੀ ਉਹਨਾਂ ਦੀ ਮੈਮ ਤਾਂ ਉਹਨਾਂ ਨੂੰ ਮੇਰੇ ਨਾਲ ਭੇਜੀ ਅੱਛਾ ਹਾਂ ਦੇ ਆਰ ਦੈਟ ਮਚ ਅਗਰ ਉਹ ਕੁਛ ਨਹੀਂ ਹੈ ਮੁੰਬਈ ਪੁਲਿਸ ਇਜ਼ ਲਾਈਕ ਜਾਨ ਹਾਂ ਤਾਂ ਇਹ ਨਾ ਜਦ ਮੁੰਬਈ ਪੁਲਿਸ ਕੀ ਸਟਕਦੀ ਹੈ ਤਾਂ ਬਸ ਫਿਰ ਮੈਂ ਮੁੰਬਈ ਦੀ ਨਹੀਂ ਗੱਲ ਕਰਾਂਗੀ ਪੂਰੀ ਮਹਾਰਾਸ਼ਟਰ ਪੁਲਿਸ ਇਜ਼ ਸੇਫ ਆਪ ਤੁਸੀਂ ਨਾਗਪੁਰ ਚਲੇ ਜਾਓ ਹੁਣੀ ਮੇਰਾ ਰੀਸੈਂਟ ਸ਼ੋਅ ਸੀਗਾ ਨਾਗਪੁਰ ਦੈਟ ਇਜ਼ ਵੈਰੀ ਸੇਫੈਸਟ ਈਵਨ ਤੁਸੀਂ ਨਾਂਦੇੜ ਚਲੇ ਜਾਓ ਮਤਲਬ ਅੱਧੀ ਅੱਧੀ ਰਾਤੀ ਲੋਕ ਗੁਰਦੁਆਰਾ ਸਾਹਿਬ ਜਾਂਦੇ ਨੇ ਕਿਤੇ ਜਾਂਦੇ ਨੇ ਵੈਰੀ ਸੇਫ ਸਿੱਖ ਨੇ ਆਸ ਪਾਸ ਤਾਂ ਜਿੱਥੇ ਸਿੱਖ ਹੋਣਗੇ ਮੈਨੂੰ ਲੱਗਦਾ ਉਹ ਬਹੁਤ ਜ਼ਿਆਦਾ ਸੇਫ ਹੈ ਜਿੱਥੇ ਪੁਲਿਸ ਸਟਰੋਂਗ ਹੋਏਗੀ ਪਤਾ ਇਹਨਾਂ ਨੂੰ ਉਹਨਾਂ ਨੂੰ ਕਿਸੇ ਨਾਲ ਮਤਲਬ ਨਹੀਂ ਉਹਨਾਂ ਨੂੰ ਪੈਸਾ ਇਹ ਉਹਨਾਂ ਨੂੰ ਵੀ ਸੋਸ਼ਲ ਪਾਜ ਦੇ ਨੋ ਹਾਊ ਟੂ ਮਤਲਬ ਡੂ ਦੇਅਰ ਜੋਬ ਰਾਈਟ ਅਤੇ ਲਾਈਕ ਇੰਨੇ ਸਾਲ ਜਿਵੇਂ ਤੁਸੀਂ ਬੰਬੇ ਦੇ ਵਿੱਚ ਰਹੇ ਹੋ ਅਗਰ ਗੱਲ ਕਰੀਏ ਹਮੇਸ਼ਾ ਬੰਬੇ ਦੇ ਇੱਕ ਇੱਕ ਪ੍ਰੋਬਲਮ ਨਿਕਲ ਕੇ ਸਾਹਮਣੇ ਆਉਂਦੀ ਦੈਟ ਕਾਸਟਿੰਗ ਕਾਊਚ ਦੈਟ ਇੰਨੇ ਜਿਹੜਾ ਸਫ਼ਰ ਰਿਹਾ ਹੈ ਤੁਹਾਡਾ ਜਰਨੀ ਰਹੀ ਹੈ ਕਦੀ ਇੱਦਾਂ ਦਾ ਕੁਛ ਤੁਹਾਨੂੰ ਤੁਹਾਡੇ ਨਾਲ ਹੈਪਨ ਹੋਇਆ ਨਹੀਂ ਨਹੀਂ ਇਹ ਨਾ ਮੈਨੂੰ ਨਹੀਂ ਸਮਝ ਆਈ ਟੂ ਬੀ ਵੈਰੀ ਓਨੈਸਟ ਹੁਣ ਇੱਕ ਕਿਸੇ ਹੀਰੋਇਨ ਦਾ ਹਾਂ ਮੀ ਟੂ ਮੂਵਮੈਂਟ ਵੀ ਸਟਾਰਟ ਹੋ ਗਈ ਸੋ ਇੰਨੇ ਇੰਨੇ ਖੁਲਾਸੇ ਲੋਕਾਂ ਨੇ ਕੀਤੇ ਓਨੈਸਟਲੀ ਲਾਈਕ ਅਗਰ ਬੋਲਾਂਗੀ ਤਾਂ ਲੋਕ ਬੋਲਣਗੇ ਕਿ ਮੈਂ ਉਹਨਾਂ ਦੇ ਬੋਲ ਰਹੀ ਹਾਂ ਇਨ ਆਰ ਮਾਡਲਿੰਗ ਲਾਈਨ ਨਾ ਇਟਸ 85% ਟੂ 90% ਦੇਰ ਇਜ਼ ਅ ਗੇ ਯਾ ਸੋ ਡਿਜ਼ਾਈਨਰ ਮੇਕਅਪ ਈਵਨ ਦਾ ਮਾਡਲਸ ਯਾ ਸੋ ਦੇ ਆਰ ਤਾਂ ਕੀ ਤੁਸੀਂ ਉੱਥੇ ਲੱਭੋਗੇ ਈਵਨ ਮੇਰੇ ਨਾਲ ਇਵੇਂ ਦਾ ਇੱਕ ਹਾਦਸਾ ਹੋ ਗਿਆ ਸੀਗਾ ਸੋ ਮੈਂ 3 ਵਾਰ ਕਿਸੇ ਦੀ ਸ਼ੋਅ ਸਟੋਪਰ ਬਣੀ ਸੀ ਡਿਜ਼ਾਈਨਰ ਦੀ ਆਈ ਵੋਂਟ ਟੇਕ ਦਾ ਨੇਮ ਅਤੇ ਮੈਨੂੰ ਲੱਗਿਆ ਸ਼ਾਇਦ ਮੈਨੂੰ ਪਸੰਦ ਕਰਦਾ ਹੈ
ਤੇ ਮੈਨੂੰ ਵੀ ਲੱਗਿਆ ਯਾਰ ਐਟ ਦਾ 24 ਇਅਰਸ ਓਲਡ ਮੈਂ ਸਕਸੈਸਫੁਲ ਹਾਂ, ਵਧੀਆ ਪੈਸਾ ਕਮਾ ਰਹੀ ਹਾਂ, ਇੰਨਾ ਵੱਡਾ ਡਿਜ਼ਾਈਨਰ ਜੋ ਸੈਟਲ ਹੈ ਮੈਨੂੰ ਪ੍ਰਪੋਜ਼ ਕਰ ਰਿਹਾ ਹੈ, ਲਾਈਕ ਮੈਨੂੰ ਲੱਗਿਆ ਕਿ ਸ਼ਾਇਦ ਮੈਨੂੰ ਲਾਈਕ ਕਰਦਾ ਹੈ। ਤਾਂ ਦੈਨ ਹੀ ਕੇਮ ਚੰਡੀਗੜ੍ਹ, ਜਦੋਂ ਮੈਂ ਇੱਥੇ ਘਰ ਲਿਆ ਉਹ ਇੱਥੇ ਮੈਨੂੰ ਮਿਲਣ ਆਇਆ, ਮਤਲਬ ਘਰ ਨਹੀਂ, ਮਤਲਬ ਉਹਨੇ ਬੋਲਿਆ ਕਿ ਚਲੋ ਲੈਟਸ ਹੈਵ ਡਿਨਰ। ਤਾਂ ਮੈਨੂੰ ਬੜਾ, ਮੈਂ ਬਹੁਤ ਤਿਆਰ ਹੋ ਕੇ ਹੇਅਰ ਸਟਾਈਲਿਸਟ ਨੂੰ ਬੁਲਾਇਆ, ਤਿਆਰ ਹੋ ਕੇ ਗਈ ਹਾਂ ਉੱਥੇ, ਮੈਨੂੰ ਅੱਜ ਸ਼ਾਇਦ ਪ੍ਰਪੋਜ਼ ਕਰ ਦੇ। ਹਾਂ, ਤਾਂ ਮੇਰੇ ਅੰਦਰ ਨਾ ਅਲਜੀ ਪਹਿਲਾ ਅਹਿਸਾਸ ਸੀਗਾ ਉਹ ਪਿਆਰ ਦਾ, ਸੋ ਮੈਨੂੰ ਬੜਾ ਬਟਰਫਲਾਈਜ਼ ਆ ਰਹੀਆਂ ਸੀਗੀਆਂ। ਮੈਂ ਜਦੋਂ ਉੱਥੇ ਪਹੁੰਚੀ ਗੱਲ ਗੁਲ ਕੀਤੀ, ਸਰ ਯੂ ਨੋ ਦੈਟ ਗਾਏ ਵਾਜ਼ ਵਿਦ ਯੂ, ਆਈ ਡੂ ਲਾਈਕ ਹਿਮ, ਦੈਟ ਵਾਜ਼ ਸੀਰੀਅਸਲੀ, ਮੈਨੂੰ ਐਵੇਂ ਲੱਗਿਆ ਕਿ ਯਾਰ ਮੈਂ ਕੀ ਕਰਾਂ, ਮੈਨੂੰ ਉਹ ਮੈਨੂੰ ਆਪਣੇ ਆਪ 'ਤੇ ਇੰਨਾ ਆ ਰਹੀ, ਮੈਂ ਇੰਨੀ ਤਿਆਰ ਹੋ ਕੇ ਗਈ ਹਾਂ, ਦਿਲ ਦੇ ਟੁਕੜੇ ਟੁਕੜੇ ਹੋ ਗਏ, ਗਨਮੈਨ ਲੈ ਕੇ, ਡਰਾਈਵਰ ਲੈ ਕੇ ਮੈਂ ਗਈ ਉਹਨੂੰ ਮਿਲਣ ਲਈ, ਕਿਆ ਹੈ ਮੈਂ ਕਿ ਜਲਦ ਜਾਣ ਦੇ। ਫਿਰ ਉਸ ਟਾਈਮ ਤੋਂ ਮੈਨੂੰ ਲੱਗਿਆ ਕਿ ਕੁਛ ਨਹੀਂ ਹੈ, ਔਰ ਇਹ ਕਾਸਟਿੰਗ ਕਾਊਚ ਦਾ ਹਾਲੇ ਤੱਕ ਐਕਟਿੰਗ 'ਚ ਕੰਮ ਨਹੀਂ ਕੀਤਾ, ਪਤਾ ਨਹੀਂ ਹੈ ਮੈਨੂੰ, ਬਟ ਹਾਂ ਮੈਂ ਗੱਲ ਨਾ ਹੁਣੇ ਕਿਸੇ ਨੇ ਇੱਕ ਹੀਰੋਇਨ ਨੇ ਕਿਹਾ ਸੀਗਾ, ਆਈ ਡੋਂਟ ਆਈ ਫੋਰਗੋਟ ਦਾ ਨੇਮ, ਕਿ ਆਪਕੇ ਸਾਥ ਜਬ ਐਸਾ ਹਾਦਸਾ ਹੋਤਾ ਹੈ, ਕੋਈ ਛੇੜਤਾ ਹੈ ਜਾਂ ਕੋਈ ਗਲਤ ਬੋਲਤਾ ਹੈ, ਆਪ ਥੋੜ੍ਹੀ ਦੇਰ ਕੇ ਲੀਏ ਨਮ ਹੋ ਜਾਤੇ। ਮੈਂ ਨਮ ਹੋਈ, ਮੈਂ ਇੱਕ ਦਿਨ ਲਈ ਹੋਈ, ਦੋ ਦਿਨ ਲਈ ਹੋਈ, ਤਿੰਨ ਦਿਨ ਲਈ ਹੋਈ, ਥੋੜ੍ਹਾ ਨਾ 20 ਸਾਲ ਲਈ ਮੈਂ ਨਮ ਹੋ ਜਾਂਗੀ, ਆਪਕੋ ਉਸ ਚੀਜ਼ੋ ਸੇ ਨਿਕਲਨੇ ਕਾ ਟਾਈਮ। ਅੱਜ ਅਸੀਂ ਆਪਣੇ ਬੱਚਿਆਂ ਨੂੰ, ਮੇਰੇ ਭੈਣ ਦੇ ਬੱਚੇ ਨੇ, ਮੇਰੇ ਭਰਾ ਦੇ ਬੱਚੇ ਨੇ, 8-8 ਸਾਲ ਦੇ ਨੇ, ਉਹਨਾਂ ਨੂੰ ਗੁਰਬਾਣੀ ਕੰਠ ਯਾਦ ਹੈ, ਉਹਨਾਂ ਨੂੰ ਪੂਰਾ ਪਤਾ। ਤੁਸੀਂ ਉਹਨਾਂ ਨੂੰ ਬੋਲ ਦਿਓ ਕਿ ਤੇਰੀ ਮੰਮੀ ਬੁਲਾ ਰਹੀ ਹੈ ਉੱਥੇ, ਜੇ ਚਲੇ ਗਏ ਤਾਂ ਮੈਂ ਆਪਣਾ ਨਾਮ ਬਦਲਦਾ। ਦੇ ਆਰ ਵੈਲ ਟ੍ਰੇਨਡ, ਆਪਾਂ ਉਹਨਾਂ ਨੂੰ ਇੰਨਾ ਟ੍ਰੇਨਡ ਕੀਤਾ ਹੋਇਆ ਸਾਰੀ ਚੀਜ਼ਾਂ, ਉਹਨਾਂ ਨੂੰ ਪਤਾ ਹੈ ਕੀ ਹੈ ਕੀ ਨਹੀਂ। ਉਹ ਕਿਸੇ ਓਪਰੇ ਨਾਲ ਗੱਲ ਨਹੀਂ ਕਰਦੇ, ਅਸੀਂ ਨਾਂਦੇੜ ਗਏ ਸੀਗੇ, ਤਾਂ ਉੱਥੇ ਸਟੇਸ਼ਨ 'ਤੇ ਕੰਪਿਊਟਰ ਲੱਗਿਆ ਹੋਇਆ, ਤਾਂ ਸ਼ੀ ਵਾਜ਼ ਓਪਰੇਟਿੰਗ ਦੈਟ। ਇੱਕ ਅੰਕਲ ਜੀ ਆ ਕੇ ਉਹਨੂੰ ਬੋਲਦੇ ਨਾ, ਆਪਾਂ ਪਿੱਛੇ ਦੇਖ ਰਹੇ ਮੈਂ ਤੇ ਦੀਦੀ, ਕਿ ਬੇਟਾ ਕੌਣ ਸੇ ਸਕੂਲ ਮੇ ਪੜ੍ਹਦੇ ਹੋ, ਕਹਾਂ ਸੇ ਹੋ। ਤਿੰਨ ਵਾਰ ਚਾਰ ਵਾਰ ਉਹਨੇ ਇਗਨੋਰ ਕੀਤਾ, ਪੰਜਵੇਂ 'ਚ ਕਹਿੰਦੇ ਮਾਮੀ। ਤਾਂ ਉਹ ਚੀਜ਼ਾਂ ਆਪਾਂ ਟ੍ਰੇਨ ਕੀਤੀਆਂ, ਆਪਾਂ ਆਪਣੇ ਬੱਚੇ ਨੂੰ ਕੀਤੇ ਆ, ਗੁੱਡ ਟੱਚ ਬੈਡ ਟੱਚ ਦੱਸ। ਉਹਨੇ ਬੋਲਿਆ ਇੱਕ ਦਿਨ, ਕਹਿੰਦੀ ਮਾਸੀ ਇੱਕ ਉਹਨਾਂ ਦੀ ਕਲਾਸ ਹੁਣ ਸ਼ੀ ਇਜ਼ ਇਨ ਏਅਰਥ, ਤਾਂ ਉਹ ਕਹਿੰਦੀ ਮਾਸੀ ਇੱਕ ਨਾ ਕੁੜੀ ਹੈ, ਮਤਲਬ ਥੋੜ੍ਹੀ ਜਲਦੀ ਹੁੰਦਾ ਵੱਡੇ ਹੋ ਜਾਂਦੇ ਕੁੜੀ ਹੈ ਨਾ, ਜਵਾਨ, ਹਾਂ, ਤਾਂ ਉਹ ਬਰਾ ਵਗੈਰਾ ਪਾਉਂਦੀ ਹੈ। ਕਹਿੰਦੀ ਇੱਕ ਵਾਰ ਨਾ ਉਹ ਜਿਹੜਾ ਕੰਡਕਟਰ ਹੈ ਨਾ, ਉਹਨੇ ਨਾ ਗਲਤ ਬੋਲਿਆ ਉਸ ਕੁੜੀ ਨੂੰ ਕੁਛ, ਕਿ ਕਿਆ ਹੈ ਤੁਹਾਰਾ ਇਹ ਉਹ ਕਰਕੇ। ਕਹਿੰਦੀ ਮੈਂ ਜਾਂਦੇ ਹੀ ਪ੍ਰਿੰਸੀਪਲ ਨੂੰ ਕੰਪਲੇਨ ਕੀਤੀ ਹੈ, ਔਰ ਉਹਨੂੰ ਉੱਥੇ ਫਾਇਰ, ਪੂਰੇ ਪੇਰੈਂਟਸ ਨੇ ਉੱਥੇ ਸਟ੍ਰਾਈਕ ਕੀਤਾ ਇਸ ਗੱਲ 'ਤੇ। ਸੋਚੋ ਜਿਸ ਬੱਚੀ ਨਾਲ ਹੋ ਰਿਹਾ ਉਸ ਆਵਾਜ਼ ਨਹੀਂ ਉਠਾ ਰਹੇ, ਸਾਡੇ ਬੱਚੇ ਉਠਾ ਰਹੇ ਨੇ। ਸੋ ਆਮ ਵੈਰੀ, ਮੈਂ ਪਰਮਾਤਮਾ ਨੂੰ ਕਹਿੰਦੀ ਹਾਂ, ਮੈਂ ਸਭ ਪੇਰੈਂਟਸ ਨੂੰ ਵੀ ਕਰਨੀ ਹੈ ਕਿ ਧਿਆਨ ਰੱਖੋ ਬੱਚਿਆਂ ਨੂੰ, ਪੂਰਾ ਅਵੇਅਰ ਕਰੋ। ਇਹ ਨਾ ਸਿਖਾਓ ਡਾਂਸ ਸਿਖਾ ਰਹੇ ਹੋ ਤੁਸੀਂ, ਠੀਕ ਹੈ ਐਕਟੀਵਿਟੀਜ਼ ਠੀਕ ਹੈ, ਬਟ ਪਹਿਲੇ ਉਹਨਾਂ ਨੂੰ ਸੈਲਫ ਟ੍ਰੇਨਿੰਗ ਸਿਖਾਓ ਕਿ ਆਪਣਾ ਸੈਲਫ ਡਿਫੈਂਸ ਕਿੱਦਾਂ ਕਰਨ। ਰਾਈਟ, ਕਿਤੇ ਨਾ ਕਿਤੇ ਲੱਗਦਾ ਨਾ ਕਿ ਵੀ ਡੋਂਟ ਹੈਵ ਟੂ ਸਟਾਰਟ ਅ ਮੂਵਮੈਂਟ ਫੋਰ ਐਕਸਪੋਜ਼ਿੰਗ ਸਮਵਨ। ਜਦੋਂ ਕਿਸੇ ਨਾਲ ਗਲਤ ਹੋ ਰਿਹਾ, ਐਟ ਦ ਮੂਮੈਂਟ ਹੀ ਤੁਹਾਨੂੰ ਬੋਲਣਾ ਚਾਹੀਦਾ। ਅਸੀਂ ਉਹਨੂੰ ਦਬਾ ਲੈਂਦੇ ਨਾ, ਤਾਂ ਮੈਨੂੰ ਲੱਗਦਾ ਉਹਦੀ ਹੱਲਾਸ਼ੇਰੀ ਹੋਰ ਵੱਜ ਜਾਂਦੀ ਹੈ ਕਿ ਉਹ ਲੱਗਦਾ ਕਿ ਇੱਥੇ ਟਰਾਈ ਨਹੀਂ ਵੱਜੇ, ਦੂਜੀ 'ਤੇ ਵੱਜੇ। ਅਤੇ ਇਹੀ ਸ਼ਾਇਦ ਰੀਜ਼ਨ ਹੈ ਨਮਨੈਸ, ਤਾਂ ਮੈਨੂੰ ਲੱਗਦਾ ਕਿ ਆਪਣੀਆਂ ਕੁੜੀਆਂ ਇੰਨੀਆਂ ਸਟਰੋਂਗ ਨੇ ਨਾ, ਮੈਂਟਲੀ ਨਮ ਨਹੀਂ ਹੋ ਸਕਦੀਆਂ। ਆਪਣਾ ਪੰਜਾਬ ਇਜ਼ ਲਾਈਕ, ਪੰਜਾਬ, ਮੈਂ ਮੁੰਬਈ ਕਹਿ ਰਹੀ ਹਾਂ, ਪੰਜਾਬ ਇਜ਼ ਵੈਰੀ ਸੇਫੈਸਟ, ਠੀਕ ਹੈ, ਇਨ ਦਿਸ ਮੈਟਰ। ਮੈਂ ਪੁਲਿਸ ਤਾਂ ਨਹੀਂ ਕਹਿ ਰਹੀ ਹਾਂ, ਬਟ ਲੜਕੀ ਵੜਕੀ ਦੇ ਮਾਮਲੇ 'ਚ ਬਹੁਤ ਸੇਫ ਨੇ ਇੱਥੇ ਲੋਕ। ਮੈਂ ਯਾਦ ਹੈ ਮੈਨੂੰ, ਮੇਰਾ ਇੱਕ ਸ਼ੋਅ ਸੀਗਾ ਅੰਮ੍ਰਿਤਸਰ, ਅਤੇ ਸਰਦੀ ਦਾ ਟਾਈਮ ਸੀ, ਰਾਤੀ ਆਪਾਂ ਆ ਰਹੇ ਸੀਗੇ, ਸੋ ਮੇਰੀ ਇੱਕ ਕੁੜੀ ਸੀਗੀ ਨਾਲ, ਉਹਨੂੰ ਮੈਂ ਲਿਫਟ ਦੇ ਦਿੱਤੀ ਉੱਥੇ, ਉਹਨੇ ਵੈਸਟਰਨ ਪਾਏ ਸੀਗੇ, ਤਾਂ ਆਪਾਂ ਇੱਕ ਜਗ੍ਹਾ ਢਾਬੇ 'ਤੇ ਰੁਕੀਆ ਖਾਣ ਲਈ। ਹਾਂ, ਇੱਕ ਦੋ ਲੋਕ ਤੁਹਾਨੂੰ ਦੇਖਦਾ ਹੀ ਹੈ, ਅਚਾਨਕ ਤੁਹਾਨੂੰ ਤੁਸੀਂ ਲੱਭ ਜਾਓਗੇ ਤਾਂ ਦੇਖੇਗਾ, ਦੇਖਣਾ ਇਜ਼ ਅ ਨੋਰਮਲ ਥਿੰਗ। ਹਾਂ, ਕੋਈ ਕੰਟੀਨਿਊਸਲੀ ਤੁਹਾਨੂੰ ਸਟੋਕ ਕਰ ਰਿਹਾ, ਉਹ ਚੀਜ਼ ਗਲਤ ਹੈ, ਠੀਕ ਹੈ, ਚੰਗਾ, ਠੀਕ ਹੈ, ਅੱਛੀ ਲੱਗ ਰਹੀ, ਠੀਕ ਹੈ, ਦੇਖਿਆ ਕਿਸੇ ਨੇ, ਠੀਕ ਹੈ। ਖਾਣਾ ਵਾਣਾ ਅਸੀਂ ਢਾਬੇ 'ਤੇ ਰੁਕੀਆ ਖਾਧਾ, ਪੁੱਛੋ ਕਿ ਮੈਨੂੰ ਕਿਹਾ ਪਜਾਮਾ ਪਾ ਲਿਆ, ਸ਼ੀ ਵਾਜ਼ ਲਾਈਕ ਨਹੀਂ ਮੈਂ ਲੈ ਕੇ ਨਹੀਂ ਆਈ। ਤੋ ਓਨ ਦੈਟ ਟਾਈਮ ਵੀ ਅੰਕਲ ਜੀ ਨੇ ਇੱਕ ਨੇ ਆਏ ਉੱਥੇ, ਕੋਈ ਗੱਲ ਨਹੀਂ, ਕਿਸੇ ਨੇ ਕੁਛ ਛੇੜਿਆ ਨਹੀਂ, ਕੁਛ ਗਲਤ ਨਹੀਂ ਕਮੈਂਟ ਕੀਤਾ, ਕੁਛ ਨਹੀਂ ਕੀਤਾ, ਕੋਈ ਹਸੀ ਜਾਂ ਮਜ਼ਾਕ ਜਾਂ ਪਿੱਛੇ ਦੇਖ ਕੇ ਕੁੜੀਆਂ ਨੂੰ ਹੀ ਯੂ ਕਰਨਾ, ਕਿ ਪੰਜਾਬ ਇਜ਼ ਆਲਸੋ ਵੈਰੀ ਸੇਫ। ਮੈਨੂੰ ਲੱਗਦਾ ਕਿ ਪੰਜਾਬ ਅਗਰ ਥੋੜ੍ਹਾ ਐਕਸਪੈਂਡ ਕਰਾਂਗੇ ਆਪਾਂ ਆਪਣੇ ਬਾਹਰ ਜਾਣ ਦੀ ਵਜ੍ਹਾ, ਇੱਥੇ ਦੀ ਤੁਸੀਂ ਅਥੋਰਿਟੀ ਨੂੰ ਜੁਆਇਨ ਕਰੋਗੇ, ਇੱਥੇ ਦੀ ਪੁਲਿਸ ਜਾਂ ਅਲੱਗ ਮਹਿਕਮੇ ਨੂੰ ਜੁਆਇਨ ਕਰੋਗੇ, ਬਹੁਤ ਸੇਫ ਬਣ ਸਕਦਾ, ਹੋਰ ਸੇਫ। ਬਿਲਕੁਲ, ਪੰਜਾਬ 'ਚ ਜਿਵੇਂ ਕਹਿੰਦੇ ਨਾ, ਪੰਜਾਬ ਇੱਧਰ ਵਾਲਾ ਖਾਲੀ ਹੋ ਰਿਹਾ ਅਤੇ ਕੈਨੇਡਾ ਵਾਲਾ ਪੰਜਾਬ ਭਰਦਾ ਪਿਆ, ਇਹ ਸਾਡੇ ਲਈ ਮਾੜੀ ਗੱਲ ਆ। ਅਸੀਂ ਇਹਨੂੰ ਪ੍ਰਾਊਡਲੀ ਨਾ ਕਹੀਏ ਕਿ ਸਾਡਾ ਪੁੱਤ ਬਾਹਰ ਰਹਿੰਦਾ, ਇਹ ਸਾਡੇ ਲਈ ਮਾੜੀ ਗੱਲ ਹੈ। ਆਈ ਬਿਲੀਵ ਕਿ ਅਗਰ ਕਿਸੇ ਦੀ ਫਾਈਨੈਂਸ਼ੀਅਲ ਸਟੇਟਸ ਨੂੰ ਇੰਪਰੂਵ ਕਰਨ ਲਈ ਨੇ ਬਾਹਰ ਜਾਣਾ, ਅਤੇ ਪੈਸੇ ਕਮਾਉਣ ਮੁੜ ਆਪਣੇ ਵਤਨ ਵਾਪਸ ਆ ਜਾਓ, ਕਿਉਂਕਿ ਆਪਣੀ ਮਿੱਟੀ ਦੀ ਕੋਈ ਰੀਸ ਨਹੀਂ ਹੈ ਨਾ। ਭਾਵੇਂ ਜਿੰਨਾ ਮਰਜ਼ੀ ਤੁਸੀਂ ਬੰਬੇ ਰਹਿੰਦੇ ਹੋ, ਜੋ ਸੁੱਖ ਆਪਣੇ ਘਰ ਆ ਕੇ ਮਿਲਦਾ ਨਾ, ਉਹ ਉੱਥੇ ਨਹੀਂ ਮਿਲਦਾ। ਮੈਂ ਹੁਣੇ ਮੇਰਾ ਰੀਸੈਂਟ ਇੰਟਰਵਿਊ ਹੋਇਆ, ਉਹਦੇ 'ਚ ਵੀ ਮੈਂ ਇਹੀ ਗੱਲ ਬੋਲੀ ਹੈ। ਮੈਂ ਬੇਸਿਕਲੀ ਹਰਿਆਣਾ ਤੋਂ ਹਾਂ, ਯਮੁਨਾਨਗਰ ਤੋਂ,
ਜਗਾਦਰੀ ਹਾਂ ਜਗਾਦਰੀ ਯਮੁਨਾਨਗਰ ਹੁੱਡਾ ਦੇ ਤਾਂ ਉੱਥੇ ਮੇਰੇ ਕੀ ਸੀਗਾ ਮੇਰੇ ਘਰਦਿਆਂ ਨੇ ਮੈਂ ਮੇਰੇ ਪਾਪਾ ਨੂੰ ਕਹਿੰਦੇ ਪਾਪਾ ਯਾਰ ਆਪਾਂ ਪੰਜਾਬ ਦੇ ਕਿਉਂ ਨਹੀਂ ਆ ਡੈਡਾ ਕਹਿੰਦੇ ਬੇਟਾ ਇਹ ਵੀ ਪੰਜਾਬ ਸੀਗਾ 66 ਚ ਹਰਿਆਣਾ ਬਣਿਆ ਪੰਜਾਬ ਹੀ ਸੀਗਾ ਤੇ ਮੈਂ ਕਿਹਾ ਹਾਂ ਬਟ ਆਪਾਂ ਪੰਜਾਬ ਤੇ 2015 ਚ ਮੇਰੇ ਵੀਰ ਨੇ ਕੋਠੀ ਲਈ ਪੰਜਾਬ ਚ ਠੀਕ ਹੈ ਫਿਰ ਮੈਨੂੰ ਇਹ ਸੀਗਾ ਕਿ ਮੈਂ ਆਪਣਾ ਪੈਸਾ ਕਮਾਉਣਾ ਐਂਡ ਦੈਨ ਮੈਂ ਆਪਣਾ ਘਰ ਲੈਣਾ ਐਂਡ ਦੈਨ ਮੈਂ 2020 ਦੇ ਵਿੱਚ ਇੱਥੇ ਆਪਣਾ ਘਰ ਲੈ ਲਿਆ ਫਿਰ ਮੈਨੂੰ ਮੇਰੇ ਗੱਡੀ ਦਾ ਨੰਬਰ ਪਲੇਟ PV ਹੋਣੀ ਚਾਹੀਦੀ ਮੈਨੂੰ ਇੰਨਾ ਰੋਬ ਹੈ ਨਾ ਮੈਂ ਹੁਣ ਯੂਪੀ ਸਾਡੇ ਫਾਰਮ ਜੀਜੂ ਹੋਰ ਰਹਿੰਦੇ ਨੇ ਜਾਈਦਾ ਤਾਂ ਉਹ ਵੀ ਕਹਿੰਦੇ PV ਨੰਬਰ ਅੱਡੀ ਗੱਡੀ ਆਈ ਇਟਸ ਲਾਈਕ ਅਲੱਗ ਚਾਹ ਹੈ ਮੈਨੂੰ ਹੈ ਪੰਜਾਬ ਦਾ ਮੇਰੀ ਇੱਕ ID ਪ੍ਰੂਫ ਮੈਨੂੰ ਪੰਜਾਬ ਦਾ ਚਾਹੀਦਾ PV ਲਿਖਿਆ ਹੋਣਾ ਚਾਹੀਦਾ ਜਦੋਂ ਮੈਂ ਮੈਨੂੰ ਪੰਜਾਬ ਕੋਰੀਅਰ ਕਰਨਾ ਹੈ ਤਾਂ ਬੜਾ अच्छा फील अच्छा कभी इदा नहीं गया लाइक जिम्मे बॉम्बे दे विच तुसी अपना नाम दस दो कमल चीमा दियां पुछदे ना रीजन केड़ा तुसी कहो ना पंजाबी मैं पंजाबी हां हां पंजाबी हां असि बड़े मान नाल दसदे सी पंजाबी हां बट ओ कई बार मेरा इदा होया जब मैं कहूंगी ना फ्रॉम पंजाब यार पंजाब के लोग तो बहुत लड़ाके होते नहीं मैं इदा होया ਮੈਨੂੰ ਮਤਲਬ ਮੈਨੂੰ ਬਹੁਤ ਲੋਕਾਂ ਨੇ ਇਹ ਚੀਜ਼ ਬੋਲੀ ਮੈਨੂੰ ਤੇ ਲੋਕ ਹੈਰਾਨ ਹੋ ਜਾਂਦੇ ਇਵਨ ਮੇਰਾ ਇੱਕ ਪਾਕਿਸਤਾਨੀ ਡਿਜ਼ਾਈਨਰ ਨਾਲ ਸ਼ੂਟ ਸੀਗਾ ਠੀਕ ਹੈ ਆਪਾਂ ਕਤਰ ਦੇ ਵਿੱਚ ਸੀਗੇ ਤੇ ਮੈਂ ਪਹਿਲੇ ਤਾਂ ਇੰਗਲਿਸ਼ 'ਚ ਗੱਲ ਕਰ ਰਹੇ ਹਾਂ ਮੈਂ ਮੰਮੀ ਦਾ ਫੋਨ ਆਇਆ ਪਾਪਾ ਦਾ ਫੋਨ ਆਇਆ ਤੇ ਮੈਂ ਗੱਲ ਪੰਜਾਬੀ 'ਚ ਗੱਲ ਤੁਸੀਂ ਪੰਜਾਬ ਦੇ ਹੋ ਅਰੇ ਅਸੀਂ ਵੀ ਪੰਜਾਬ ਵਾਸੀ ਗੁਜਰਾਂ ਵਾਲੇ ਦੇ ਹਾਂ ਤੇ ਸਾਡੇ ਪਛੋਕੜ ਵੀ ਗੁਜਰਾਂ ਵਾਲੇ ਦੇ ਇੰਨੀਆਂ ਗੱਲਾਂ ਇੰਨੀਆਂ ਪਾ ਤੋ ਪੰਜਾਬੀ ਦੇ ਵਿੱਚ ਐਵੇਂ ਲੱਗਿਆ ਹੀ ਨਹੀਂ ਕਿ ਆਪਾਂ ਦੋ ਮੁਲਕਾਂ ਦੇ ਵਿੱਚ ਅਲੱਗ ਅਲੱਗ ਲੋਕ ਬੈਠੇ ਹਾਂ ਆਪਣਾ ਲੱਗ ਰਿਹਾ ਇਹ ਇਹ ਖਿੱਚ ਹੈ ਤੇ ਮੈਂ ਜੀਓ ਕਨਵੈਨਸ਼ਨ ਟਾਵਰ ਗਈ ਤੇ ਉੱਥੇ ਬੜੀ ਚੈਕਿੰਗ ਚੱਲਦੀ ਹੈ ਨਾ ਕਈ ਵਾਰੀ ਕੁਝ ਵੱਡਾ ਇਵੈਂਟ ਹੋਏ ਤੇ ਮੈਨੂੰ ਕਹਿੰਦੇ ਆਧਾਰ ਕਾਰਡ ਦਿਖਾਓ ਬਾਈ ਨੇ ਟਰਬਨ ਬੰਨੀ ਹੋਈ ਸੀਗੀ ਜਿਹੜੇ ਚੈੱਕ ਕਰ ਰਹੇ ਸੀਗੇ ਤੇ ਮੈਨੂੰ ਪਤਾ ਸੀ ਮੈਂ ਕਿ ਆਪਣੇ ਪੰਜਾਬੀ ਹੈ ਬਟ ਉੱਥੇ ਬਹੁਤ ਸਾਰੇ ਐਸੇ ਪੰਜਾਬੀ ਨੇ ਜਿਹੜੇ ਬੋਰਨ ਵੀ ਮੁੰਬਈ 'ਚ ਹੈ ਤੇ ਨਾ ਮੇਰਾ ਆਧਾਰ ਕਾਰਡ ਦੇ ਕੇ ਕਹਿੰਦੇ ਤੁਸੀਂ ਮੋਹਾਲੀ ਤੋਂ ਮੈਂ ਕਿਹਾ ਹਾਂਜੀ ਕਹਿੰਦੇ ਮੈਂ ਤਰਨ ਤਾਰਨ ਦਾ ਮੈਂ ਕਿਹਾ ਭਾਈ ਫਿਰ ਆਪਾਂ ਪੰਜਾਬੀ ਟੱਕਰ ਹੀ ਗਏ ਪਰ ਆਪਾਂ ਜਿੰਨੀ ਕਨਵਰਸੇਸ਼ਨ ਕੀਤੀ ਸਾਰੀ ਪੰਜਾਬੀ 'ਚ ਕੀਤੀ ਔਰ ਸਾਨੂੰ ਮੌਕਾ ਮਿਲਦਾ ਨਾ ਜਦੋਂ ਆਪਣੀ ਪੰਜਾਬੀ ਬੋਲਣ ਦਾ ਸਾਨੂੰ ਲੱਗਦਾ ਕਿ ਯਾਰ ਕਿਆ ਹੀ ਬਾਤ ਹੋ ਗਈ ਬਟ ਕਮਲ ਜਿਵੇਂ ਆਪਾਂ ਵੁਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ ਫੋਰ ਯੂ ਵੁਮਨ ਇੰਪਾਵਰਮੈਂਟ ਹੈ ਕੀ ਹੈ ਐਂਡ ਔਰਤ ਦੀ ਫਰੀਡਮ ਕੀ ਹੈ ਬਿਕਾਜ਼ ਹੁਣ ਨਾ ਜਿੰਨਾ ਆਪਾਂ ਸੋਸ਼ਲ ਮੀਡੀਆ 'ਤੇ ਹਾਈਲੀ ਐਕਟਿਵ ਹੋ ਗਿਆ ਰਾਈਟ ਟੂ ਫਰੀਡਮ ਰਾਈਟ ਟੂ ਸਪੀਚ ਵੁਮਨ ਇੰਪਾਵਰਮੈਂਟ ਔਰਤਾਂ ਦੀ ਲੜਾਈ ਸਮਟਾਈਮ ਮੈਨੂੰ ਲੱਗਦਾ ਇਹ ਬਹੁਤ ਓਵਰ ਹੋ ਗਿਆ ਔਰਤ ਦੀ ਅਸਲੀ ਇੰਪਾਵਰਮੈਂਟ ਕੀ ਹੈ ਦੇਖੋ ਔਰਤ ਦੀ ਇੰਪਾਵਰਮੈਂਟ ਇਹ ਹੈ ਕਿ ਮੈਂ ਸਭ ਨੂੰ ਕਹਿੰਦੀ ਹਾਂ ਪਹਿਲੇ ਤਾਂ ਪੜ੍ਹੋ ਹਾਂ ਪੜ੍ਹੋ ਪੜ੍ਹਾਈ ਬਹੁਤ ਜ਼ਰੂਰੀ ਹੈ ਈਵਨ ਮੇਰੀ ਮੇਡ ਹੈ ਮੈਂ ਉਹਨੂੰ ਖੁਦ ਪੜ੍ਹਾਇਆ ਸੀਗਾ ਠੀਕ ਹੈ ਪੜ੍ਹੋ ਔਰ ਦੂਜਾ ਅਰਨਿੰਗ ਕਰਨਾ ਨਾ ਛੱਡੋ ਠੀਕ ਹੈ ਮੈਂ ਤੁਹਾਡਾ ਵਿਆਹ ਹੋ ਗਿਆ ਤੁਹਾਡਾ ਹਸਬੈਂਡ ਕਹਿ ਰਹੇ ਨਹੀਂ ਕੰਮ ਕਰਨਾ ਮੈਂ ਤਾਂ ਬਹੁਤ ਕਮਾਉਂਦਾ ਉਹ ਤੂੰ ਕਮਾਉਂਦਾ ਹੀ ਨਾ ਹਾਂ ਉਹ ਤਾਂ ਨਹੀਂ ਕਮਾਉਂਦੀ ਨਾ ਤਾਂ ਉਹਨੂੰ ਕੁਝ ਐਸਾ ਕੰਮ ਖੋਲ੍ਹ ਕੇ ਦੇ ਫਾਈਨੈਂਸ਼ੀਅਲੀ ਸਿਕਿਓਰ ਔਰਤ ਨੂੰ ਹਮੇਸ਼ਾ ਰਹਿਣਾ ਚਾਹੀਦਾ ਕੁੜੀ ਦਾ ਆਪਣਾ ਘਰ ਜ਼ਰੂਰ ਹੋਣਾ ਚਾਹੀਦਾ ਠੀਕ ਹੈ ਖੁਦ ਦਾ ਮਾਪੇ ਕਹਿੰਦੇ ਨੇ ਬਗਾਨੀ ਹੈ ਉਹ ਕਹਿੰਦੇ ਨੇ ਪਰ ਘਰ ਦੀ ਆਈ ਸੋ ਇਹ ਹੈ ਅੱਜ ਦੇ ਟਾਈਮ ਦੇ ਵਿੱਚ ਇਹ ਹੈ ਤੁਸੀਂ ਸੋਚ ਰਹੇ ਹੋ ਕਿ ਨਹੀਂ ਅੱਜ ਵੀ ਇਹ ਚੀਜ਼ਾਂ ਹੈ ਨਾ ਠੀਕ ਹੈ ਉਹ ਜ਼ਿਆਦਾ ਨਾ ਉਸ ਨਾਲ ਜ਼ਿਆਦਾ ਨਾ ਮੁੰਡਾ ਕੀ ਐਂਡ ਵਿੱਚ ਉਹ ਤਾਨਾ ਮਾਰ ਹੀ ਦਿੰਦਾ ਪੈਸਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਕਿਉਂਕਿ ਅਗਰ ਉਹ 5 ਲੱਖ 10 ਲੱਖ ਰੁਪਏ ਮਹੀਨਾ ਕਮਾ ਰਿਹਾ ਉਹਦੇ 'ਚ ਕੁੜੀ ਦੇ ਉੱਪਰ ਖਰਚਾ ਫਿਰ ਘਰ ਨੂੰ ਫਿਰ ਉਹਨੇ EMIs ਦੇਣੀਆਂ ਨੇ ਸਭ ਕੁਝ ਦੇਣਾ ਤੂੰ ਕਿਤੇ ਨਾ ਕਿਤੇ ਖਿੱਚ ਜਾਂਦਾ ਜੇ ਕੁੜੀ ਕੋਈ ਡਿਮਾਂਡ ਕਰਦੀ ਹੈ ਤਾਂ ਬੈਟਰ ਦੈਨ ਹੈ ਉਹਨੂੰ ਬੋਲੋ ਕਿ ਠੀਕ ਹੈ ਅਗਰ ਤੂੰ ਕਹਿ ਰਿਹਾ ਕਿ ਮੈਂ ਨਹੀਂ ਕੁਝ ਕਰਨਾ ਤਾਂ ਮੈਨੂੰ ਕੁਝ ਓਪਨ ਕਰਕੇ ਦੇ ਮੈਨੂੰ ਕੋਈ ਸ਼ੋਰੂਮ ਕੁਛ ਆਪਣਾ ਜੋ ਤੁਹਾਡੇ ਅੰਦਰ ਗੁਣ ਹੈ ਠੀਕ ਹੈ ਤੁਸੀਂ ਉਹਨੂੰ ਬੋਲੋ ਕਿ ਮੈਨੂੰ ਇਹ ਚੀਜ਼ ਕਰੇ ਜਾਂ ਖੁਦ ਦੇ ਕੋਲ ਆਪਣੇ ਪਾਪਾ ਨੂੰ ਬੋਲੋ ਕਿ ਮੈਨੂੰ ਡੋਰੀ ਨਹੀਂ ਚਾਹੀਦੀ ਮੈਨੂੰ ਇਹ ਚੀਜ਼ ਕਰਕੇ ਦੇ ਜਾਂ ਖੁਦ ਇੰਨਾ ਇਨਵੈਸਟਮੈਂਟ ਕਰੋ ਕਿ ਮੇਰੇ ਕੋਲ ਇਹ ਚੀਜ਼ਾਂ ਹੋ ਜਾਣ ਤਾਂ ਉਹ ਇੱਕ ਕੁੜੀ ਨੂੰ ਇਹ ਚੀਜ਼ਾਂ ਤੂੰ ਪ੍ਰਿਪੇਅਰ ਹੋਣਾ ਚਾਹੀਦਾ ਔਰ ਫਾਲਤੂ ਇੱਧਰ ਉੱਧਰ ਇਹ ਸਭ ਲੱਭਣੀਆਂ ਨੇ ਪੀਸ ਲੱਭ ਰਹੀਆਂ ਨੇ ਇੱਥੇ ਹੋ ਗਿਆ ਤਾਂ ਇੱਥੇ ਗੱਲ ਕਰ ਲਈਏ ਉਹ ਸਭ ਛੱਡੋ ਆਪਣੇ ਆਪ 'ਚ ਯਕੀਨ ਕਰੋ ਪਰਮਾਤਮਾ 'ਚ ਯਕੀਨ ਕਰੋ ਔਰ ਦੁਨੀਆ ਵਿੱਚ ਤੁਹਾਡਾ ਸਭ ਤੋਂ ਵੱਡਾ ਦੋਸਤ ਤੁਹਾਡੇ ਮਾਂ ਅਤੇ ਪਿਓ ਹੈ ਠੀਕ ਹੈ ਤੁਸੀਂ ਉਹ ਗੱਲ ਆਪਣੇ ਭਰਾ ਨਾਲ ਕਰ ਸਕਦੇ ਹੋ ਤੁਹਾਨੂੰ ਮੈਨੂੰ ਇੱਕ ਮੁੰਡਾ ਹੁਣੇ ਰਿਸ਼ਤੇ ਦੀ ਮਤਲਬ ਬਾਈ ਦੀ ਗੱਲ ਹੈ ਰਿਸ਼ਤੇ ਆਏ ਸੀਗੇ ਫੈਮਿਲੀ ਨੇ ਮੈਟ੍ਰੀਮੋਨੀਅਲ 'ਤੇ ਉਹ ਪਾਇਆ ਸੀਗਾ ਪ੍ਰੋਫਾਈਲ ਅਤੇ ਉੱਥੋਂ ਦੀ ਬ੍ਰਦਰ ਨੂੰ ਇੱਕ ਮੁੰਡਾ ਮਤਲਬ ਐਵੇਂ ਤਾਂ ਬਹੁਤ ਸਾਰੇ ਆਏ ਅਤੇ ਪਾਪਾ ਨੂੰ ਸਾਡੇ ਕਿ ਆਪਾਂ ਪਿਓਰ ਗੁਰਸਿੱਖ ਹਾਂ ਮੈਂ ਵੀ ਕਦੇ ਕੇਸ ਕਤਲ ਨਹੀਂ ਕੀਤੇ ਹਾਂਜੀ ਤਾਂ ਉਹ ਪਾਪਾ ਨੂੰ ਚਾਹੀਦਾ ਕਿ ਕੇਸ ਕਤਲ ਨਾ ਕੀਤੇ ਹੁਣ ਦਾੜੀ ਅੱਜ ਕੱਲ੍ਹ ਇੱਥੇ ਟ੍ਰਿਮ ਕਰਾ ਦਿੰਦੇ ਨੇ ਤਾਂ ਉਹ ਨਹੀਂ ਚਾਹੀਦਾ ਪਾਪਾ ਨੂੰ ਤੂੰ ਤੂੰ ਮਹਾਰਾਸ਼ਟਰ ਦੇ ਇੱਕ ਵਧੀਆ ਉਹਨਾਂ ਨੂੰ ਪ੍ਰੋਫਾਈਲ ਲੱਗੀ ਉਹਨਾਂ ਦੀ ਫੈਮਿਲੀ ਨੂੰ ਠੀਕ ਹੈ ਉਹਨਾਂ ਨਾਲ ਗੱਲਬਾਤ ਠੀਕ ਆ ਅੱਛਾ ਤਾਂ ਮੈਂ ਉਹਨਾਂ ਨਾਲ ਮੁੰਡੇ ਨਾਲ ਥੋੜ੍ਹਾ ਬਹੁਤ ਜਿਵੇਂ ਉਹਨੇ ਗੱਲ ਗੁੱਲ ਸ਼ੁਰੂ ਕੀਤੀ ਇੱਦਾਂ ਦਾ ਕਰਕੇ ਠੀਕ ਆ ਆਪਣਾ ਪੰਜਾਬੀ ਬੋਲਦੇ ਨੇ ਮਹਾਰਾਸ਼ਟਰ 'ਚ ਬਹੁਤ ਸਿੱਖ ਨੇ ਬਹੁਤ ਸਿੱਖ ਨੇ ਅਤੇ ਭਰ ਭਰ ਕੇ ਨੇ ਐਨਾ ਕਲਚਰ ਵੈਲਿਊਜ਼ ਵੀ ਨੇ ਕਿ ਉਹ ਆਪਣਾ ਇੱਧਰ ਉੱਧਰ ਮੱਥੇ ਨਹੀਂ ਟੇਕਦੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਟੇਕਦੇ ਨੇ ਰਾਈਟ ਤਾਂ ਉਹ ਵੀ ਹੈ ਉਹ ਦੇਖੋ ਕਿਤੇ ਨਾ ਕਿਤੇ ਉਹ ਚੀਜ਼ਾਂ ਹੈ ਨਾ ਤਾਂ ਉਹਨਾਂ ਦੇ ਲਈ ਉਹ ਸਟ੍ਰਿਕਟ ਉਹ ਉਹਦੇ ਵਿੱਚ ਵੀ ਨੇ
ਠੀਕ ਨੇ ਬਟ ਉਹ ਜਿਵੇਂ ਇਹ ਗੱਲ ਕੀਤੀ ਕਿ ਹੁਣ ਉਹਨਾਂ ਦਾ ਵੀ ਇਹ ਸੀਗਾ ਫੈਮਲੀ ਆਈ ਡੋਂਟ ਨੋ ਦੇ ਜਸਟ ਵਾਂਟ ਕਿ ਕੰਮ ਨਾ ਕਰੇ ਤਾਂ ਮੁੰਡਾ ਮੈਨੂੰ ਕਹਿੰਦਾ ਦੇਖੋ ਆਮ ਤੋ ਮੇਰੀ ਬੜੀ ਹਾਰਡ ਅਰਨ ਮਨੀ ਹੈ ਸਭ ਦੀ ਹਾਰਡ ਅਰਨ ਹੁੰਦੀ ਹੈ ਭਰਾਵਾ ਹਾਂ ਸਹੀ ਗੱਲ ਸਭ ਮਿਹਨਤ ਕਰ ਰਹੇ ਨੇ ਸਭ ਮਿਹਨਤ ਕਰ ਰਹੇ ਨੇ ਠੀਕ ਹੈ ਸਵੇਰ ਤੋਂ ਸ਼ਾਮ ਤੱਕ ਹਰ ਕੋਈ ਮਿਹਨਤ ਕਰ ਰਿਹਾ ਕੋਈ ਮਜ਼ਬੂਰੀ ਕਰ ਰਿਹਾ ਕੋਈ ਕੁਛ ਕਰ ਰਿਹਾ ਸਭ ਕਰ ਰਹੇ ਨੇ ਫਿਰ ਵੀ ਉਹ ਵੀ ਆਪਣਾ ਕਮਾਏ ਮੈਂ ਵੀ ਆਪਣਾ ਕਮਾਵਾਂ ਬਟ ਉਹਨੂੰ ਇਹ ਵੀ ਚਾਹੀਦਾ ਕਿ ਬੰਦੀ ਕਮਾਏ ਅਤੇ ਉਹ ਸ਼ਾਮੀ ਘਰ ਆਏ ਬਈ ਜੇ ਉਹਦਾ ਸ਼ੂਟ ਹੈ ਬਾਹਰ ਹੈ ਫਿਰ ਕਿਵੇਂ ਘਰ ਆਏ ਤੁਸੀਂ ਇੱਕ ਨੋਰਮਲੀ ਗੱਲ ਦੱਸੋ ਨਾ ਮੈਨੂੰ ਫਿਰ ਅੱਜ ਕੱਲ੍ਹ ਇਹ ਚੀਜ਼ਾਂ ਫਿਰ ਮੈਨੂੰ ਲੱਗਦਾ ਕਿ ਤੁਹਾਨੂੰ ਖੁਦ ਨਾਲ ਹੀ ਹੋਣਾ ਚਾਹੀਦਾ ਅਗਰ ਤੁਸੀਂ ਉਹਦਾ ਮੈਨੂੰ ਕੁਛ ਸਮਝ ਨਹੀਂ ਆਉਂਦੀ ਲੋਕਾਂ ਦੀ ਅੱਜ ਕੱਲ੍ਹ ਆਈ ਡੋਂਟ ਨੋ ਉਹਨਾਂ ਦੀ ਬ੍ਰੇਨ ਦੇ ਵਿੱਚ ਕੀ ਚੱਲ ਰਿਹਾ ਉਹਨਾਂ ਦੇ ਦਿਲ 'ਚ ਕੀ ਚੱਲ ਰਿਹਾ ਉਹ ਇੱਕ ਇਨਸਾਨ ਇੱਕ ਬੋਡੀ ਦੇ ਵਿੱਚ ਦੋ ਦੋ ਰੂਹਾਂ ਲੈ ਕੇ ਫਿਰ ਰਿਹਾ ਇਸ ਟਾਈਮ ਇਹ ਹੋ ਗਿਆ ਉਹ ਦੋ ਦੋ ਪਰਸਨੈਲਿਟੀਆਂ ਬਣ ਕੇ ਫਿਰ ਰਿਹਾ ਇਹ ਸੱਚ ਹੈ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਣੀ ਆ ਓਬਜ਼ਰਵ ਕਰਨੀ ਆ ਬੀਇੰਗ ਐਨ ਐਕਟਰ ਮੈਂ ਬੜਾ ਓਬਜ਼ਰਵ ਕਰਨੀ ਆ ਰਾਈਟਰ ਦੀ ਉਹਦੇ ਨੂੰ ਮੈਂ ਸੋਚਣੀ ਅੱਛਾ ਹੈ ਇੱਦਾਂ ਕਿਉਂ ਬੋਲ ਰਿਹਾ ਇੱਦਾਂ ਇਹਦਾ ਕੀ ਮਤਲਬ ਹੋਏਗਾ ਸੋ ਉਹ ਚੀਜ਼ਾਂ ਹੈ ਨਾ ਉਹ ਕਿਤੇ ਨਾ ਕਿਤੇ ਹੈ ਨਾ ਫੈਮਲੀ ਕਹਿੰਦੀ ਹੈ ਕਿ ਨਹੀਂ ਨਹੀਂ ਤੁਸੀਂ ਤੁਹਾਨੂੰ ਕੀ ਕਰਨਾ ਮੁੰਡਾ ਕਹਿੰਦਾ ਹਾਂ ਮੈਂ ਤਾਂ ਫਿਰ ਤੁਸੀਂ ਉਹ ਕਰ ਲੈਣ ਉਹ ਕਰ ਲੈਣ ਜੋਬ ਕਰ ਲੈਣ ਕੁਛ ਕਰ ਲੈਣ ਕਿਉਂ ਕਰੀਏ ਜੋਬ ਅੱਜ ਅਸੀਂ ਇੱਕ ਜਗ੍ਹਾ ਸ਼ੂਟ 'ਤੇ ਜਾਵਾਂਗੇ ਦੋ ਢਾਈ ਤਿੰਨ ਲੱਖ ਰੁਪਏ ਕਮਾਵਾਂਗੇ ਇੱਕ ਦਿਨ ਦਾ ਅਤੇ ਮੈਂ ਕਿਉਂ ਕਿਤੇ ਮਜ਼ਦੂਰੀ ਕਰਕੇ ਮੈਂ ਇਹ ਸਭ ਕਮਾਵਾਂਗੀ ਔਰ ਮੈਂ ਮੇਰਾ ਟਾਈਮ ਹੋ ਗਿਆ ਨਾ ਇੱਥੇ ਜੋ ਮੈਂ ਇੰਨਾ ਟਾਈਮ ਐਕਸਪੀਰੀਅੰਸ ਇੱਥੇ ਲੈ ਲਿਆ ਹੁਣ ਮੈਂ ਥੋੜ੍ਹਾ ਨਾ ਉੱਥੇ ਮੈਂ ਦਾਂਗੀ ਬਿਲਕੁਲ ਪੈਸ਼ਨ ਇੱਕ ਹੈਗੀ ਹੈ ਚੀਜ਼ ਜੀਵਨ ਸਾਥੀ ਚੁਣਨਾ ਨਾ ਬਹੁਤ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਮੈਨੂੰ ਲੱਗਦਾ ਕਿ ਲਾਈਫ ਦੇ ਵਿੱਚ ਅਸੀਂ ਕੋਈ ਹੋਰ ਡਿਸੀਜਨ ਗਲਤ ਲੈ ਲਾਂਗੇ ਨਾ ਅਸੀਂ ਇੰਨਾ ਰਿਗਰੈਟ ਨਹੀਂ ਕਰਾਂਗੇ ਬਟ ਵਾਈ ਚੂਜ਼ਿੰਗ ਲਾਈਫ ਪਾਰਟਨਰ ਜੇ ਅਸੀਂ ਉਹ ਡਿਸੀਜਨ ਗਲਤ ਲੈ ਲਿਆ ਨਾ ਅਸੀਂ ਉਸਨੂੰ ਪੂਰੀ ਉਮਰ ਰਿਗਰੈਟ ਕਰਦੇ ਹੁੰਦਾ ਹੈ ਹਾਂ ਇਹ ਇਹ ਰਿਗਰੈਟ ਨਾ ਨਹੀਂ ਹੋਣਾ ਚਾਹੀਦਾ ਮੈਨੂੰ ਲੱਗਦਾ ਇਹਦੇ ਦੇਖੋ ਮੈਂ ਦੋਨੋਂ ਦੀ ਚੀਜ਼ਾਂ ਦੇ ਵਿੱਚ ਇੱਕ ਹੀ ਚੀਜ਼ ਕਹਾਂਗੀ ਕਿਵੇਂ ਰਿਸ਼ਤਾ ਅੱਛਾ ਚੱਲਦਾ ਪੈਰਲਰ ਕਿਵੇਂ ਚੱਲਦਾ ਦੋਨੋਂ ਇੱਕ ਦੂਜੇ ਨੂੰ ਟਾਈਮ ਦਿਓ ਗੱਲ ਕਰੋ ਬਾਤ ਕਰੋ ਜੋ ਦਿਲ 'ਚ ਹੈ ਉਹ ਸੱਚੀ ਦੱਸੋ ਝੂਠ ਨਹੀਂ ਫਰੇਬ ਨਹੀਂ ਉਹ ਸੱਚ ਦੱਸੋ ਕਿ ਮੇਰੇ ਅੰਦਰ ਇਹ ਚੱਲ ਰਿਹਾ ਮੇਰੇ ਅੰਦਰ ਇਹ ਚੱਲ ਰਿਹਾ ਇਹ ਚੀਜ਼ ਹੋ ਰਹੀ ਹੈ ਮੇਰੇ ਅੰਦਰ ਫਿਰ ਤੁਸੀਂ ਆਪਣੇ ਆਪਣਾ ਅਗਰ ਉਹ ਕਹਿ ਰਿਹਾ ਕਿ ਮੈਂ ਭਈਆ ਇੰਨੇ ਮੈਂ ਤਾਂ ਘਰ ਵੀ ਲੈਣਾ ਹੈ ਮੈਂ EMIs ਵੀ ਦੇਣੀ ਹੈ ਮੇਰੀ ਗੱਡੀ ਦੀ ਵੀ EMI ਹੈ ਇਹ ਹੈ ਉਹ ਹੈ ਤਾਂ ਸਿੱਧਾ ਉਹਨੂੰ ਬੋਲੋ ਕਿ ਤੂੰ ਵੀ ਜੋਬ ਕਰ ਉਹ ਤਾਂ ਕਹਿ ਦੇ ਕਿ ਤੂੰ ਵੀ ਇਹ ਕੰਮ ਕਰ ਆਪਣਾ ਠੀਕ ਹੈ ਦੋਨੋਂ ਆਪ ਆਪਸ ਦੇ ਵਿੱਚ ਮੈਨੂੰ ਲੱਗਦਾ ਖੁਦ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਰਹੋ ਠੀਕ ਹੈ ਕਿਸ ਦਾ ਬਰਥਡੇ ਐਨਵਰਸਰੀ ਆਉਂਦੇ ਇੱਕ ਦੂਜੇ ਨੂੰ ਗਿਫਟ ਕਰਦਾ ਆਪਣੀ ਪਸੰਦ ਨਾਲ ਕਿਸ ਲਈ ਕੁਛ ਲੈ ਆਇਆ ਉਹ ਅਲੱਗ ਗੱਲ ਹੈ ਬਟ ਉਹ ਡਿਪੈਂਡ ਨਾ ਮੈਨੂੰ ਤਾਂ ਅੱਜ 4 ਲੱਖ ਰੁਪਏ ਦੀ ਚੀਜ਼ ਪਸੰਦ ਹੈ ਮੇਰਾ ਹਸਬੈਂਡ ਹੀ ਦਵਾਏਗਾ ਉਹਦੀ ਛਾਤੀ ਦੇ ਵੀ ਨਾ ਬਹਿ ਜਾਓ ਜਾਵੇ ਜਿਹੜੇ ਉਹ ਇਸ ਚੀਜ਼ ਕਰਕੇ ਕਨਫਿਊਜ਼ ਹੁੰਦੇ ਨੇ ਕਿ ਯਾਰ ਅਸੀਂ ਸਾਡੇ ਨਾਲ ਕਿਤੇ ਇੱਦਾਂ ਨਾ ਹੋ ਜਾਏ ਅਸੀਂ ਡਿਸੀਜਨ ਗਲਤ ਨਾ ਲੈ ਲਈਏ ਸੋ ਇਹ ਬਹੁਤ ਵੱਡਾ ਟਰੋਮਾ ਚੱਲਦਾ ਪਿਆ ਜਿਵੇਂ ਤੁਸੀਂ ਗੱਲ ਕੀਤੀ ਨਾ ਟਰੋਮਾ ਨਹੀਂ ਹੈ ਇਹ ਕਿਉਂਕਿ ਅੱਜ ਮੈਂ ਗੱਲ ਕਰਾਂ ਅਗਰ ਮੈਂ ਆ ਮੈਂ ਮਤਲਬ ਮਿਨੀਮਮ ਮੈਂ 10 ਲੱਖ ਰੁਪਏ ਮਹੀਨਾ ਕਮਾ ਰਹੀ ਹਾਂ ਮੈਂ ਇੱਕ ਮੁੰਡੇ ਨਾਲ ਗੱਲ ਕਰ ਰਹੀ ਹਾਂ 2-3 ਲੱਖ ਰੁਪਏ ਮਹੀਨਾ ਕਮਾ ਰਿਹਾ ਹੁਣ ਮੁੰਡੇ ਦੀ ਗੱਲ ਕਰਾਂ ਤਾਂ ਮੁੰਡਾ ਘੁੰਮ ਰਿਹਾ ਫਿਰ ਰਿਹਾ ਖਾ ਰਿਹਾ ਦੋਸਤ ਬਣਾ ਰਿਹਾ ਉਹਨੂੰ ਲੱਗੇਗਾ ਕਿ ਇਹ ਕੁੜੀ ਨਾਲ ਮੈਂ ਰਹਾਂਗਾ ਤੇ ਮੈਨੂੰ ਇੱਕ ਤੇ ਦੱਬ ਕੇ ਰੱਖੇਗੀ ਇਹ ਕਰੇਗੀ ਆ ਮੇਰੀ ਆਜ਼ਾਦੀ ਲੋਕ ਆਪਣੀ ਨਾ ਫਰੀਡਮ ਤੋਂ ਡਰ ਰਹੇ ਨੇ ਉਹ ਮੰਨਣਾ ਨਹੀਂ ਚਾਹੁੰਦੇ ਕਿ ਉਹ ਵਿਆਹੇ ਨੇ ਹਾਂ ਦੇ ਡੋਨਟ ਵਾਂਟ ਟੂ ਐਕਸੈਪਟ ਇਟ ਅਰੇ ਅੱਜ ਮੈਂ 10 ਵਜੇ ਉੱਠਣੀ ਆ ਤੇ ਵਿਆਹ ਤੋਂ ਬਾਅਦ ਮੈਨੂੰ 5 ਵਜੇ ਉੱਠਣਾ ਪੜੇਗਾ ਦੇ ਡੋਨਟ ਵਾਂਟ ਟੂ ਕੰਪਰੋਮਾਈਜ਼ ਕੁੜੀਆਂ ਨਹੀਂ ਕੁੜੀਆਂ ਹੀ ਅੱਜ ਕੱਲ੍ਹ ਕਹਿ ਰਹੀਆਂ ਕੁੜੀਆਂ ਦੀ ਗੱਲ ਕਰਦੇ ਆ ਮੇਰੀ ਨਾ ਬੰਬੇ ਦੇ ਵਿੱਚ ਮੁੰਡੇ ਨਾਲ ਗੱਲ ਮਤਲਬ ਫਰੈਂਡ ਸਰਕਲ ਦੇ ਵਿੱਚ ਅਸੀਂ ਗੱਲ ਕਰ ਰਹੇ ਅਤੇ ਉਹਨੇ ਨਾ ਅਸੀਂ ਸਾਰੀਆਂ ਕੁੜੀਆਂ ਸੀਗੀਆਂ ਅਤੇ ਇਕੱਲਾ ਮੁੰਡਾ ਪੁਆਇੰਟ ਰੱਖ ਰਿਹਾ ਸੀ ਉਹਨੇ ਆਪਣਾ ਪ੍ਰਸਪੈਕਟਿਵ ਜਦੋਂ ਰੱਖਿਆ ਮੈਨੂੰ ਲੱਗਿਆ ਕਿਤੇ ਨਾ ਕਿਤੇ ਸਹੀ ਹੈ ਕਿ ਤਾਂ ਕਦੇ ਆਪਣੇ ਘਰ ਪੇ ਦੇਖਣਾ ਆਪਕਾ ਫਾਦਰ ਸਾਰਾ ਦਿਨ ਮਿਹਨਤ ਕਰੇਂਗੇ ਐਫਰਟ ਕਰੇਂਗੇ ਕਭੀ ਘਰ ਆ ਕੇ ਆਪਕੋ ਇਹ ਵੀ ਨਹੀਂ ਕਹੇਗੀ ਕਿ ਮੈਂ ਸਾਰਾ ਦਿਨ ਆਪਕੇ ਲਈ ਮਰਤਾ ਰਹਿਤਾ ਹੂੰ ਬਾਹਰ ਕਾਮ ਕਰਤਾ ਹੂੰ ਨਾ ਆਪਕਾ ਪਤੀ ਕਹੇਗਾ ਕਿ ਤਾਂ ਕਭੀ ਔਰਤ ਦੇਖਣਾ ਕਿਤੇ 100 ਮੇਂ ਸੇ ਕਿਤੇ 10 ਔਰਤੇਂ ਹੋਂਗੀ ਜੋ ਕਭੀ ਨਹੀਂ ਜਿਤਲਾਏਂਗੀ ਕਹਿੰਦਾ ਆਪਕੋ ਨਾ 90 ਔਰਤੇਂ ਜਿਤਲਾ ਹੀ ਦੇਂਗੀ ਕਿ ਮੈਂ ਐਸੀ ਕਰਤੀ ਹੂੰ ਸਾਰਾ ਦਿਨ ਮੈਂ ਉੱਠਤੀ ਹੂੰ ਮਰਤੀ ਹੂੰ ਆਪਕੇ ਲਈ ਯੇ ਹੈ ਵੋ ਹੈ ਕਹਿੰਦਾ ਕਿ ਮੇਰੇ ਲਈ ਮੇਰੇ ਘਰ ਦੇ ਰਿਸ਼ਤੇ ਲੱਭ ਰਹੇ ਸੀ ਅਤੇ ਮੇਰੀ ਕੁੜੀ ਨਾਲ ਉਹਨਾਂ ਨੇ ਗੱਲ ਕੀਤੀ ਕੁੜੀ ਕਹਿੰਦੀ ਠੀਕ ਹੈ ਸ਼ਾਦੀ ਮੈਂ ਕਰ ਲੂੰਗੀ ਇੱਕ ਹੀ ਸੋਸਾਇਟੀ ਮੈਂ ਨਾ 3 ਫਲੈਟ ਢੂੰਡ ਲੈਣਾ ਇੱਕ ਮੈਂ ਔਰ ਤੂੰ ਰਹੇਂਗੇ ਇੱਕ ਮੈਂ ਤੇਰੇ ਮਾਂ ਬਾਪ ਰਹੇਂਗੇ ਇੱਕ ਮੈਂ ਮੇਰੇ ਮਾਂ ਬਾਪ ਰਹੇਂਗੇ ਅੱਛਾ ਮੈਂ ਆਪਣਾ ਘਰ ਛੋੜ ਕੇ ਆ ਰਹੀ ਹੂੰ ਮੈਂ ਆਪਣੇ ਮਾਂ ਬਾਪ ਸੇ ਦੂਰ ਕਿਉਂ ਰਹੂੰ ਤੂੰ ਵੀ ਆਪਣੇ ਮਾਂ ਬਾਪ ਸੇ ਅਲੱਗ ਰਹੇਂਗੀ ਅਤੇ ਮੈਨੂੰ ਨਾ ਉਸ ਟਾਈਮ 'ਤੇ ਇੰਨੀ ਹੈਰਾਨਗੀ ਹੋਈ ਕਿ ਸਾਡੇ ਘਰਾਂ ਦੇ ਵਿੱਚ ਨਾ ਹਮੇਸ਼ਾ ਕਿਹਾ ਜਾਂਦਾ ਕਿ ਸਾਡੀ ਧੀ ਦੂਜੇ ਦੇ ਘਰ ਜਾ ਕੇ ਨਾ ਇੱਕ ਪਰਿਵਾਰ ਜੋੜੇਗੀ
प्यार बढ़ेगी ती घर ही जोड़ती है लाइक बट नाउ डेज ट्रेंड हैज चेंज हुण कुड़ियां की कह रही है ना ती घर तोड़ेगी सो इस परस्पेक्टिव में जो बीइंग अ फीमेल मैं देखती हूँ ना मेरी अपनी सोच बथेरी औरतों नाल नहीं मिलती लाइक मैं तो ये कहनी जे अगर दोनों स्ट्रगल देखो 28-29-30 साल के जिवें थोड़ा या तो फादर का बिजनेस संभाल रहा है तो वो पैसा है या वो पुश्तैनी पैसा है जो उन्हें कर लेना तो दोनों अगर तुम मुंडा पसंद है दोनों तो मिल के ले लो आधा कुड़ी चुकाएगी आधा मुंडा चुकाएगा जो ये चीज़ कर रहा है दोनों बराबरी का कर लो मेरे जे कुड़ी प्रैगनेंट हो गई तो मुंडा भी कर ले वो बड़ा एक दिव्या जी ने बोलिया सीगा दिव्या दत्ता जी ने कि थोड़ा फर्ज तुम भी नहीं मालो कि अगर वो मैं खाना बना रही तो तुम बच्चा चुप करा लो मैं ये कर रही तो तुम रल मिल के तुसे रह लो अब ए मैं कंडीशन ही ला देनी है भैया मैं तो भी सोनी हाँ मैं तो ये हो इस करके ना क्योंकि टू बी वेरी ओनेस्ट कई कुड़िया ने यह चीज़ा कीतिया ने इंडस्ट्री के आप 100 करोड़ की मालिक हाँ ना तो हूँ सू 500 करोड़ आना चाहिए तो कितने कितने अजकल वो है कि है इंस्टाग्राम है सब चीज़ा ने जिमें अजक आ गई ने इन्हें तो पैसे कमा रही ने भाई मैं तो एक पोस्ट डालती हूँ मैं तो 10,000 रुपये मिल जाता मैं क्यों कॉम्प्रोमाइज़ करा मैं तो है कि मेरी वो देख के भाई तू इन्ने फिल्टर ला रही है हाँ किन्ने तू फिलर करा रही है किन्ने तू की करवा रही है नैचुरल रह चार तू अज अपना तू बजट बनाया क्योंकि यू कैन अफोर्ड बट एक टाइम बाद खत्म हो जाएगी हुसन तो सदा नहीं रहता सदा नहीं रहता हूँ आफ्टर क्या अज करीना को पैसे नहीं है करीना को पैसा नहीं करा सकते बट ठीक है उन्हें एक्सैप्ट किया मेरी एज है मेरे बच्चे ने मैं हूँ एक्सैप्ट किया नहीं करवादी कुछ भी उन्हें फिलर करवा रही नहीं कर रही शी इज ग्रेसफुल अपने एज न ग्रेसफुली हैंडल कर रही है ठीक है बहुत सारे आर्टिस्ट ने नेहा ने उन्हें हेयर कलर नहीं करा नहीं कर दिया उन्होंने मर्जी है एक टाइम तो बाद तुम ये चाहोगे कि एक बंदा जो 5-10 लाख रुपये महीना कमा पता नहीं कमा भी बेचारा कि नहीं ठीक है वो छाती से बह जाओ तुम महीने का बोलो कि 2 लाख रुपये तो मेरे प्रोडक्ट का खर्चा है वो कि तू उन्हें EMI भी भरनी उन्हें घर भी देख फिर अपना माँ बाप भी देखना अपना माँ बाप कोई नहीं छेगा अगर वो अच्छा इंसान है तो अपना माँ बाप नहीं छेगा चल अलग भी रेंदे ने ठीक है कई अजकल मम्मिया भी बड़ी तेज ने वो भी उंगली बहुत कर दिया ने ठीक है तो वो भी मैं घर ऐसे देखे ने कि वो बहुत उंगली करते हैं बट कई जगह तो मैं लगता कि जिते साझा परिवार खा रहा है उत्थे कई चीज़ा तो सुनिया भी पैदा ने मेरी भैन का घर से साझे परिवार के रही है तो वो सस थोड़ी जी रिजिड सी लेकिन वो उन्होंने भले लिए अज दीदी अग सुधर गया जो कुड़ियां 8 बजे उठती हैं आज मेरी भैन 4 बजे उठ जाती है उन्होंने पता मेरा घर है मेरा परिवार है मैं अपने बच्चे लिए खाना पैक करना है मैं अपना घर देखना है मैं नौकर उठाना है मैं ये चीज़ करनी है उन्होंने पता है तो अज वो अच्छा है कि एट द एज ऑफ 32-33 शी इज़ अ सक्सैसफुल एक हाउस वाइफ है वो सारा मैनेज करती है वो हस्बैंड ने कहा कि तू काम नहीं करना है ठीक है बट वो हस्बैंड कहते कि मैं बेली बोर हो जाऊंगी तू मैं दे अकाउंट संभाल दी सारे जमीन का सारा देख दी कितों की आई लव दैट द वे यू सेड ओ सक्सेसफुल हाउस वाइफ है मतलब लास्ट अगर पास्ट 10 ईयर्स की गल करिए ना दैट एवरी गर्ल इज लाइक आई डोंट वॉन्ट टू बी अर हाउस वाइफ घर का खाना थोड़ी बनाना है सब तो इंपोर्टेंट काम ही एक दिन नहीं करो मम्मी कितने चल जाए सानू पता चल जाता यार घर च काम कि हाँ मेरे प्राण निकल जाते भावे सब कुछ आंदा आ बट फैमिली इज फैमिली कमल लाइक वेन आई केम टू नो अबाउट योर फैमिली मैं एक चीज़ ने दुख भी दिता तो एक चीज़ ने मैं ये भी किया यार कुड़ी का किड्डा वड्डा जिगरा फैमिली का ना होना बहुत बहुत मैं लगता जिंदगी सारे रंग भावें जिन्हें मर्जी रंग तो फिके ही नहीं हो उन्होंने रंगों की कीमत नहीं है फैमिली ने ना शुरू तो जोड़ के रखे हाँ मदर फादर ब्रदर जिन्हां नाल आपां हसदे खेडदे वड्डे होंदे आ जिहड़े उंगल फड़ के चलना सिखाउंदे ने उह भरा जिहदे नाल कुत्ते वांग ही लड़दे आ बट फिर भी साडे प्राण साडे भरावां च वसदे ने मतलब इन्नी निक्की जी जिंदगी दे विच तिन्हां जीआं दा घरों चल जाणा किस चीज़ ने कमल नूं खड़ा करके रख्या मैनूं टू बी वेरी ऑनेस्ट गुरबाणी ने मेरे गुरु ग्रंथ साहिब ने मेरी मम्मा 7 महीने बैड पेशेंट रहे
ਅਤੇ ਮੈਂ ਇਹ ਲਗਾ ਲਓ ਕਿ ਮੈਂ ਉਹਨਾਂ ਦੀ ਮਾਂ ਸੀਗੀ, ਉਹ ਮੇਰੇ ਬੱਚੇ ਸੀਗੇ। ਮੈਂ ਇੱਕ ਡਿਲੀਵਰੀ ਦਾ ਪੇਨ ਨਹੀਂ ਦੇਖਿਆ, ਬਟ ਮੈਨੂੰ ਇੱਕ ਬੱਚੇ ਨੂੰ ਮਾਂ ਜਦੋਂ ਪੈਦਾ ਕਰਨ ਤੋਂ ਬਾਅਦ ਜੋ ਪੇਨ ਦੇਖਦੀ ਉਹ ਮੈਂ ਦੇਖਿਆ। ਉਹ 7 ਮਹੀਨੇ ਮੈਂ ਸੋ ਕੇ ਨਹੀਂ ਦੇਖਿਆ। ਸਵੇਰੇ ਪਾਪਾ ਕਿਤੇ ਖਾਣਾ ਲੈ ਕੇ ਆਉਂਦੇ ਗੱਡੀ ਦੇ ਵਿੱਚ, ਪਾਵਰ ਨੈਪ ਲੈ ਲਈ, ਫਿਰ ਯਾਦ ਆ ਮੰਮੀ ਦਾ ਡਾਇਪਰ ਚੇਂਜ ਕਰਨਾ, ਮੰਮੀ ਨੂੰ ਇਹ ਕਰਨਾ, ਫਿਰ ਮੰਮੀ ਬਾਹਰ ਸੰਗਦੀ ਸੀ ਆਪਣੇ ਆਪ ਨੂੰ ਉਹ ਕਰਵਾਉਣੀ। ਤਾਂ ਉਹ ਚੀਜ਼ ਆਪਾਂ ਇਹ ਚੀਜ਼ਾਂ ਦੇਖੀਆਂ ਨੇ। ਅਤੇ ਹੁਣ ਮੰਮੀ ਨੇ ਨਾ ਜਦੋਂ ਲੱਗ ਜਾਂਦਾ ਕਿ 6 ਮਹੀਨੇ ਹੋਏ ਨੂੰ ਹੁਣ ਤਾਂ ਮੈਂ ਉੱਠਣਾ ਨਹੀਂ, ਤਾਂ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਬੁਲਾਇਆ, ਬੋਲਿਆ ਕੀਰਤਨ ਸੋਇਲਾ ਚਲੋ, ਬਾਰ ਬਾਰ ਚਲਵਾਇਆ। ਅਤੇ ਉਸ ਟਾਈਮ ਉਹ ਚੀਜ਼ਾਂ ਆਈਆਂ ਕਿ ਇਹ ਜਿਹੜੀ ਰੂਹ ਹੈ ਨਾ ਬੇਟਾ, ਇਹ ਪਰਮਾਤਮਾ ਦੀ ਹੈ, ਇਹ ਸਰੀਰ ਮਾਂ ਦਿੰਦੀ ਹੈ, ਮਾਂ ਪਿਓ ਨੇ ਦਿੱਤਾ ਹੈ ਸਰੀਰ, ਇਹ ਇੱਥੇ 5 ਤੱਤਵਾਂ 'ਚ ਇੱਥੇ ਰਹਿ ਜਾਣਾ, ਮਿੱਟੀ ਹੋ ਜਾਣਾ, ਬਟ ਇਹ ਰੂਹ ਹੈ ਔਰ ਉਹਦੀ ਆ ਸੀ, ਅਸੀਂ ਉਹਦੀ ਹਾਂ। ਉਹਨੇ ਕਿਸੇ ਵੀ ਟਾਈਮ ਇੱਕ ਕਹਿੰਦੇ ਨੇ ਸੈਕਿੰਡ ਤੋਂ ਵੀ ਘੱਟ ਛਣ ਹੁੰਦਾ ਉਹਦੇ ਤੋਂ ਵੀ ਪਹਿਲੇ, ਮੌਤ ਇੰਨੀ ਨੇੜੇ। ਤਾਂ ਆਪਾਂ ਐਕਸੈਪਟ ਕੀਤਾ ਹੋਇਆ ਇਸ ਚੀਜ਼ ਨੂੰ। ਅਤੇ ਆਪਾਂ ਮੇਰੇ ਪਾਪਾ ਜੀ ਜਦੋਂ ਡੈਥ ਹੋਈ ਉਹਨਾਂ ਦੀ, ਤਾਂ ਡਾਕਟਰ ਨੇ ਫੋਨ ਕੀਤਾ, ਆਈ ਡੈਂਟ ਕਰਾਏ ਔਨ ਦੈਟ ਟਾਈਮ, ਮੈਂ ਪਾਰਟੀ ਪੜ੍ਹਦੀ ਰਹੀ, ਮੈਂ ਘਰ ਰਹਿ ਰਹਾ ਸਭ ਕਰ ਰਹੀ ਹਾਂ, ਅਤੇ ਇੰਨੇ 'ਚ ਫੋਨ ਆਇਆ ਬੇਟਾ ਔਖੇ ਸਾਰ ਰਹੇ ਨੇ, ਫਟਾਫਟ ਆ ਜਾਓ। ਅਤੇ ਮੈਂ ਡਰਾਈਵਰ ਨੂੰ ਨੀਚੇ ਹੀ ਸੀਗਾ, ਅਤੇ ਉਹ ਫਟਾਫਟ ਆਪਾਂ ਨਾਲ ਹੀ ਹੋਸਪਿਟਲ 'ਚ ਸੀਗੇ, ਤਾਂ ਆਪਾਂ ਉੱਥੇ ਗਏ। ਮੈਂ ਔਖੇ ਸਾਰ ਰਹਿ ਰਹੇ ਪਾਪਾ, ਮੈਂ ਹੱਥ ਫੜਿਆ ਪਾਪਾ ਦਾ, ਮੈਂ ਪਾਠ ਕੰਟੀਨਿਊ ਕੀਤਾ, ਕੀਰਤਨ ਸੋਇਲਾ ਕੰਪਲੀਟ ਕੀਤਾ, ਪਾਪਾ ਨੇ ਪ੍ਰਾਣ, ਕਦੇ ਐਸੀ ਮਰਨੀ ਜੋ ਮਰੇ ਉਹ, ਅਤੇ ਫਿਰ ਪਰਮਾਤਮਾ ਦੇ ਚਰਨਾਂ 'ਚ ਹੀ। ਬਿਲਕੁਲ। ਅਤੇ ਉਹ ਫਿਰ ਮੈਂ ਪਾਰਟੀ ਕਰਦੀ ਰਹੀ ਹਾਂ, ਮੈਂ ਨਹੀਂ ਰੋਈ ਹਾਂ, ਅੰਦਰ ਭਾਰ ਆਉਂਦਾ ਆਉਂਦਾ ਬਹੁਤ, ਇਵੇਂ ਸਮਟਾਈਮ ਦਿਲ 'ਚ ਇੰਨਾ ਭਾਰ ਆ ਜਾਂਦਾ, ਦਿਲ ਕਰਦਾ ਕਿ ਦਹਾੜੇ ਮਾਰ ਮਾਰ ਕੇ ਰੋਈਏ, ਦਿਲ ਫਾੜ ਕੇ ਰੋਈਏ। ਫਿਰ ਉਹ ਗੁਰੂ ਗ੍ਰੰਥ ਸਾਹਿਬ ਸਾਹਮਣੇ ਜਾ ਕੇ ਰੋਈਦਾ। ਤੁਹਾਡੇ ਬ੍ਰਦਰ ਨੂੰ ਕੀ ਹੋਇਆ? ਬ੍ਰਦਰ ਤਾਂ ਆਈ ਡੋਂਟ ਨੋ ਕੀ ਹੋਇਆ ਸੀ ਉਹਨਾਂ ਨੂੰ ਹਾਲੇ ਤੱਕ, ਆਈ ਡੋਂਟ ਨੋ, ਕੁਛ ਅਟੈਕ ਆਇਆ ਸੀ, ਡਾਕਟਰ ਨੇ ਕਿਹਾ ਕਿ ਅਟੈਕ ਆਇਆ ਸੀ, ਬਟ ਹੀ ਵਾਸ ਸੋ ਹਾਂ ਰਿਟਾਇਰਡ ਆਫਿਸਰ, ਤੋ ਆਈ ਡੋਂਟ ਅੰਡਰਸਟੈਂਡ ਕੀ ਹੋਇਆ ਸੀ। ਅਤੇ ਹੁਣ ਤੁਹਾਡੀ ਫੈਮਿਲੀ 'ਚ ਕੌਣ ਹੈ? ਮੀ ਐਂਡ ਮੇਰੀ ਸਿਸਟਰ ਨੇ, ਉਹ ਮੈਰਿਡ ਨੇ। ਨਹੀਂ ਅਤੇ ਕਦੀ ਜਿਹਨਾਂ ਜਿਹਨਾਂ ਵਿਹੜਿਆਂ ਦੇ ਵਿੱਚ ਨਿੱਕੇ ਹੁੰਦੇ ਖੇਡਿਓ, ਜਦੋਂ ਉਹ ਵਿਹੜੇ ਸੁੰਨੇ ਲੱਗਦੇ ਨੇ, ਘਰ ਜਾਂਦੇ ਹੋ ਆਪਣੇ ਜੱਦੀ ਘਰ ਜਾਂਦੇ ਹੋ, ਅਤੇ ਕਿਹੜੀ ਚੀਜ਼ ਹੈ ਐਸੀ ਜਿਹੜੀ ਹਰ ਵਾਰ ਸੂਈ ਵਾਂਗ ਚੁੱਭਦੀ ਹੈ? ਉਹਨਾਂ ਦੀ ਪ੍ਰੈਜੈਂਸ ਨਹੀਂ ਹੁੰਦੀ। ਇਹ ਇਹ ਮੈਨੂੰ ਲੱਗਦਾ ਕਿ ਉਹੀ ਗੱਲ ਹੈ ਨਾ, ਰੱਬ ਪਤਾ ਨਹੀਂ ਕਿੱਥੇ ਬੰਦੇ ਨੂੰ ਲੈ ਜਾਂਦਾ ਕਿ ਅਸੀਂ ਉਹਦੇ ਨਾਲ ਗੱਲ ਵੀ ਨਹੀਂ ਕਰ ਪਾਉਂਦੇ। ਕੋਈ ਜ਼ਰੀਆ ਜ਼ਰੂਰ ਹੋਣਾ ਚਾਹੀਦਾ, ਜਿੱਥੇ ਟੈਕਨੋਲੋਜੀ ਨੇ ਇੰਨੀ ਤਰੱਕੀ ਕਰ ਲਈ, ਕਈ ਵਾਰੀ ਲੱਗਦਾ ਕਿ ਰੱਬ ਨੂੰ ਹੁਣ ਥੋੜ੍ਹਾ ਜਿਹਾ ਕਰਨਾ ਚਾਹੀਦਾ ਕਿ ਅਸੀਂ ਆਪਣੀਆਂ ਉਹਨਾਂ ਰੂਹਾਂ ਨਾਲ ਜ਼ਰੂਰ ਗੱਲ ਕਰ ਲਈਏ ਜਿਨ੍ਹਾਂ ਨੇ ਸਾਨੂੰ ਧਰਤੀ ਦਿੱਤੀ ਆ। ਰੂਹਾਂ ਦੇਖੋ, ਮੈਨੂੰ ਲੱਗਦਾ ਕਿ ਜਿੰਨਾ ਅਸੀਂ ਗੁਰਬਾਣੀ ਨੂੰ ਸਮਝਿਆ, ਇਹ ਸਰੀਰ ਇੱਕ ਚੋਲਾ, ਰੂਹ ਨੇ ਘਰ ਬਦਲਣਾ, ਉਹਨੇ ਪਤਾ ਨਹੀਂ ਕਿੰਨੇ ਜਨਮ ਲੈ ਲਏ ਹੋਣੇ ਲੱਗੇ, ਉਹਨੇ ਦੂਜਾ ਚੋਲਾ ਪਾ ਲਿਆ, ਦੂਜਾ ਪਾ ਲਿਆ। ਇੱਕ ਵਾਰ ਬੰਦਾ ਛੁੱਟਿਆ ਹੱਥ ਦੁਨੀਆਂ ਤੋਂ ਚਲਾ ਗਿਆ, ਉਹ ਫਿਰ ਤੁਹਾਡਾ ਨਹੀਂ ਹੈ, ਇਸ ਪਰਮਾਤਮਾ ਦੇ ਅਕਾਲ ਦਾ। ਤੁਹਾਨੂੰ ਪਤਾ ਇਹ ਚੀਜ਼ ਨੂੰ ਹੁੰਦਾ ਹੈ ਸਮਟਾਈਮ, ਫਿਰ ਆਪਾਂ ਇੱਕਦਮ ਤੂੰ ਮੈਂ ਰਾਤੀ ਉੱਠਣੀ, ਫਿਰ ਮੈਂ ਗੁਰਬਾਣੀ ਨਾ ਸੁਖਮਨੀ ਸਾਹਿਬ ਕਰਨ ਲੱਗ ਜਾਂਦੀ ਹਾਂ। ਹੁਣ ਮੈਂ ਇੱਥੇ ਆਈ ਹਾਂ, ਮੈਂ ਪਿਛਲੇ ਕਿੰਨੇ ਦਿਨਾਂ ਤੋਂ ਰਾਤੀ 1-1 ਵਜੇ ਸੁਖਮਨੀ ਸਾਹਿਬ ਪੜ੍ਹ ਰਹੀ ਹਾਂ, ਠੀਕ ਹੈ, ਚਫੇਰੇ ਕੱਟਣੀ ਆ। ਮੇਰਾ ਇਹ ਹੈ ਕਿ ਮੈਂ ਦੇਖੋ ਜਿਹੜੀ, ਤੁਹਾਨੂੰ ਪਤਾ ਬੱਚਾ ਜਦੋਂ ਪੈਦਾ ਹੁੰਦਾ ਉਹ ਕਿਉਂ ਰੋਂਦਾ? ਕਿਉਂਕਿ ਉਹ ਮਾਂ ਦੀ ਕੋਕ 'ਚ ਨਾ ਉਹ ਔਰ ਉਹ ਸਿਮਰਨ ਨਾਲ ਜੁੜਿਆ ਹੁੰਦਾ, ਕਿਉਂਕਿ ਉਹ ਰੂਹ ਪਰਮਾਤਮਾ ਦੀ ਚਰਨੀ 'ਚ ਹੈ, ਉਹਦਾ ਸਿਮਰਨ ਕਰ ਰਹੀ ਹੈ, ਉਹ ਜਿਵੇਂ ਉਹਦਾ ਸਿਮਰਨ ਟੁੱਟਦਾ ਬਾਹਰ ਆਉਂਦਾ ਤਾਂ ਰੋਣ ਲੱਗ ਜਾਂਦਾ। ਤਾਂ ਇਹ ਹੈ ਤੁਸ, ਉਹ ਰੂਹ ਉਹਦੀ ਹੀ ਹੈ, ਰੂਹ ਦੀ ਕੋਈ ਉਮਰ ਥੋੜ੍ਹੀ ਹੁੰਦੀ, ਸਰੀਰ ਦੀ ਉਮਰ ਹੈ, ਇਸ ਮਸ਼ੀਨ ਦੀ ਉਮਰ ਹੈ, ਮਸ਼ੀਨ ਹੀ ਹੈ, ਇਹਦੀ ਉਮਰ ਹੈ, ਰੂਹ ਦੀ ਕੀ ਉਮਰ ਹੈ, ਪਤਾ ਨਹੀਂ ਕਿੰਨੀਆਂ ਸਦੀਆਂ ਤੋਂ ਚੱਲੀ ਆ ਰਹੀ। ਅਤੇ ਜਿਵੇਂ ਤੁਸੀਂ ਨਾ ਰੱਬ ਦੀ ਇੰਨੀ ਬੰਦਗੀ ਕਰਦੇ ਹੋ, ਕਦੇ ਗਿਲਾ ਕਰਦੇ ਹੋ ਫਿਰ ਰੱਬ ਨਾਲ? ਕਦੇ ਗੁੱਸਾ ਵੀ ਆਉਂਦਾ? ਕਿਉਂਕਿ ਆਉਂਦਾ, ਬਹੁਤ ਆਉਂਦਾ, ਮਾਂ ਪਿਓ ਨਾਲ ਤੁਸੀਂ ਵੀ ਗੁੱਸਾ ਕਰਦੇ ਹੋ। ਹਾਂ, ਅਤੇ ਉਹ ਮਾਂ ਪਿਓ ਹੀ ਨੇ ਸਾਡੇ, ਰੀਅਲ ਤਾਂ ਉਹੀ ਨੇ ਨਾ, ਰੀਅਲ ਤਾਂ ਉਹਦੀ ਹਾਂ ਮੈਂ, ਇਹ ਸਰੀਰ ਮਾਂ ਬਾਪ ਦਾ ਹੈ, ਮੇਰੀ ਰੂਹ ਉਹਦੀ ਹੈ, ਉਸ ਅਕਾਲ ਪੁਰਖ ਦੀ ਹੈ, ਉਹਨੇ ਉਹਦੇ ਕੋਲ ਹੀ ਜਾਣਾ ਵਾਪਸ। ਅਤੇ ਮੈਂ ਕਰਨੀ ਆ, ਕਈ ਵਾਰ ਕਰਨੀ ਆ, ਕੀ ਹੈ ਬਾਬਾ ਜੀ ਕੀ ਚਾਹੁੰਦੇ ਕਿ ਹੋ ਤੁਸੀਂ? ਮੈਂ ਤਾਂ ਕਈ ਵਾਰ, ਮੈਂ ਤਾਂ ਬਹੁਤ ਡਾਂਟ ਵੀ ਦਿੰਦੀ ਹਾਂ ਉਹਨਾਂ ਨੂੰ, ਮੈਂ ਤਾਂ ਬਹੁਤ ਬੋਲਦਾ, ਮੈਂ ਬਾਬਾ ਜੀ ਚਾਹੁੰਦੇ ਕਿ ਹੋ ਯਾਰ ਤੁਸੀਂ ਕਰ ਲਓ, ਆਈ ਡੋਂਟ ਸੇ ਲਾਈਕ ਇੱਦਾਂ ਕਰਕੇ, ਮੈਂ ਬੋਲੇ ਬਾਬਾ ਜੀ ਇਫ ਯੂ ਵਾਂਟ ਕਿ ਮੀ ਟੂ ਡਾਈ ਨਾ, ਲੈ ਲਓ ਭਰਾ ਤੁਸੀਂ ਕਰ ਲਓ, ਬਟ ਇੰਨਾ ਦੁੱਖ ਨਾ ਦਿਓ, ਤੁਸੀਂ ਬੈਕ ਟੂ ਬੈਕ ਦੇ ਰਹੇ ਹੋ, 4 ਸਾਲ ਤੋਂ ਤੁਸੀਂ ਮੇਰਾ ਘਰ ਖਤਮ ਕਰਤਾ ਹੈ, ਸਭ ਕਰਤਾ, ਇੰਨੀ ਸਾਰੀ ਸਟਰਗਲਸ ਆ ਰਹੀਆਂ ਨੇ, ਮੈਨੂੰ ਕੋਈ ਇਨਸਾਨ ਸਮਝ ਨਹੀਂ ਆ ਰਿਹਾ, ਮੈਂ ਕੀ ਕਰਾਂ? ਸੋ ਸਮਟਾਈਮ ਹੁੰਦਾ ਹੈ। ਲੇਕਿਨ ਹੁਣ ਕਮਲ ਜ਼ਿੰਦਗੀ ਦੇ ਉਸ ਪੜਾਅ ਦੇ ਵਿੱਚ ਆ ਚੁੱਕੀ ਜਦੋਂ ਜ਼ਿੰਦਗੀ ਦੇ ਵਿੱਚ ਸਭ ਖਤਮ ਹੋ ਚੁੱਕਿਆ ਅਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀ, ਬਟ ਕਿਤੇ ਡਰ ਲੱਗਦਾ ਕਿ ਇਹ ਮੇਰੇ ਕੋਲ ਜੀਵਨ ਸਾਥੀ ਚੁਣਨ ਦੇ ਵਿੱਚ ਗਲਤੀ ਨਾ ਹੋ ਜਾਵੇ? ਕਿਉਂਕਿ ਇੱਕ ਪਿਓ ਹੁੰਦਾ ਜਿਹੜਾ ਪਹਿਲਾਂ ਜਾਂਦਾ ਹੈ ਆਪਣੀ ਧੀ ਲਈ ਘਰ ਬਾਰ ਦੇਖ ਕੇ ਆਉਂਦਾ,
भरा होंगे वो सारे मुंडे की ना इंक्वायरी करता कि हाए मैं अपनी जिंदगी की अपनी कीमती चीज़ ना उस मुंडे के हाथ फड़ा देनी हाँ तो कितने कोई गलती मेरे को ना हो जाए। बट हूँ मैं लगता कमल ही माँ है, कमल ही प्यो है, वही भरा है, उन्हें ही सब कुछ करना। तो कभी इधर डर लगता बहुत लगता है समटाइम, क्योंकि देखो की होंगे ना हूँ जिम्मे घर के रिश्ते ही लग रहे से आ रहे हैं उन्होंने कॉन्टैक्ट कर रहे हैं। मैं ये कहनी है कि स्टार्टिंग च सारे तुम अपना अच्छा अच्छा फेस दसन गए वेरी गुड, कोई दसेगा मैं बुरा बुरा है या मेरे, मैं सबको कह दें मैं एंगर मैनेजमेंट है, मैं मैनेजमेंट है, मैं एंगर इशूज है, मैं ना लोभ है ना मोह है ना किसी से वो चीज़ है ना मैं किसी के प्रति मैं कोई लस्ट है ना कुछ है, मैं है एंगर इशूज ने मैं मुँह तो कह दिनी आई एम लाइक दैट, तो मैं इदा ही हाँ। और मैं मतलब घर मैं कोई मेकअप वेकअप कुछ नहीं करती, नॉर्मल रहनी है, पजामे टी शर्ट शॉर्ट पाई होंगी घर रहने में, मेरे शूट नहीं है 15 दिन, अगर शूट ने तो 15 दिन मैं फ्री, घर सारा दिन मैं पाठ कर रही कर रही या लिखती रहनी हूँ मेरी सैकेंड बुक आने वाली है। हाँ तो मैं ये चाहिए एक बंदा मिले मैं मेरी जिंदगी दे जो मैं समझे अंडरस्टैंड करे मैं बदलन की कोशिश ना करे, मेरा बदले तो मेरा गुस्सा बदल दे, मेरा गुस्सा शांत कर दे, ठीक है राइट, तो तुम्हें एक्सैप्ट करे जिदा हो तुम उदा एक्सैप्ट करो, ठीक है। मैं एक अच्छी मैं बिल्कुल अपनी मम्मी जैसी हूँ, मैं वधिया कुकिंग करनी हाँ, मैं घर अच्छा मैनेज करके रखनी हाँ, मैं हर चीज़ मैं एक जो एकदम मैं मेरे फ्रेंड सारे कहते कमल तू ना गर्लफ्रेंड नहीं तू वाइफ मटीरियल, परफेक्ट वाइफ, सारे मैं यही कहते तू वाइफ मटीरियल है, किन्ना गुरबानी बंदगी ना अज कुड़ी जुड़ी हुई है, कौन जुड़ता है जिन्हों कंठ याद हो सारा कुछ नहीं जुड़ता, तो वो मेरे वो है ना मैं ये चीज़ चाहिए है कि वो बंदा मैं समझे अंडरस्टैंड करे तो नाल मेरा ठीक है आप दोनों एक दूजे ना रहिए ना जिते कमियां ने वो बदली है ना कि अच्छाई नू बदल दे। हाँ मैं तो उदे सवेरे 5-6 बजे उठ जानी हूँ जिन्नी उस अकाल पुरख ने बख्शी है ना मैं एक बेस्ट डॉटर रही हूँ, मेरी मम्मी पूरी हुई ही मेरे पूरे पिंडा दे जिन्हें भी लोग आए हैं ना 29 पिंडिया के लोगों ने कि सिर पर हाथ रख के किया बेटा ऐसे धी वास्ते ना सो पुत्र करवाना है, बहुत मान है तू बहुत नाम कमाया बेटा, वो चीज़ लिए मैं हमेशा एक अच्छी डॉटर रही हूँ, अच्छी भैन रही हूँ, अच्छी इंसान रही हूँ, अच्छी मॉडल रही हूँ, अच्छी एक्टर भी शायद बन जाऊंगी, तो मैं एक अच्छी वाइफ और एक अच्छी नूंह भी बनना। क्या बात, मैं लगता जो सोच ऐसी हो ना तो परमात्मा ना खुल के दिता, मैं हमेशा जिंदगी मेजोरिटी ऑफ कुड़ियाँ कहें कि हमने उस घर में शादी करनी है जो जहाँ पे अकेला अकेला लड़का हो, तो मैंने निके होंगे तो अपनी मम्मी ने एक चीज़ कही मम्मी उस घर से ब्याह करना जितने बहुत सारे जी होने, मैंने पूछना क्यों, मैं कहना जी या ना तो जी लगना जॉब चल जाएगा घर कि गल कर लेंगे है ना, मैं भांडे खड़कते चंगे लगते नहीं भांडे हो गए तो खड़कन गए ना जब है ही नहीं तो खड़कन गए भी, सो लाइक मतलब कुछ कुड़िया होंगे ने जिन्हों ना लोग ਲੋਕਾਂ ਨਾਲੋਂ ਘਰ ਦੇ ਪਸੰਦ ਹੁੰਦੇ ਨੇ ਤੇ ਕੁਝ ਕੁੜੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਲੋਕ ਜ਼ਿਆਦਾ ਪਸੰਦ ਹੁੰਦੇ ਨੇ ਘਰ ਦੇ, ਮੈਂ ਤਾਂ ਬਹੁਤ ਆਪਣੇ 4 ਸਾਲ ਹੋ ਗਏ ਨੇ ਮਾਂ-ਬਾਪ ਦੇ ਬਿਨਾਂ ਰਹਿੰਦੀ, ਹਾਂ ਤੇ ਮੈਨੂੰ ਮਾਂ-ਬਾਪ ਚਾਹੀਦੇ ਨੇ, ਮੈਨੂੰ ਜੇਠ ਚਾਹੀਦਾ ਜੇਠਾਨੀ ਚਾਹੀਦੀ ਹੈ, ਹਾਂ ਉਹਨਾਂ ਨਾਲ ਮੇਰਾ ਵੱਡਾ ਭਰਾ ਨਹੀਂ ਹੈ ਤਾਂ ਮੈਂ ਮਿਸ ਕਰਨੀ ਹੈ ਵੱਡੇ ਭਰਾ ਨੂੰ, ਦੇਖੋ ਮੈਨੂੰ ਇਹ ਲੱਗਦਾ ਨਾ ਜੇਠ ਦਾ ਹੋਣਾ ਵੀ ਘਰੇ ਬਹੁਤ ਜ਼ਰੂਰੀ ਹੁੰਦਾ। ਕੀ ਬਾਤ, ਕਿਉਂਕਿ ਦੇਖੋ ਮੇਰੇ ਦਾਦੂ ਜਿਵੇਂ ਸੀਗੇ ਹੈ ਨਾ ਅਤੇ ਦਾਦੂ ਦੇ ਬਾਅਦ ਡੈਡੀ ਮੇਰੇ ਵੱਡੇ ਸੀਗੇ, ਤੂੰ ਜਿੰਨੇ ਮੇਰੇ 6 ਚਾਚੇ ਨੇ ਉਹ ਸਭ ਨੇ ਆਪਣੇ ਬੱਚਿਆਂ ਨੂੰ ਜੇ ਪੜ੍ਹਾਈ ਕਰਵਾਉਣੀ ਹੈ ਜੇ ਵਿਆਹ ਕਰਾਉਣਾ ਜਾਂ ਘਰ ਕੁਛ ਗੱਡੀ ਖਰੀਦਣੀ ਪਹਿਲੇ ਪਾਪਾ ਨੂੰ ਪੁੱਛਦੇ ਆ। ਕੀ ਬਾਤ, ਤੇ ਪਾਪਾ ਦਾ ਇੱਕ ਸੀਗਾ ਉਹਨਾਂ ਨੂੰ ਇਹ ਕਿ ਮੇਰਾ ਸਾਡਾ ਵੱਡਾ ਭਰਾ ਬੈਠਾ ਹੈ ਵੱਡਾ ਮੇਰਾ ਸਾਡਾ ਪਿਓ ਬੈਠਾ ਹੈ ਅਤੇ ਇੱਕ ਡਰ ਹੁਣ ਇਹ ਦੀਦੀ ਦਾ ਦੇਖ ਲਓ ਭੈਣ ਦਾ ਜੇਠ ਹੈ ਅਤੇ ਭੈਣ ਨੂੰ ਪੂਰਾ ਐਵੇਂ ਹੈ ਕਿ ਘਰ ਦੇ ਪੂਰਾ ਮੰਮੀ ਉਹਨਾਂ ਸੱਸ ਸਹੁਰਾ ਨਹੀਂ ਰਹੇ ਤੋ ਘਰ ਪੂਰਾ ਮੈਨੇਜ ਕੀਤਾ ਹੋਇਆ ਇੰਨੀ ਜ਼ਮੀਨਾਂ ਨੇ ਉਹਨਾਂ ਦੀ 7-8 ਏਕੜ ਜ਼ਮੀਨਾਂ ਨੇ ਉਹ ਸਾਰਾ ਦਾ ਬਿਓਰਾ ਇਹ ਉਹ ਕੋਈ ਬੇਵਕੂਫ ਨਹੀਂ ਬਣਾ ਸਕਦਾ ਕੋਈ ਇਹ ਕਰੇਗਾ ਸੋ ਵੱਡੇ ਭਰਾ ਦਾ ਹੋਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ ਉਹ ਚਾਹੇ ਤੁਹਾਡਾ ਜੇਠ ਵੀ ਭਰਾ ਹੀ ਹੁੰਦਾ ਦਿਓਰ ਵੀ ਭਰਾ ਹੁੰਦਾ ਦਿਓਰ ਵੀ ਪਰ ਦਿਓਰ ਇੱਕ ਦੋਸਤਾਂ ਵਾਂਗੂ ਪੁੱਤਾਂ ਵਾਂਗੂ ਹੋ ਜਾਂਦਾ ਪੁੱਤਾਂ ਵਾਂਗੂ ਪਰ ਮੈਨੂੰ ਲੱਗਦਾ ਕਿ ਨਾ ਕੁਛ ਗੱਲਾਂ ਜ਼ਿੰਦਗੀ ਦੇ ਵਿੱਚ ਐਸੀਆਂ ਹੁੰਦੀਆਂ ਨੇ ਜਿਹੜੀ ਤੁਸੀਂ ਆਪਣੇ ਪਾਰਟਨਰ ਨਾਲ ਨਹੀਂ ਕਰ ਸਕਦੇ ਤੁਸੀਂ ਆਪਣੇ ਜੇਠ ਨਾਲ ਕਰ ਸਕਦੇ ਹੋ ਆਪਣੇ ਦੇਵਾ ਨਾਲ ਕਰ ਸਕਦੇ ਹੋ ਆਪਣੇ ਨਨਾਣ ਨਾਲ ਕਰ ਸਕਦੇ ਭਾਬੀਆਂ ਨਾਲ ਮੈਨੂੰ ਤਾਂ ਨਨਾਣ ਦਾ ਬੋਝ ਹੋ ਗਿਆ ਯਾਰ ਆਈ ਜਸਟ ਵਾਂਟ ਮਾਈ ਨਨਾਣ ਹੋਏ ਮੇਰੇ ਘਰੇ ਸੋ ਮੈਂ ਉਹਨਾਂ ਨਾਲ ਬਹੁਤ ਸਾਰੀ ਗੱਲਾਂ ਕਰਾਂ ਡਰੈਸਿਸ ਐਕਸਚੇਂਜ ਕਰਾਂ ਸੀਰੀਅਸਲੀ ਬਟ ਇਹ ਕਿ ਕੋਈ ਵਿਰਲਾ ਹੀ ਹੁੰਦਾ ਜਿਹੜਾ ਇਹ ਸੋਚ ਰਿਹਾ ਤੇ ਮੇਰਾ ਤਾਂ ਹੈ ਮੈਂ ਇਹ ਚੀਜ਼ ਬਿਲੀਵ ਕਰਦੀ ਹਾਂ ਪਹਿਲਾਂ ਜਦੋਂ ਕੁੜੀ ਲਈ ਮੁੰਡਾ ਲੱਭਦੇ ਸੀ ਨਾ ਤੇ ਕਦੀ ਇਕੱਲੇ ਮੁੰਡੇ ਨਾਲ ਵਿਆਹ ਨਹੀਂ ਕਰਦੇ ਸੀ ਕੁੜੀ ਦਾ
ਕਹਿੰਦੇ ਸੀ ਯਾਰ ਪਰਿਵਾਰ ਹੋਣਾ ਚਾਹੀਦਾ, ਘਰ ਕੁੜੀ ਦੀ ਜ਼ਿੰਮੇਵਾਰੀ ਆ ਜਾਣੀ ਹੈ, ਕੁੜੀ ਤੇ ਜ਼ਿੰਮੇਵਾਰੀ ਵੀ ਆ ਜਾਣੀ ਹੈ, ਨਾਲ ਇਹ ਵੀ ਪਰਸਪੈਕਟਿਵ ਹੁੰਦਾ ਸੀ ਕਿ ਕੱਲ ਨੂੰ ਯਾਰ ਕੋਈ ਸੁੱਖ ਦੁੱਖ ਹੋਏਗਾ ਤੇ ਮੁੰਡਾ ਜੇ ਤੰਗ ਵੀ ਕਰੇਗਾ ਤੇ ਕੁੜੀ ਦੇ ਨਾਲ ਖੜੇ ਕੌਣ ਹੋਏਗਾ, ਤੇ ਕੱਲੇ ਮੁੰਡੇ ਨਾਲ ਕੁੜੀ ਨਹੀਂ ਵਿਆਹੁੰਦੇ ਸੀਗੇ, ਤੇ ਅੱਜ ਕੱਲ ਕੁੜੀਆਂ ਦੇ ਮਾਪਿਆਂ ਦੀ ਕੰਡੀਸ਼ਨ ਹੁੰਦੀ ਹੈ ਕਿ ਅਸੀਂ ਕੱਲੇ ਮੁੰਡੇ ਨਾਲ ਕੁੜੀ ਵਿਆਹਣੀ ਹੈ, ਨਾ ਦਰਾਣੀ ਹੋਣੀ ਚਾਹੀਦੀ ਹੈ, ਨਾ ਜੇਠ ਹੋਣਾ ਚਾਹੀਦਾ, ਨਾ ਨਨਾਣ ਹੋਣੀ ਚਾਹੀਦੀ ਆ। ਤੇ ਇੱਕ ਇਹ ਵੀ ਗੱਲ ਕੁੜੀਆਂ ਨੇ ਕੱਢੀ ਕਿ ਸੱਸ ਹੋਵੇ ਤੇ ਚੰਗੀ ਹੋਵੇ, ਨਹੀਂ ਤੇ ਕੰਧ ਤੇ ਟੰਗੀ ਹੋਵੇ, ਬਟ ਇਹ ਮੈਨੂੰ ਲੱਗਦਾ ਕਿ ਇਹ ਕ੍ਰਾਈਟੀਰੀਆ, ਇਹ ਸੋਚ ਜਿਹੜੇ ਮਾਂ ਪਿਓ ਆਪਣੇ ਕੁੜੀਆਂ ਦੇ ਦਿਮਾਗ 'ਚ ਪਾਉਂਦੇ ਨੇ ਕਿ ਉਹ ਭੁੱਲ ਜਾਂਦੇ ਨੇ ਕਿ ਅਸੀਂ ਆਪਣਾ ਪੁੱਤ ਵਿਆਹਣਾ ਆ। ਸੋ ਲਾਈਕ ਸੁਸਾਇਟੀ ਦਾ ਕਿੰਨਾ ਬਦਲਾਅ ਹੈ। ਜਿਹੜੀ ਇਹ ਚੀਜ਼ ਤੁਸੀਂ ਕਰ ਰਹੇ ਹੋ ਨਾ, ਜਿਹੜੀਆਂ ਮਾਵਾਂ ਮਾਵਾਂ ਵਿਆਹ ਤੋਂ ਬਾਅਦ ਆਪਣੇ ਧੀ ਨਾਲ ਸੰਪਰਕ ਡੇਲੀ 24 ਘੰਟੇ ਕੀ ਖਾਧਾ ਕੀ ਪੀਤਾ, ਨਹੀਂ ਉਹ ਬੰਦ ਹੋ ਜਾਣਾ ਚਾਹੀਦਾ। ਦੇਖੋ ਮਾਵਾਂ ਹੀ ਐਕਚੁਅਲੀ ਚਾਹੁੰਦੇ ਤੇ ਕੁੜੀ ਦਾ ਘਰ ਵਸਾ ਦੇਣ ਤੇ ਕੁੜੀ ਦਾ ਘਰ ਉਜਾੜ ਦੇ, ਬਿਲਕੁਲ ਇਹ ਸੱਚ ਹੈ, ਸੱਚ ਹੈ, ਹੈ ਨਾ। ਅਸੀਂ ਆਪਣੇ ਅੱਖਾਂ ਨਾਲ ਦੇਖਿਆ, ਮੇਰੀ ਭਰਜਾਈ ਦਾ ਮਤਲਬ ਸੋਰੀ ਟੂ ਸੇ ਕਹਿ ਨਾ, ਉਹਦੀ ਮਾਂ ਦਾ ਬਹੁਤ ਇੰਟਰਫੇਰੈਂਸ ਹੈ ਉਹਦੀ ਲਾਈਫ ਦੇ ਵਿੱਚ, ਉਹ ਸਾਰਾ ਦਿਨ ਇਕੱਲੀ ਇਕੱਲੀ ਕੁੜੀ, ਉਹ ਸਾਰਾ ਦਿਨ ਉਹਦੇ ਨਾਲ ਫੋਨ ਤੇ ਇਹ ਉਹ ਕਰਕੇ, 6 ਮਹੀਨੇ ਬਾਅਦ ਉਹ ਕਹਿੰਦੀ ਮੈਨੂੰ ਅਲੱਗ ਘਰ ਚਾਹੀਦਾ, ਤੇ ਡੈਡੀ ਕਹਿੰਦੇ ਬੇਟਾ ਠੀਕ ਹੈ, ਇਟਸ ਓਕੇ ਜਾਓ, ਵੈਸੇ ਵੀ ਤੂੰ ਫੌਜਰ ਨੇ 10 ਮਹੀਨੇ ਕੋਈ ਗੱਲ ਨਹੀਂ, ਲੈ ਦੇ ਇਹਨੂੰ ਘਰ, ਤਾਂ ਉਹ ਠੀਕ ਹੈ, ਉਹਨੇ ਆਪਣੇ ਮਾਂ ਬਾਪ ਰੱਖੇ, ਠੀਕ ਹੈ, ਕਿਸੇ ਦੀ ਤਾਂ ਸੇਵਾ ਕਰ ਰਹੀ ਹੈ ਨਾ, ਅਸੀਂ ਕਿਸੇ ਦੀ ਤਾਂ ਕਰ ਰਹੀ ਹੈ ਤਾਂ ਕਰੇ। ਤਾਂ ਉਹ ਮੇਰੇ ਘਰਦਿਆਂ ਤਾਂ ਬਿਲਕੁਲ ਕਲੀਅਰ ਹੈ, ਬੇਟਾ ਬਹੁਤ ਬੁਰਾ ਹੋਏ ਇਸ ਨਾਲ ਅੱਛਾ ਬੁਰਾ ਕਰ ਲਓ, ਫੈਮਿਲੀ ਤੋਂ ਅਲੱਗ ਹੋਣਾ ਵੀ ਬੁਰੀ ਗੱਲ ਹੀ ਹੈ, ਤੇ ਬਹੁਤ ਬੁਰਾ ਹੋ ਜਾਏ ਕਿਉਂਕਿ ਲੜਾਈ ਕਲੇਸ਼ ਨਾਲ ਰਿਸ਼ਤੇ 'ਚ ਤੰਦਾ ਆ ਜਾਣ ਨਾ, ਤਾਂ ਬੈਟਰ ਹੈ ਅਲੱਗ ਹੋ ਜਾ, ਕੋਈ ਗੱਲ ਨਹੀਂ, ਤੂੰ ਚਲਾ ਜਾ, ਕੋਈ ਗੱਲ ਨਹੀਂ ਬੇਟਾ, ਠੀਕ ਹੈ। ਤਾਂ ਉਹ ਚੀਜ਼ਾਂ ਹੋਣੀਆਂ ਜਿਹਦੇ ਮਾਂ ਘਰ ਅੱਜ ਕੱਲ੍ਹ ਨਹੀਂ ਵਸਣ ਦਿੰਦੀਆਂ, ਸੱਚੀ ਗੱਲ ਹੈ ਇਹ, ਕਿਉਂਕਿ ਉਹ ਬੜਾ ਉਂਗਲੀਆਂ ਕਰਦੀਆਂ ਨੇ, ਠੀਕ ਹੈ, ਉਹ ਨੂੰਹਾਂ ਨੂੰ ਤਾਂ ਨਚਾਣਗੀਆਂ, ਅਤੇ ਇੱਦਾਂ ਇਹ ਬਹੁਤ ਸਾਰੇ ਬਹੁਤ ਘਰਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਅਤੇ ਮੈਂ ਇਹੀ ਕਹਿੰਦੀ ਹਾਂ ਸਾਰਿਆਂ ਨੂੰ ਕਿ ਜਦੋਂ ਮੈਂ ਵਿਆਹ ਲਿਆ ਉਹ ਮੈਂ ਗੁਰੂ ਦੇ ਸਾਹਿਬ ਦੇ ਸਾਹਮਣੇ ਲਾਵਾਂ ਲੈ ਲਈਆਂ, ਮੈਂ ਬੋਲਤਾ ਕਿ ਮੈਂ ਇਹਦੀ ਹਾਂ, ਇਹ ਮੇਰਾ, ਤਾਂ ਉੱਥੇ ਮੈਂ ਉਹਦੀ ਫੈਮਿਲੀ ਨਾਲ ਵੀ ਵਿਆਹਣਗੀ ਹਾਂ, ਬਿਲਕੁਲ, ਕਿ ਹੁਣ ਉਹਦੇ ਮਾਂ ਬਾਪ ਮੇਰੇ ਨੇ, ਕੁੜੀਆਂ ਦੇ 2 ਮਾਂ ਬਾਪ ਹੁੰਦੇ ਨੇ ਅਤੇ 2 ਹੀ ਭਰਾ ਭੈਣ ਹੁੰਦੇ ਨੇ, ਤਾਂ ਉਹ ਮੇਰੇ ਮਾਂ ਬਾਪ ਨੇ ਹੁਣ, ਅਤੇ ਮੈਂ ਜਿੱਦਾਂ ਆਪਣੇ ਮਾਂ ਬਾਪ ਨੂੰ ਰੱਖਿਆ ਮੈਂ ਉਹਨਾਂ ਨੂੰ ਰੱਖਾਂਗੀ, ਬਿਲਕੁਲ। ਜੇ ਉਹ ਬੁਰਾ ਬੋਲਦੇ ਨੇ ਕੀ ਬੁਰਾ ਬੋਲਣਗੇ, ਮੈਨੂੰ ਨੋਰਮਲੀ ਦੱਸੋ, ਜੇ ਮੈਂ ਲੇਟ ਉੱਠੀ ਤਾਂ ਡਾਂਟਣਗੇ, ਹਾਂ 2 ਦਿਨ 3 ਦਿਨ ਬਾਅਦ ਡਾਂਟਣਗੇ ਕਿ ਬੇਟਾ ਜੀ ਜਲਦੀ ਉੱਠ ਜਾਇਆ ਕਰੋ, ਇਹ ਹੀ ਕਹਿਣਗੇ ਜ਼ਿਆਦਾ ਤੋਂ ਜ਼ਿਆਦਾ। ਖਾਣਾ 'ਚ ਵੈਸੇ ਤਾਂ ਆਮ ਦਾ ਬੈਸਟ ਕੁੱਕ ਇਨ ਦਿਸ ਵਰਲਡ, ਬਟ ਸਟਿਲ ਅਗਰ ਉਹਨਾਂ ਨੇ ਮੇਰੀ ਸੱਸ ਨੇ ਉਂਗਲੀ ਕਰਨੀ ਹੈ ਕਿ ਮੈਂ ਬੋਲਣਾ ਠੀਕ ਹੈ ਜੀ ਤੁਸੀਂ ਦੱਸ ਦਿਓ ਜ਼ਿਆਦਾ ਨਾ, ਕੀ ਕਹਿਣਗੇ ਜ਼ਿਆਦਾ ਤੋਂ ਜ਼ਿਆਦਾ, ਕੀ ਕਹਿਣਗੇ। ਉਹ ਹੀ ਪਰ ਮੈਨੂੰ ਲੱਗਦਾ ਅੱਜ ਕੱਲ੍ਹ ਨਾ ਮਦਰ ਇਨ ਲਾਜ਼ ਇੰਨੀਆਂ ਕੂਲ ਨੇ ਨਾ, ਉਹਨਾਂ ਨੂੰ ਨੂੰਹ ਦਾ ਇੰਨਾ ਚਾਅ ਆ ਨਾ, ਇੰਨਾ ਚਾਅ, ਉਹ ਆਪਣੀ ਜ਼ਿੰਦਗੀ ਦੀ ਸਾਰੀ ਪੂੰਜੀ ਨੂੰਹਾਂ ਨੂੰ ਦੇ ਛੱਡਦੀਆਂ ਨੇ। ਘਰ ਆਉਂਦੀਆਂ ਨੂੰ ਜੇ ਆਂਢੀ ਗੁਆਂਢੀ ਵੀ ਕਹਿਣਗੇ ਨਾ ਭੈਣ ਜੀ ਹੁਣ ਆਪਣੇ ਨੂੰਹ ਨੂੰ ਚੌਂਕੇ ਚਾੜੋ, ਤੂੰ ਕਹਿਣ ਕਿ ਨਹੀਂ ਯਾਰ ਪੂਰੀ ਉਮਰ ਇਹਨਾਂ ਨੇ ਕੰਮ ਹੀ ਕਰਨਾ, ਪੂਰੀ ਉਮਰ ਰੋਟੀਆਂ ਹੀ ਬਣਾਉਣੀਆਂ, ਘਰ ਲੈਂਦੋ ਐਸ਼। ਪਰ ਮੈਨੂੰ ਲੱਗਦਾ ਕਿ ਸੱਸਾਂ ਇੰਨੀਆਂ ਕੂਲ ਹੋ ਚੁੱਕੀਆਂ ਜਾਂ ਉਹਨਾਂ ਨੇ ਜਿਹੜੀਆਂ ਆਪਣੀ ਲਾਈਫ ਦੇ ਵਿੱਚ ਸਟਰਗਲਸ ਦੇਖੀਆਂ, ਰਿਲੇਸ਼ਨਸ਼ਿਪਸ ਦੇ ਵਿੱਚ ਜੋ ਸਟਰਗਲਸ ਦੇਖੀਆਂ, ਉਹ ਚਾਹੁੰਦੀਆਂ ਸੀਗੀਆਂ ਕਿ ਯਾਰ ਸਾਡੀਆਂ ਨੂੰਹਾਂ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ, ਅਤੇ ਜਿੰਨਾ ਉਹਨਾਂ ਨੇ ਆਪਣੀਆਂ ਨੂੰਹਾਂ ਨੂੰ ਪਲਕਾਂ 'ਤੇ ਬਿਠਾ ਕੇ ਰੱਖਿਆ, ਉਨਾ ਹੀ ਨੂੰਹਾਂ ਨੇ ਉਹਨਾਂ ਦਾ ਬੜਾ ਗਰਕਾ, ਉਹ ਜ਼ਿਆਦਾ ਫਰੀਡਮ ਵੀ ਮੈਨੂੰ ਲੱਗਦਾ, ਆਜ਼ਾਦੀ ਬਹੁਤ ਜ਼ਿਆਦਾ ਗਲਤ ਹੋ ਜਾਂਦੀ ਹੈ, ਜੇ ਸੱਚ ਹੈ। ਮੈਂ ਐਸੀਆਂ ਕੁੜੀਆਂ ਦੇਖੀਆਂ ਨੇ ਜੇ ਕਿਸੇ ਸੱਸ ਨੇ ਇਹ ਵੀ ਕਹਿ ਦਿੱਤਾ ਨਾ ਯਾਰ ਲਾਈਫ ਦੇ ਵਿੱਚ ਬੇਟਾ ਹੁਣ ਤੁਹਾਡੀ ਜ਼ਿੰਦਗੀ ਇੰਨੀ ਸਮੂਦ ਹੋ ਗਈ ਹੈ, ਤੁਹਾਡੇ ਬੈਟਰ ਫਿਊਚਰ ਲਈ ਇਹ ਚੀਜ਼ ਹੋਣੀ ਚਾਹੀਦੀ ਆ, ਜਾਂ ਤੁਸੀਂ ਹੁਣ ਆਪਣੀ ਲਾਈਫ ਨੂੰ ਅੱਗੇ ਕੰਟੀਨਿਊ ਕਰੋ, ਹਰ ਚੀਜ਼ ਹੈ, ਟੇਕ ਇਟ ਇਨ ਅ ਪੋਜ਼ਿਟਿਵ ਵੇ, ਜਾਂ ਇਹ ਬੇਟਾ ਇਹ ਕੰਮ ਇੱਦਾਂ ਹੁੰਦਾ। ਅਤੇ ਕੁੜੀਆਂ ਮੂੰਹ ਤਾਂ ਕਹਿੰਦੀ ਨੇ ਆਪ ਕੌਣ ਹੁੰਦੀ ਹੈ ਬੋਲਣ ਵਾਲੀ, ਮੈਨੂੰ ਇਹ ਚੀਜ਼ ਸਮਝ ਨਹੀਂ ਆਉਂਦੀ ਕਿ ਮਾਮਾ ਸਿਖਾਉਂਦੀਆਂ ਨਹੀਂ ਉਹਨਾਂ ਦੀਆਂ ਕੀ ਹੈ, ਤੁਸੀਂ ਜਿਸ ਘਰੇ ਚੱਲੇ ਹੋ ਉਹਨਾਂ ਦੇ ਇੰਦਰ ਐਵਰੀਥਿੰਗ ਇਜ਼ ਲਾਈਕ ਆਈ ਗੈਸ ਅਪਬ੍ਰਿੰਗਿੰਗ ਅਪਬ੍ਰਿੰਗਿੰਗ। ਮੈਂ ਹੁਣੇ ਨਾ ਰੀਸੈਂਟਲੀ ਮੇਰੇ ਦੀਦੀ ਦੇ ਬੇਟੇ ਦਾ ਬਰਥਡੇ ਸੀਗਾ, ਇਜ਼ ਜਸਟ 7 ਈਅਰਸ ਓਲਡ ਏਕਮ, ਅਤੇ ਏਕਮ ਅਸੀਂ ਨਾ ਜੀਜੂ ਮੈਂ ਦੀਦੀ ਅਤੇ ਮੰਨਤ ਆਪਾਂ ਜਾ ਰਹੇ ਹਾਂ ਹਲਦਵਾਨੀ ਦੀ ਤਰ੍ਹਾਂ, ਅਤੇ ਰਸਤੇ ਦੇ ਵਿੱਚ ਜਾਂਦੇ ਆ ਨਾ ਅਤੇ ਇੱਕ ਐਂਬੂਲੈਂਸ ਨਿਕਲੀ ਹੈ, ਬਹੁਤ ਛੋਟਾ ਜਿਹਾ ਰੋਡ ਸੀਗਾ, ਕਹਿੰਦਾ ਮੇਰਾ ਹੱਥ ਫੜ ਕੇ, ਮਾਸੀ ਜੀ ਵਾਹਿਗੁਰੂ ਜੀ ਮੇਰ ਕਰਨ ਜੋ ਵੀ ਹੋਏ ਅੰਦਰ, ਇਹ ਕਿਸੇ ਨੇ ਸਿਖਾਇਆ ਨਹੀਂ ਹੈ, ਇਹ ਮੇਰੀ ਦੀਦੀ ਜਾਂ ਜੀਜੇ ਨੇ ਸਿਖਾਇਆ ਨੇ, ਇਹ ਉਹਨਾਂ ਦੇ ਖੂਨ 'ਚ ਹੈ, ਕਿਉਂਕਿ ਮੇਰੀ ਭੈਣ ਦੂਜਿਆਂ ਦਾ ਦੁੱਖ ਨਹੀਂ ਦੇਖ ਸਕਦੀ, ਮੇਰਾ ਜੀਜਾ ਦੂਜਿਆਂ ਦਾ ਦੁੱਖ ਨਹੀਂ ਦੇਖ ਸਕਦਾ, ਇਹ ਜੀਨਸ ਤੁਹਾਡੇ ਅੰਦਰ ਆਉਂਦੇ ਹਨ, ਇਹ ਤੁਹਾਨੂੰ ਕੋਈ ਸਿਖਾਉਂਦਾ ਨਹੀਂ ਇਹ ਚੀਜ਼ਾਂ, ਇਨਸਾਨੀਅਤ ਕੋਈ ਕਿਸੇ ਨੂੰ ਟੀਚ ਨਹੀਂ ਕਰਦਾ, ਔਰ ਐਸਾ ਕੋਈ ਰੂਲ ਨਹੀਂ ਹੈ ਕਿ ਮਾਂ ਬਾਪ ਦੀ ਇੱਜ਼ਤ ਕਰਨਾ, ਬਟ ਆਪਾਂ ਕਰਨੇ ਕਿਉਂਕਿ ਸਾਡੇ ਅਸੀਂ ਦੇਖਿਆ ਆਪਾਂ ਹੈ, ਉਹ ਸਾਨੂੰ ਇਹ ਦਿਸ ਇਜ਼ ਲਾਈਕ ਦੈਨ ਵੀ ਐਕਸੈਪਟਡ, ਇਟਸ ਮੋਰਲ ਡਿਊਟੀ, ਬਟ ਦਿਸ ਇਜ਼ ਨੋਟ ਓਨਲੀ ਰੂਲ, ਬਟ ਇਹ ਤੁਹਾਡੇ ਅੰਦਰ ਜੀਨਸ ਦੇ ਹੁੰਦੇ। ਮੈਂ ਕੁੜੀਆਂ ਨੂੰ ਇਹ ਬੋਲਾਂਗੀ, ਫਿਰ ਇਹ ਆਪਣੇ ਮਾਂ ਬਾਪ ਦੇ ਸਾਹਮਣੇ ਵੀ ਜ਼ੁਬਾਨ ਖੋਲਦੀਆਂ ਹੋਣੀਆਂ, ਫਿਰ ਉੱਥੇ ਵੀ ਤਾੜ ਤਾੜ ਬੋਲਦੇ। ਬਿਲਕੁਲ ਬਿਲਕੁਲ, ਕਈ ਵਾਰੀ ਪਤਾ ਕੀ ਹੁੰਦਾ ਕਿ ਦੈਟ ਅਸੀਂ ਕੁੜੀਆਂ ਨਾ ਸੋਚਦੇ ਹਾਂ ਕਿ ਯਾਰ ਅਸੀਂ ਰਿਪਲਾਈ ਕਰ ਦਾਂਗੇ ਨਾ ਅਸੀਂ ਵੱਡੇ ਬਣ ਜਾਂਗੇ, ਬਟ ਅੱਜ ਵੀ ਅਸੀਂ ਉਸ ਮੋਰਲ ਵੈਲਿਊ ਨੂੰ ਫੋਲੋ ਕਰਦੇ ਹਾਂ ਕਿ ਜੇ ਸਾਡੇ ਪਿਓ ਨੇ ਸਾਡੇ ਭਰਾ ਨੇ
ਅਸੀਂ ਫਾਈਟ ਕਰਨਾ ਕਦੀ ਦੇਖਿਆ ਹੀ ਨਹੀਂ ਕਿ ਹਾਂ ਯਾਰ ਆਪਣੇ ਭੈਣ ਨਾਲ ਲੜਨਾ ਜਾਂ ਆਪਣੇ ਭਰਾ ਨਾਲ ਲੜਨਾ ਹੈ, ਪ੍ਰੋਪਰਟੀ ਦੀਆਂ ਮੰਗਾਂ ਕਰਨੀਆਂ, ਅਸੀਂ ਕਦੀ ਦੇਖਿਆ ਹੀ ਨਹੀਂ। ਜਿਨ੍ਹਾਂ ਨੇ ਦੇਖਿਆ ਹੁੰਦਾ ਬਚਪਨ ਦੇ ਵਿੱਚ ਕਿ ਜ਼ਮੀਨਾਂ ਦੇ ਰੌਲੇ ਪਏ ਨੇ, ਭਰਾ ਨੇ ਭਰਾ ਵੱਢ ਦਿੱਤਾ ਪ੍ਰੋਪਰਟੀ ਦੇ ਲਈ, ਉਹ ਗਾਂ ਉਹੀ ਕਰਦੇ ਨੇ ਕਿਉਂਕਿ ਉਹਨਾਂ ਨੇ ਦੇਖਿਆ ਆ, ਸ਼ਰੀਕਾ ਬਣਾ ਲੈਂਦੇ ਨੇ, ਸ਼ਰੀਕਾ ਬਣਾ। ਸਾਡੇ ਮੈਂ ਕਹਿੰਦੀ ਹਾਂ ਚਾਚੇ ਤਾਏ ਨਾਲ ਪਿੱਠ ਸੁਣ ਰਹੀ ਉਹਨਾਂ ਦੀ, ਮੇਰੇ ਭਰਾਵਾਂ ਦੀ, ਪਰਮਾਤਮਾ ਲੰਬੀਆਂ ਉਮਰਾਂ ਬਖਸ਼ਣ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਉਹਨਾਂ ਨੇ ਕਦੇ ਵੇਰਵਾ ਹੀ ਨਹੀਂ ਕੀਤਾ ਮੇਰੇ ਪਾਪਾ ਬਿਮਾਰ ਸੀਗੇ, ਇੱਕ ਮਿੰਟ ਜਾ ਕੇ ਇੱਥੇ ਦੀਦੀ ਤੁਸੀਂ ਘਰ ਤੁਸੀਂ ਪਾਠ ਕਰੋ, ਘਰ ਰਹੋ, ਖਾਣਾ ਵਾਣਾ ਦੇਖੋ ਤੁਸੀਂ, ਅਸੀਂ ਆਪਣੇ ਆਪ ਉਹਨਾਂ ਨੇ ਸਾਂਭ ਲਿਆ ਸਾਰਾ। ਫੋਨ ਕਰਦਾ ਕੌਣ? ਚਾਚੇ ਤਾਏ ਲੋਕ ਸ਼ਰੀਕ ਸਾਡੇ ਆਪਣੇ ਮਾਂ ਪਿਓ ਨੇ। ਅੱਜ ਚਾਚੀ ਚਾਰ ਫੋਨ ਕਰਦੀ ਹੈ ਦਿਨ ਦੇ ਵਿੱਚ ਕਿ ਪੁੱਤਰ ਖੋਟੀ ਖਾਧੀ ਹੈ, ਠੀਕ ਹੈ, ਸਭ ਕੁਛ ਠੀਕ ਹੈ। ਭਰਾ ਜਦੋਂ ਸਟੇਟਸ ਦੇਖਦਾ ਫੀਲ ਕਰਦਾ ਕਿ ਹਾਂ ਦੀਦੀ ਠੀਕ ਹੋ, ਸਭ ਠੀਕ ਹੈ, ਓਕੇ ਠੀਕ ਹੈ, ਪੁੱਛਦੇ ਰਹਿੰਦੇ ਨੇ। ਉਹ ਇਹ ਚੀਜ਼ ਉਹਨਾਂ ਨੂੰ ਵੀ ਪਤਾ, ਇੱਦਾਂ ਕਰਕੇ ਵੀ ਬਿਜ਼ੀ ਰਹਿੰਦੀ ਹੈ, ਫਿਰ ਵੀ ਦੇ ਜਸਟ ਆਸ ਕੇ ਇੱਦਾਂ ਹੈ। ਪਾਪਾ ਕਦੇ ਸ਼ਰੀਕਾ ਸਮਝਿਆ ਨਹੀਂ, ਹੁਣ ਵੀ ਪਾਪਾ ਹੋਰਾਂ ਦੇ ਜਾਣ ਤੋਂ ਬਾਅਦ ਮੈਂ ਕੁਛ ਆਪਣੀ ਪੈਰੈਂਟਲ ਪ੍ਰੋਪਰਟੀ ਦੇ ਵਿੱਚ ਕੋਈ ਹਿੱਸਾ ਨਹੀਂ ਮੈਨੂੰ ਚਾਹੀਦਾ। ਮੇਰੇ ਕੋਲ ਖੁਦ ਪਰਮਾਤਮਾ ਨੇ ਅੱਛਾ ਨਵਾਜ਼ਿਆ, ਮਾਂ ਬਾਪ ਨੇ ਇੰਨਾ ਪੜ੍ਹਾ ਲਿਖਾ ਕੇ ਇੰਨਾ ਕਾਬਿਲ ਬਣਾ ਤਾ, ਹੋਰ ਕੀ ਚਾਹੀਦਾ ਮੈਨੂੰ? ਬਟ ਅਪਬ੍ਰਿੰਗਿੰਗ, ਦਿਸ ਇਜ਼ ਵਾਟ ਅਪਬ੍ਰਿੰਗਿੰਗ ਇਜ਼। ਤੁਹਾਡੇ ਦਾਦੂ ਨੇ ਜੋ ਆਪਣੇ ਬੱਚਿਆਂ ਨੂੰ ਸਿਖਾਇਆ, ਉਹ ਬੱਚਿਆਂ ਨੇ ਵੇਖਿਆ ਗਾ, ਉਹਨਾਂ ਦੇ ਬੱਚਿਆਂ ਨੇ ਵੇਖਿਆ, ਦੈਟ ਅਪਬ੍ਰਿੰਗਿੰਗ ਦਾ ਹੀ ਸਾਰਾ ਖੇਲ ਹੈ। ਮੈਨੂੰ ਲੱਗਦਾ ਕਿ ਕਿਤਾਬਾਂ ਸਿਰਫ ਨਾ ਸਾਨੂੰ ਦੂਸਰਾ ਗਿਆਨ, ਸੋਸਾਇਟੀ ਸੰਸਾਰਿਕ ਗਿਆਨ ਦੇ ਸਕਦੀਆਂ ਨੇ, ਬਟ ਜ਼ਿੰਦਗੀ ਦੇ ਵਿੱਚ ਕਿਵੇਂ ਵਿਚਰਨਾ ਹੈ ਨਾ, ਉਹ ਗਿਆਨ ਮਾਂ ਦੀ ਕੁੱਖ 'ਚ ਹੀ ਮਿਲ ਜਾਂਦਾ ਹੈ, ਉਹ ਫੈਮਿਲੀ 'ਚ ਹੀ ਮਿਲਦਾ। ਮਾਵਾਂ ਜਿਹੜੀ ਹੁੰਦੀ ਨਾ, ਮੱਤਾਂ ਦਾ ਪਹਿਲਾ ਗਹਿਣਾ ਹੁੰਦੀ ਹੈ। ਹਾਂ, ਅਤੇ ਮਾਵਾਂ ਤੁਹਾਨੂੰ ਪਹਿਲੀ ਸਹੇਲੀ ਕੌਣ ਹੁੰਦੀ ਹੈ? ਮਾਂ ਹੁੰਦੀ ਹੈ, ਠੀਕ ਹੈ। ਮਾਂ ਨੇ ਤੁਹਾਨੂੰ ਸਿਖਾਉਣਾ। ਸਾਨੂੰ ਅੱਜ ਵੀ ਯਾਦ ਹੈ, ਮੈਂ ਹਾਂ 12 ਸਾਲ ਦੀ ਸੀਗੀ ਅਤੇ ਦੀਦੀ 15 ਈਅਰਸ ਦੀ ਸੀਗੀ, ਅਤੇ ਸਾਨੂੰ ਮੰਮੀ ਨੇ ਬਿਠਾ ਕੇ ਸਾਨੂੰ ਪੀਰੀਅਡ ਦੇ ਬਾਰੇ ਦੱਸਿਆ ਸੀ ਕਿ ਮੈਂ ਟਾਈਮ ਇਵੇਂ ਕਰਕੇ, ਸਾਰੇ ਮੰਮੀ ਨੇ ਸਿਖਾਏ ਸੀ ਸਾਨੂੰ। ਫਿਰ ਜਦੋਂ ਆਪਾਂ 17 ਸਾਲ ਦੇ ਹੋਏ ਹਾਂ, 16 ਸਾਲ ਤੋਂ ਬਾਅਦ, ਅਤੇ ਵੀਰ ਨੇ ਬਹਿ ਕੇ, ਪਾਪਾ ਨੇ ਬਹਿ ਕੇ ਦੱਸਿਆ ਸੀ ਬੇਟਾ ਕੁਛ ਹਾਰਮੋਨਸ ਐਵੇਂ ਹੁੰਦੇ ਨੇ ਸਾਨੂੰ ਅਟਰੈਕਟ ਕਰਦੇ ਨੇ ਉਹ ਕਰਕੇ, ਫਿਰ ਵੀਰ ਨੇ ਸਾਨੂੰ ਉਹ ਹੋਇਆ ਵੀ ਨਹੀਂ ਕਦੇ ਕਿਸੇ ਨਾਲ ਕਿ ਆਪਾਂ ਗੱਲ ਕਰੀਏ ਘਰਦਿਆਂ ਨੇ, ਤਾਂ ਨਹੀਂ, ਜੋ ਪਰਿਵਾਰ ਨੇ ਕਹਿਤਾ ਉਹ ਕਰਦਾ। ਉਹਨਾਂ ਨੇ ਸਿੱਧਾ ਕਿ ਬੇਟਾ ਅਸੀਂ ਇੰਟਰਕਾਸਟ ਮੈਰਿਜ ਕਦੇ ਅਲਾਊਡ ਨਹੀਂ ਕਰਾਂਗੇ, ਸਾਡੇ ਤੋਂ ਉੱਪਰ ਜਾ ਕੇ ਤੁਸੀਂ ਕਰਨਾ, ਅਸੀਂ ਕਦੇ ਦੇਖੀ ਨਹੀਂ। ਆਪਾਂ ਜਿਹੜੀ ਗਲੀ ਜਾਣਾ ਇਹਨੂੰ ਤਾਂ ਪਤਾ ਹੀ ਨਹੀਂ ਪੁੱਛੀ, ਪਤਾ ਹੀ ਨਹੀਂ ਪੁੱਛੀ। ਸਾਡਾ ਸਟੇਟ ਫੋਰਵਰਡ ਹੈ, ਮੇਰੇ ਦੋਸਤ ਵੀ ਇੱਕ ਦੋ ਨੇ, ਕੋਈ ਮੁੰਡਿਆਂ ਦੇ ਵਿੱਚ, ਉਹ ਵੀ ਆਪਣੇ ਸਿੱਖ ਹੀ ਨੇ, ਅਤੇ ਆਪਾਂ ਜਾਣਾ ਹੀ ਨਹੀਂ ਕਿਸੇ ਪਾਸੇ, ਕਿਸੇ ਨਾਲ ਗੱਲ ਹੀ ਨਹੀਂ ਕਰਨੀ ਕੁਛ, ਠੀਕ ਹੈ। ਦੋਸਤ ਨੇ ਸਭ ਵਧੀਆ ਨੇ, ਮੈਂ ਨਹੀਂ ਕਹਿੰਦੀ ਕਿਸੇ ਨੂੰ ਕਿਸੇ ਦੇ ਅੰਦਰ ਸੰਸਕਾਰ ਜਾਂ ਕੁਛ, ਪਤਾ ਕਿ ਕੱਲ੍ਹ ਨੂੰ ਕੁਛ ਐਵੇਂ ਤਾਂ ਗੱਲ ਹੀ, ਕਿਉਂ ਕਿਸ ਨੂੰ ਕਿਉਂ ਹੋਪ ਦਿਓ, ਉਹ ਵੀ ਗਲਤ ਹੈ, ਇਸ ਦੇ ਦਿਲ ਨਾਲ ਭਾਵਨਾਵਾਂ ਨਾਲ ਖੇਲਣਾ ਵੀ ਗਲਤ ਹੈ। ਮੈਨੂੰ ਲੱਗਦਾ ਕਿ ਬਦਲਾਵ ਸ੍ਰਿਸ਼ਟੀ ਦਾ ਨਿਯਮ ਹੈ, ਪਰ ਉਸ ਬਦਲਾਵ ਦੇ ਵਿੱਚ ਆਪਣਾ ਪਿਛੋਕੜ ਭੁੱਲਣਾ ਗਲਤ ਹੈ। ਉਹਨੂੰ ਨਾ ਰੂਟਸ ਜ਼ਰੂਰ ਕਨੈਕਟਡ ਰਹਿਣ, ਰੂਟਸ ਨੂੰ ਤੁਸੀਂ ਹੌਲੀ ਹੌਲੀ ਬਦਲਦੇ ਰਹੋ, ਪਰ ਉਹਨੂੰ ਖਤਮ ਨਾ ਕਰੋ। ਲਾਈਕ ਕਮਲ, ਜੇ ਮੈਂ ਗੱਲ ਕਰਾਂ ਨਾ ਬੰਬੇ ਦੀ ਲਾਈਫ ਦੀ, ਹੁਣ ਚੰਡੀਗੜ੍ਹ ਦੀ, ਪੰਜਾਬ ਇਜ਼ ਵੈਰੀ ਮਾਡਰਨ ਦੀਸ ਡੇਸ, ਅਤੇ ਜਦੋਂ ਆਪਾਂ ਗੱਲ ਕਰਦੇ, ਲਾਈਕ ਯੂ ਆਲਵੇਜ਼ ਸੈਡ ਕਿ ਨਿਆਂ ਰਹੀਦਾ ਪਜਾਮਾ ਟੀ ਸ਼ਰਟ 'ਚ, ਜਦੋਂ ਆਪਾਂ ਬਾਹਰ ਜਾਂਦੇ ਹਾਂ ਨਾ, ਜਦੋਂ ਆਪਾਂ ਕਿਸੇ ਮੌਲ 'ਤੇ ਵੀ ਜਾਂਦੇ ਹਾਂ, ਅਸੀਂ ਦੇਖਦੇ ਹਾਂ ਲੋਕ ਕਿੰਨੇ ਤਿਆਰ ਸ਼ਿਆਰ ਹੋ ਕੇ ਆਏ ਆ। ਕਦੀ ਇੱਦਾਂ ਕਦੀ ਫੀਲ ਕੀਤਾ ਕਿ ਯਾਰ ਆਪਾਂ ਤਾਂ ਜ਼ਿੰਦਗੀ ਦੇ ਵਿੱਚ ਪਜਾਮਿਆਂ 'ਚ ਹੀ ਰਹਿ ਜਾਣਾ, ਦੁਨੀਆ ਇੰਨਾ ਰੈਡੀ ਸਟੇਡੀ ਹੋ ਜਾਂਦੀ। ਮੈਂ ਬੜਾ, ਮੈਂ ਜੋ ਕੈਰੀ ਕਰਨੀ, ਇੱਕ ਤਾਂ ਹਾਈਟ ਅੱਛੀ ਖਾਸੀ ਹੈ, ਸਭ ਕੁਛ ਹੈ, ਫੇਸ ਵਗੈਰਾ ਇੱਦਾਂ ਹੈ, ਮੈਨੂੰ ਬੜਾ ਕੁਲ ਕਰਦਾ, ਠੀਕ ਹੈ ਉਹ ਕੁੜੀਆਂ ਬੱਚੀਆਂ ਦੇਖਣੀਆਂ ਅੱਜ ਕੱਲ੍ਹ, ਲੇਕਿਨ ਮੈਨੂੰ ਨਾ ਇਹ ਡਰ ਹੈ, ਮੈਨੂੰ ਬਹੁਤ ਇਹ ਚੀਜ਼ ਹੈ ਕਿ ਬੱਚੀਆਂ ਗਲਤ ਵੇਚਦੀ ਜਾ ਰਹੀਆਂ। 12-12, 11-11 ਸਾਲ ਦੀ ਬੱਚੀਆਂ ਇਹਦੇ 'ਤੇ ਕੀ ਹੈ, ਇੰਸਟਾਗ੍ਰਾਮ 'ਤੇ ਲੱਗੀਆਂ ਨੇ ਉਲਟੇ ਸਿੱਧੇ ਵੀਡੀਓ ਪਾ ਕੇ, ਫਿਰ ਉਹ ਕੁਛ ਉਹਨਾਂ ਨੂੰ ਰੋਸਟ ਕਰਦੇ ਨੇ, ਉਹ ਵੀ ਨੇ, ਫਿਰ ਉਹਨਾਂ ਨੂੰ ਹੋਰ ਪ੍ਰਮੋਟ ਕਰਨਗੇ, ਉਹਨਾਂ ਨੂੰ ਵੀ ਲੱਗਦਾ ਅੱਛਾ ਜੀ ਮੈਨੂੰ ਕੋਈ ਰੋਸਟ ਕਰ ਰਿਹਾ ਅਤੇ ਮੈਂ ਤਾਂ ਵੱਡੀ ਚੜ੍ਹਾਈ ਹੋ ਰਹੀ ਹੈ ਮੇਰੀ। ਇਹ ਹੱਲਾਸ਼ੇਰੀ ਦੇ ਰਹੇ ਹੋ ਤੁਸੀਂ ਕਿਸੇ ਨੂੰ, ਹਾਂ ਉਹਨਾਂ ਨੂੰ ਰੋਕੋ। ਮੈਂ ਮਾਂ ਬਾਪ ਨੂੰ ਕਹਿੰਦਾ ਤੁਸੀਂ ਕਿੱਥੇ ਹੋ ਭਰਾਵਾ, ਤੁਸੀਂ ਜਾਓ ਬੱਚੇ ਨੂੰ ਸਿਖਾਓ, ਬੱਚੇ ਨੂੰ ਸਿੱਧੀ ਕਹਿ ਦਿਓ ਕਿ ਮੇਰੇ ਘਰਦਿਆਂ ਦਾ ਇੱਕ ਹੀ ਰੂਲ ਹੈ, ਮੇਰੀ ਭੈਣਾਂ ਨੇ, ਮੇਰੀ ਵੱਡੇ ਸਿਸਟਰ ਡਾਕਟਰ ਬਲਜੀਤ ਕੌਰ ਨੇ, ਉਹਨਾਂ ਨੇ ਬੱਚਿਆਂ ਨੂੰ ਕੰਠ ਵਾਂ ਦਾ ਕੇਸਗੀ ਧਾਰੀ ਸਿੱਖਣਾ, ਉਹਨਾਂ ਨੇ ਸਿੱਧਾ ਕਹਿਤਾ ਕਿ ਜਦ ਤੱਕ ਤੇਰੀ ਪਲੱਸ ਟੂ ਚੱਲਣੀ ਹੈ, ਸਿੱਖੀ ਦਾ ਪੂਰਾ ਗਿਆਨ ਨਾਲ ਹੋਣਾ ਚਾਹੀਦਾ। ਕਿਆ ਵਾ, ਉਹ ਬੱਚੇ ਪੂਰੇ ਖੁਦ ਉਹਨਾਂ ਨੂੰ ਪਤਾ, ਸਵੇਰੇ ਉਹਨਾਂ ਨੇ ਪ੍ਰਕਾਸ਼ ਕਰਨਾ, ਸੁਖਾਸਨ ਕਰਨਾ, ਪੂਰਾ ਗ੍ਰੰਥ ਸਾਹਿਬ ਉਹਨਾਂ ਨੂੰ ਇੰਨਾ ਪਰਮਾਤਮਾ ਨੇ ਸੋਰੀ ਨੰਗੇ ਸਿਰ ਗੱਲ ਕਰ ਰਹੀ ਹਾਂ, ਅਤੇ ਇਹ ਉਹਨਾਂ ਨੂੰ ਹੈ ਪੂਰਾ ਇਲਮ ਹੈ। ਤਾਂ ਹੁਣ ਉਸ ਤੋਂ ਬਾਅਦ ਬੱਚਾ ਕੀ, ਜਦੋਂ ਇੰਨਾ ਗੁਰੂ ਦਾ ਸਾਹਿਬ ਦਾ ਇੰਨਾ ਸੰਸਾਰਿਕ ਚੀਜ਼ਾਂ ਦਾ ਗਿਆਨ ਹੋ ਜਾਏਗਾ, ਕੀ ਬੱਚਾ ਵਿਗੜ ਜਾਏਗਾ। ਸਾਡਾ ਉਹੀ ਹੈ, ਸਾਨੂੰ ਮੈਂ ਕਈ ਵਾਰ ਕਹਿੰਦੀ ਕਮਲ ਆਪਣਾ ਦਿਲ ਨਹੀਂ ਮਿਲਦਾ ਪਾਰਟੀਆਂ ਵਾਰਟੀਆਂ ਜਾਣਾ, ਇਹ ਵੋ ਕਰਨਾ, ਮੈਨੂੰ ਇਹ ਚੀਜ਼ ਸਮਝ ਹੀ ਨਹੀਂ ਆਈ ਕਿ ਆਪਾਂ ਆਲਰੇਡੀ ਪਰਮਾਤਮਾ ਨੇ ਰਿਐਲਿਟੀ ਨਾਲ ਰੂਬਰੂ ਹਾਂ, ਸਾਨੂੰ ਕੋਈ ਕੀ ਵਿਗਾੜੇਗਾ, ਕੋਈ ਕਿਸੇ ਨੂੰ ਨਹੀਂ ਵਿਗਾੜ, ਹਾਂ ਕੋਈ ਕਿਸੇ ਨੂੰ ਨਹੀਂ ਵਿਗਾੜ। ਤੁਸੀਂ ਦੇਖ ਰਹੇ ਹੋ ਕਿਸੇ ਨੂੰ, ਮੈਨੂੰ ਠੀਕ ਹੈ, ਆਪਣਾ ਹੈ ਸਭ ਦਾ। ਹੁਣ ਮੈਂ ਇੱਦਾਂ ਪਾਇਆ ਕਿ ਮੈਂ ਅੱਛੀ ਲੱਗ ਰਹੀ, ਜ਼ਰੂਰੀ ਨਹੀਂ ਕਿ ਅਗਲਾ ਵੀ ਅੱਛਾ ਲੱਗੇਗਾ। ਹਰ ਇੱਕ ਦਾ ਆਪਣਾ ਬੋਡੀ ਲੈਂਗੁਏਜ ਹੈ, ਹਰ ਇੱਕ ਦਾ ਆਪਣਾ ਚੀਜ਼ ਦਾ ਨਾ, ਹਰ ਚੀਜ਼ ਉਹਦੇ 'ਤੇ ਸੱਜਦੀ ਹੈ। ਪਰ ਕਿਤੇ ਕਮਲ
मैं हमेशा यह फील करती हाँ कि तुम जिन्हें मर्जी खासकर फीमेल जिन्हें मर्जी महंगे प्रोडक्ट्स अपने फेस से लगा दें पर जब तक मन नहीं ना शुद्ध तुम जिन्ना मर्जी महंगा कपड़ा महंगा गहना महंगा मेकअप कर लो वो चीज़ तुहाडे फेस ते आऊगी नीयत साफ नहीं है नीता ना बुरा दा ना हाँ मैं मन च सोच रही हूँ कि मैं इस बंदे ना व्याह कराना तो मैं यह होगा भी यह तो अमीर है तो पैसे तो मैं करूँगी करूँगी वो फिर तुम गलत फीलिंग नहीं दे सकते किसी को झूठा प्यार किवें कर लोगे तुम माँ नूं झूठा प्यार कर सकते हो ना प्यो नूं कर सकते हो भरा नूं कर सकते हो भैन नूं कर सकते हो किसी बंदे ना किवें मैं कहनी किसी दे भी यह जो मन है ना अच्छा मेरे लत्त किसकी टुट जाए वो जी सकता है ऐ टुट जाए ब्रेन इन कोमा च रह लेगा मैं कहनी पर जिस दिन यह सांसा बंद हो गया ना मन यह मन उन्हें इसलिए प्रीतम बोलिया ना खसम बोलिया परमात्मा बोले कि यही सब कुछ है ये रूह है ठीक है ये जिस दिन बंद हो गई सांसा उस दिन सब कुछ खत्म हो गया तुम ये कि खिलवाड़ कर सकते मतलब जो तुम्हें है चीज़ा तो तुम ओना ही करो ये झूठे फेक ये वो फलानी चीज़ों से बच ना करो कि ये आगे तो शायद प्रमोशन मिल जू या ये हो जू या कर रहे मुंडे भी इदा ही ना कुड़ियाँ सब इदा लेकिन इंस्टाग्राम का ना एक वक्रा ट्रेंड है इंस्टाग्राम के ऊपर हर कोई स्टार है बंदे लगता बंद ही हो जाए सच्ची कह रही है टिकटॉक बंद हो गया भी वे मैं तो है ना 8-8 महीनों के शूट पे ना और मेरी टीम वाले इन्ना बोले मैडम पा दो मैं पा दें इंस्टाग्राम से भी हर कोई स्टार है हाँ मतलब जिन्हें फॉलोअर ज्यादा नहीं लगते यार मेरे तो वड्डा तो दुनिया जो कोई करीना कपूर भी भेल है ताइया अरे हां उन्हें एक रिसेंटली एक ओडी मिली सी वो शूट ते सी पता नहीं किदा 3 मिलियन फॉलोअर लेके बैठी है ओ सानू भी पता फेक मिलते हैं रातों रात खरीद लो जाना ही नहीं जरा असं क्यों करिए करिए बिल्कुल मैं सोशल बाजी जो होंगे तो मैं रोज अपनी शूट अपडेट कर दी हाँ सानू है ही नहीं बिल्कुल मैनू तो बड़ी कुछ सिंपल है हाँ पी आर रखो कि जो तुसी अपना काम किया वो लोगों को पता लगना चाहिए ठीक है क्योंकि आज का टाइम है लोग पूछते हूँ जब तुसी भी इंटरव्यू कर दे तुसी भी मैंने की किया तो जब तक वो पता ही नहीं लगे हूँ तुम्हें फैमिली सब हिस्ट्री पता से क्यों क्योंकि वो सीगियाँ राइट राइट है ना वो चीज़ें ठीक है जाननी चाहिए ना बट वो कुड़ी मैंने मिली है तो आई एम योर बिग फैन मैंने बोल दिया मैं थैंक यू ए हाउ ओल्ड आर यू एंड शी वॉज लुकिंग लाइक ए 28-29 बट शी वॉज 16 ईयर्स ओल्ड एंड शी वॉज स्मोकिंग तो मैं उन्होंने क्या मगर डोंट यू थिंक इट्स टू अर्ली टू स्टार्ट ऑल दिस थिंग्स कहते मैम आई डू लव यू एंड लाइक यू एडमायर यू बट डोंट बी माई मम्मा अजकल कह ही नहीं सकते बड़ा वड्डा फैक्ट है मतलब आप इन्ने वड्डे हो गए है ना अज भी जो कोई साडा वड्डा या कोई चौथे महल का भी रिश्तेदार सानू कुछ कहना नहीं कहते हाँ जी ठीक है गलती हो गई है ना बट नाउ डेज ना टाइम हैज चेंज्ड अ लॉट तुसी अपने बच्चे नू भी नहीं कह सकते भी पोते तू गलत काम कर रहा ओ लोग कानून इन्ने ज्यादा उन्हें पता लग गया गलत है नजायज फायदा गलत है जिन्होंने यार पालिया है वो कहते हैं अपने लिए किया ही अजकल यही लैंग्वेज सुनी है हाँ हाँ मेरे आपने तो, अपने स्वार्थ के लिए हमें जन्म दिया है जन्म दिया कि आप क्यों लेके आए हमें क्यों किए करो हमारी तो है मतलब तू पढ़ाई है लिखाई है 20-21 साल तक वधिया छोटा करके रख दी है फिर तू ये बोलो तो मेरी लाइफ माई रूल माई लाइफ माई रूल मैनू कोई मेरा कल बच्चा होए और ऐसा कह दे मैं चांड के रखा मैंने सच्ची बहुत डर लगता मैंने ना ऑफकोर्स मैंने मम्मा बनना है एवरी वूमेन वॉन्ट्स मैं नहीं पता बट मैं मैनू है तो अगर मैं मम्मा बनी हाँ तो मैं जिदा मेरी परवरिश हुई है मैं वो परवरिश करनी मैं मैं बंदा वधिया चाहिए हाँ कि ये बंद मेरे कल के गुण नहीं ना आएंगे वो भी तो आएंगे ना वो चाहिए तो मैं वो चाहिए कि पूरा 25-26 साल तक किसी जो मुंडा तो मैं कहनी हाँ मैं इस चीज़ से मान फील करनी हाँ कि मैं उन्होंने ऐसा रेज करूँगी कि दुनिया कहेगी कि मर्द होए तो इदा दो वही है ना कि कई बार जो सक्सेसफुल होना शुरू होते हो मैं लगता एवरीबडी सक्सेसफुल जिहड़े भी फील्ड में जो काम करे जो लोग तुहाडे पेरेंट्स नूं कहिंदे ने यार तुहाडा बच्चा बड़ा वधिया मैं लगता माँ प्यो की असली जित तो उदन हो जाती है मेरे पापा तो बड़ा प्राउड फील करते सानू सारे बच्चों से कि बेटा इन्हां दा ऑफिसर है आर्मी दे विच बेटी वड्डी स्टार है और फिर भी अपने वैल्यूज नहीं भुल्ली बिल्कुल तो भैन मेरी जी MBA है वधिया कजन वगैरह सब अच्छे कोई न्यूजीलैंड है कोई कैनेडा है कोई वधिया डॉक्टर ने कोई कुछ ने तो साड़ी सब ब्रिंगिंग बड़ी और सब तो वधिया गल आप अपने रूट्स नाल ग्राउंडेड है ना हां बड़े बड़े ग्राउंडेड नहीं तो की हुंदा 4 मैंने सब मेरे 4 मिनट पैर तो बाद ना सारे कहंदे ने
सोच के रखी है यार अपना मिट्टी एट द एंड मिट्टी हो बहुत खूबसूरत नोटिस की जिन्ना मर्जी लग्जरी फंक्शन किया उन्होंने रब नहीं भुलिया रब की बंदगी रब की इबादत उन्होंने कुछ नहीं भुलिया दारू मैं ते इत्थे दुनिया दे विच राजे तू रंग बंदे देखे हाँ जिदे प्लेन चलते से अज्जे दे कोल पासपोर्ट नहीं हैगा ओह है कि उन्होंने रब दी नहीं बंदगी संभाल के रखी है हाँ रब देण वाला मैं स्मॉल टाउन तू बिलोंग कर रही हूँ वधिया परवरिश होई है वधिया फैमिली है रिच फैमिली बैकग्राउंड तू हाँ वधिया मेरा अपब्रिंगिंग है मेरी एजुकेशन है बट मैं सोचा एड्डी वड्डी स्टार बन चुकी एड्डी वड्डी सेलिब्रिटी बन चुकी नहीं सोचा वो परमात्मा ने जो देना है उन्हें रंग लाने ने एंड लाने मैंने पता ही नहीं मेरी पीआर ने कदू मेरा वो भरिया नोमीनेशन कदू सिलेक्शन आ गया उन्होंने टिकटा टुकटा बुक करा के सब मैंने दसिया डिजाइनर कपड़े लैके सब फिल करा के उन्होंने भेजे फिर बैक टू बैक जब शोज आए हैं कुछ आए हैं हूँ भी हूँ पंजाबी मूवीज के बहुत आ रहे हैं ऑफर तो लेकिन वो चीज़ा ने ना मैं जिम्मे थोड़ा क्या मैं 8 बजे तो बाद घरों नहीं निकली जो मैं शूट भी है मैं 8-9 बजे अपने रूम के आना है घरों को आना वो चीज़ा रही ने मैंने हूँ मैंने ये कि शूट तो किसी भी टाइम हो सकता है फिल्म का वो जो रात का सीन है रात को करना है दिन का तो दिन में करना है तो मैं पता नहीं एडजस्ट किए करना है बट द टाइम हैज चेंज अ लॉट अपनी मैं पंजाबी इंडस्ट्री की जरूर तारीफ करना चाहवागी कि पंजाबी सिनेमा ने जिस हिसाब न ग्रो किया ना ग्रो करन दे नाल नाल मोरल वैल्यूज अपने पंजाब की जिड़ी बोलबाणी हर चीज़ होनी चाहिए उन्होंने बहुत संभाल के रखिया आप जो वैब सीरीज OTT वैब सीरीज की हिंदी की गल करिए परिवार ना बह के नहीं देख सकते भैन भरा कट्ठे बह के नहीं फिल्म देख सकते वो शर्म महसूस कर दें बट पंजाबी सिनेमा इन्ना सानू माण महसूस होंगे कि पंजाबी सिनेमा के इस चीज़ का जरूर ध्यान रखा जाता कि यार तुम पूरी फैमिली बह के देखो कि देखना कि सब तो ज्यादा पंजाब बिल्कुल पंजाब ही बायकाट कर देगा फिर कितने जाने कितने जाने उन्होंने पता है अपनी वैल्यूज पता उन्होंने पता कि इतने दिखाना है तो देखो साढ़े ना बड़ा ये बड़ा कैलकुलेटिव मूव जहाँ होंगे लोगों को लगता कि इतने यह चीज़ा ना इट्स वेरी अंडरस्टूडेबल कि मेरे अगर रिलीजियस बन रही है पंजाब की है तो ज़्यादा कि पॉपुलेशन होगी पंजाब की हम नेता किमें चूज कर रहे हैं इस पिंड किन्ने SC ने किन्ने BC ने ਕਿਹਦੇ ਕੋਲ ਕਿਹਦੇ ਕਿਹਦੀ ਵੋਟਾਂ ਨੇ ਕੈਲਕੂਲੇਸ਼ਨ ਹੈ ਸਾਰਾ ਸਾਰਾ ਕੈਲਕੂਲੇਸ਼ਨ ਅੱਛਾ ਠੀਕ ਹੈ ਇਹਦੇ ਅੰਡਰ ਇੰਨੇ ਲੋਕ ਇੰਨੇ ਅੰਡਰ ਨੇ ਇਹਨੂੰ ਦੇ ਦਿਓ ਟਿਕਟ ਤੋ ਇਟਸ ਐਵਰੀਥਿੰਗ ਇਜ਼ ਕੈਲਕੂਲੇਟ ਮਤਲਬ ਕੈਲਕੂਲੇਟਿਵ ਇਨ ਦਿਸ ਵਨ ਤੋ ਤੁਹਾਨੂੰ ਇਹ ਲੱਗਦਾ ਕਿ ਅਰੇ ਨਹੀਂ ਇਹ ਹੈ ਅਰੇ ਕੋਈ ਕੁਛ ਬਿਨਾਂ ਪੈਸੇ ਕਰ ਚਲੋ ਠੀਕ ਹੈ ਮੈਂ ਇੱਕ ਮੂਵੀ ਕੋਈ ਬਣਾ ਕੇ ਉਸ ਕਰ ਦਿਓ ਡੋਨੇਸ਼ਨ ਕਰ ਦੇ ਆਪਣੇ ਪੰਜਾਬ ਦੇ ਭਲਾਈ ਦੇ ਉਹਨੇ ਆਪਣੇ ਲੋਕਾਂ ਲਈ ਕੀ ਕੀਤਾ ਮੈਂ ਅੱਜ 14 ਬੱਚੇ ਅਡੋਪਟ ਕੀਤੇ ਨੇ ਅੱਛਾ ਹਾਂ 4 ਮੇਰੇ ਪੇਰੈਂਟਸ ਅਡੋਪਟ ਕੀਤੇ ਨੇ ਠੀਕ ਉਹਨਾਂ ਦੀ ਪਰਵਰਿਸ਼ ਸਾਰਾ ਕੁਛ ਕਰਨੀ ਹੈ ਔਰ ਆਪਣਾ ਜਿੰਨਾ ਵੀ ਮਹੀਨਾ ਕਮਾਈ ਦਾ ਆਪਾਂ ਦੱਸੋ ਉਹਨਾਂ ਕੱਢੀ ਦੇ ਠੀਕ ਹੈ ਚਲੋ ਇਹ ਬੋਲ ਕੇ ਦਿਖਾਉਣ ਵਾਲੀ ਚੀਜ਼ਾਂ ਨਹੀਂ ਹੁੰਦੀਆਂ ਪਰ ਤੁਸੀਂ ਡੂ ਸਮਥਿੰਗ ਵੈਨ ਯੂ ਹੈਵ ਦੈਟ ਪ੍ਰਿਵਿਲੇਜ ਨਾ ਦੈਨ ਡੂ ਸਮਥਿੰਗ ਰਾਈਟ ਰਾਈਟ ਜਿਵੇਂ ਤੁਸੀਂ ਕਿਹਾ ਨੇਤਾ ਲੋਕ ਕੀ ਕਰਦੇ ਕਦੀ ਆਇਆ ਮਨ ਚ ਵਿੱਚ ਕਿ ਬਹੁਤ ਸੋਹਣਾ ਬੋਲ ਲੈਂਦੀ ਆ ਬਹੁਤ ਅੱਛੀ ਪੋਲੀਟੀਕਲ ਸਾਇੰਸ ਕੀਤੀ ਹੋਈ ਹੈ ਤੇ ਕਦੀ ਹਾਂ ਇਲੈਕਸ਼ਨ ਵੀ ਲੜਾਂਗੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਲਾਕਾਰਾਂ ਨੂੰ ਵੱਧ ਵੋਟਾਂ ਮਿਲਣੀ ਹੈ ਮੇਰਾ ਡੈਡਾ ਮੈਨੂੰ MP ਬੰਦੇ ਦੇਖਣਾ ਚਾਹੁੰਦੇ ਕੀ ਬਾਤ ਹਾਂ ਮੇਰੀ MIT ਵੱਡੇ ਵੱਡੇ ਕਾਲਜਸ ਦੇ ਵਿੱਚ ਮੇਰੇ ਲੈਕਚਰ ਲੱਗਦੇ ਨੇ ਦੇਖਿਆ ਹੋਏਗਾ ਤੁਸੀਂ ਸੋ ਇੱਕ ਟਾਈਮ ਆਏਗਾ ਮਤਲਬ ਉੱਥੇ ਲੇਕਿਨ ਮੈਨੂੰ ਫਿਰ ਬਹੁਤ ਕੁਝ ਕੰਪਰੋਮਾਈਜ਼ ਕਰਨਾ ਮੈਨੂੰ ਆਪਣਾ ਪਹਿਨਾਵਾ ਇਹ ਵੋ ਜਿਹੜਾ ਮੈਂ ਬਲੰਟ ਆ ਮੂੰਹ ਤੇ ਬੋਲਦੀ ਸੀ ਫਿਰ ਬਹੁਤ ਮੈਂ ਨਾ ਫੀਕ ਜੇ ਚੋਲਾ ਨਹੀਂ ਉੜਨਾ ਚਾਹੁੰਦੀ ਸੀ ਲਾਈਫ ਵਿੱਚ ਪਰ ਮੈਨੂੰ ਲੱਗਦਾ ਤੁਹਾਡੀ ਕੰਟਰੋਵਰਸੀਆਂ ਬੜੀਆਂ ਹੋਣੀਆਂ ਕਹਿੰਦੇ ਨੇਤਾ ਵਾਅਦੇ ਕਰ ਜਾਂਦੇ ਪੂਰੇ ਨਹੀਂ ਕਰਦੇ ਪਰ ਕਮਲ ਨੇ ਤਾਂ ਆਪਣੇ ਪਾਰਟੀ ਦੇ ਕੋਟ ਛੱਡਨੇ ਮੈਂ ਤਾਂ ਆਪਣੇ ਵਾਅਦਾ ਕਰਕੇ ਆਈ ਸੀ ਮੈਂ ਹੁਣ ਕਰਾਉ ਅੱਜ ਰੀਸੈਂਟਲੀ ਮੈਂ ਇੱਕ ਮਹਾਰਾਣੀ ਮੂਵੀ ਉਹ ਦੇਖ ਰਹੀ ਹਾਂ ਵੈਬ ਸੀਰੀਜ਼ ਹੁਮਾ ਕੁਰੇਸ਼ੀ ਦੀ ਮੈਂ ਬਹੁਤ ਵੱਡੀ ਫੈਨ ਹਾਂ ਮੈਮ ਦੀ ਤੇ ਉਹਦੇ ਵਿੱਚ ਦੇਖ ਰਹੇ ਹੋ ਆਪਣੀ ਪਾਰਟੀ ਦੇ ਆਂਟੀ ਚਲੀ ਜਾਂਦੀ ਹੈ ਆਪਣੀ ਪਾਰਟੀ ਦੇ ਅੱਛਾ ਇਸਨੇ 958 ਕਰੋੜ ਦਾ ਘੋਟਾਲਾ ਕੀਤਾ ਪਕੜੋ ਇਸ ਕੋ ਲੈ ਕੇ ਆਓ ਮੈਂ ਉਹੀ ਹਾਂ ਮੈਂ ਨਹੀਂ ਦੇਖ ਮੈਂ ਤੇ ਖਾਣੀ ਵੀ ਮੈਂ ਮੰਨ ਕੇ ਚਲੋ ਮੈਂ CM ਹਾਂ ਮੈਂ CM ਬਣ ਗਈ ਉਹਦਾ ਮਤਲਬ ਸੋਰੀ ਟੂ ਮਾਈ ਲੈਂਗੁਏਜ ਪਾਰਡਨ ਹੂ ਆ ਹੂ ਦ ਹੈਲ ਆਈ ਐਮ
ਮੈਂ ਕੋਣ ਆ ਨੌਕਰ ਆ ਕਿਦੀ ਤੁਹਾਡੇ ਸਭ ਦੀ ਤੁਸੀਂ ਮੈਨੂੰ ਚੂਜ਼ ਕੀਤਾ ਹੈ ਮੈਂ ਕਹ ਰਿਹਾ ਬਈ VIP ਮੇਰੇ ਪਿੱਛੇ ਗਾੜੀਆਂ ਹੈ ਮੇਰੇ ਪਿੱਛੇ ਸਿਕਿਉਰਿਟੀ ਵਾਲੇ ਆ ਰਹੇ ਆ ਮੈਨੂੰ ਮਿਲਣੇ ਕੇ ਲਈ ਨਹੀਂ ਨਹੀਂ ਅਪਾਇੰਟਮੈਂਟ ਨਹੀਂ ਹੈ ਆ ਬਾਅਦ ਮੈਂ ਦੇਣਾ ਮੈਂ ਇਹ ਕੀ ਬਦਤਮੀਜ਼ੀ ਹੈ ਮੈਂ ਰੂਲ ਚੇਂਜ ਕਰਨਾ ਚਾਹੁੰਦਾ ਵੋਟਾਂ ਵਾਲੇ ਕਹਿੰਦੇ ਹੱਥ ਇਦਾਂ ਹੁੰਦੇ ਨੇ ਕੰਮ ਵਾਲੇ ਹੱਥ ਇਦਾਂ ਹੁੰਦੇ ਨੇ ਬਹੁਤ ਬਹੁਤ ਐਸੇ ਦੇਸ਼ਾਂ 'ਚ ਦੇਖਿਆ ਜਿੱਥੇ PM ਵਗੈਰਾ ਟ੍ਰੇਨ ਦੇ ਵਿੱਚ ਜਾ ਰਹੇ ਆ ਠੀਕ ਹੈ ਮੈਨੂੰ ਉਹ ਸਟ੍ਰੈਂਡ ਲੈ ਕੇ ਆਣਾ ਆਈ ਵਾਂਟ ਕੀ ਦੇਖੋ ਇੱਕ ਇਸ ਤੋਂ ਬਾਅਦ ਡਾਕਟਰ ਕਹਿੰਦੇ ਨੇ ਕਿ देखो अभी 30 के हो गए हो 35 के हो गए हो अभी कैल्शियम निकलने लग गया बॉडी से ये निकलने लग गया वो निकलने लग गया भैया 60-70 साल के तुसी जेड़े नेते बनाए हुए ने इन्हां दा कुछ नहीं निकलिया इन्हां दा ब्रेन नहीं निकलिया ऐ तुसी इन्हां दे सुनी जांदे हो जेड़े लड़ाइयां झगड़े असली सस्सा ते ही ने ये ते बेचारी भोलियां मावां ने इन्हें सस नहीं बोल सकदी मां बोल सकदे तुसी असली सस्सा ते पॉलिटिशियन ने तुसी केड़ी पार्टी नूं सपोर्ट करदे हो सॉरी टू आस्क मैं पूछना नहीं चाहिदा मैं किसी नूं नहीं सपोर्ट करदी बिना सपोर्ट किते भी किसी पार्टी नूं तुसी देश दे हित विच जा सकदे हो खैर मैं अजकल इनू जरूर करूँगी मैं ए नहीं है कि मैं BJP की आंटी हाँ BJP मैं गडकरी जी बहुत अच्छे लगते हैं मैं उन्होंने बहुत एप्रीशिएट करनी है कि जो उन्होंने रोड बनाए ने तुम नागपुर जाके देखा मतलब एशिया के नंबर वन रोड मैं मतलब हैरान से जो मैं पहली बार शूट के उत्ते गई हाँ देख के कि बंदे ने की बनाता मैं उन्होंने बहुत वीड्डी फैन हाँ मैं बहुत सारे लोगों ने इवें सपोर्ट कर रहे मैं अखिलेश यादव की बहुत वीड्डी फैन हाँ मैं राहुल गांधी की अजकल बहुत वीड्डी फैन हाँ या ਸੋ ਉਹ ਅੱਛਾ ਕਰ ਰਿਹਾ ਅੱਛਾ ਬੋਲ ਰਿਹਾ ਅੱਛਾ ਕਰ ਰਿਹਾ ਸਮਾਜ ਦੇ ਲਈ ਅੱਛਾ ਤੁਸੀਂ 3 ਸਾਲ ਪਹਿਲਾਂ ਕੰਗਣਾ ਲਈ ਭਵਿੱਖਬਾਣੀ ਕੀਤੀ ਸੀ ਕਿ ਇਹ ਨਾ ਸੋਚੀ ਤੈਨੂੰ MP ਸੀਟ ਮਿਲ ਜੂਗੀ ਬਣ ਵੀ ਗਈ ਜਿੱਤ ਵੀ ਗਈ ਸਾਨੂੰ ਪਤਾ ਨਹੀਂ ਆਪਣੇ ਸਾਡੇ ਨਾ ਇੰਡਸਟਰੀ ਦਾ ਬੜਾ ਛੋਟਾ ਜਿਹਾ ਰੂਲ ਹੈ ਹਾਂ ਵੀ ਸਾਨੂੰ ਹੁਣ ਲਗਜ਼ਰੀ ਚ ਲੈਣ ਦੀ ਆਦਤ ਹੈ ਹਾਂ ਠੀਕ ਹੈ ਸਾਨੂੰ ਵੱਡੀ ਗੱਡੀਆਂ ਅੱਗੇ ਪਿੱਛੇ ਨੌਕਰ ਚਾਕਰ ਮੈਨੇਜਰ ਫੀਲਿੰਗ ਚੱਕਣ ਦੀ ਆਦਤ ਹੈ ਆਦਤ ਹੈ ਠੀਕ ਆਪਾਂ ਨਹੀਂ ਰਹਿ ਸਕਦੇ ਇਹਦੇ ਬਿਨਾਂ ਸੱਚੀ ਦੱਸਣੀ ਹੈ ਉਹ ਤੇ ਅਸੀਂ ਚੱਲ ਠੀਕ ਹੈ ਆਪਣੇ ਆਪ ਕਦੇ ਕਦੇ ਆਪਣੀ ਔਕਾਤ ਯਾਦ ਕਰ ਲਈ ਤੇ ਰੋਟੀ ਰੋਟੀ ਬਣਾ ਕੇ ਕਿ ਹਾਂ ਠੀਕ ਹੈ ਪਰਮਾਤਮਾ ਕੀ ਕਦੇ ਆ ਦੌਰ ਆ ਗਿਆ ਸਾਨੂੰ ਪਤਾ ਨਹੀਂ ਹੈ ਨਾ ਕਿਉਂਕਿ ਸਾਡੇ ਦਾਦਿਆਂ ਨੇ 47 ਦੇਖੀ ਹੈ ਉਧਰੋਂ ਦੀ ਜੱਦੀ ਸਰਦਾਰ ਰਾਤੋਂ ਰਾਤ ਛੱਡਣਾ ਵੀ ਪਿਆ ਸੋ 84 ਦੇਖੀ ਹੈ ਤੇ ਸਾਨੂੰ ਨਹੀਂ ਪਤਾ ਰਾਤੋਂ ਰਾਤ ਕੀ ਦਿਨ ਆ ਜਾਣਾ ਤੋ ਅਸੀਂ ਕਈ ਨਾ ਆਪਣਾ ਰੂਟ ਨਾਲ ਅਟੈਚ ਹੋ ਜੀ ਤੇ ਸਾਡੀ ਇੰਡਸਟਰੀ ਦਾ ਇੱਕ ਮਾਈਂਡ ਸੈਟ ਹੈ ਕਰੋ ਕੰਮ ਕੀਤਾ 50-100 ਕਰੋੜ ਜਮ੍ਹਾਂ ਕੀਤਾ ਠੀਕ ਹੈ ਐਂਡੋਰਸਮੈਂਟ ਹੈ ਤੂੰ ਠੀਕ ਹੈ ਤੂੰ ਆ ਜਾਏਗਾ ਠੀਕ ਹੈ ਕਦੇ ਕਦੇ ਕੋਈ ਸ਼ੋਅ ਆ ਗਿਆ ਕੋਈ 17 ਲੱਖ 20 ਲੱਖ 25 ਲੱਖ ਆ ਗਿਆ ਠੀਕ ਹੈ ਕੋਈ ਨਾ ਖਰਚਾ ਪਾਣੀ ਉੱਪਰ ਦੇ ਨਿਕਲਦੇ ਰਹਿੰਦੇ ਦੈਨ ਦੇ ਵਾਂਟ ਵੱਡਾ ਹੱਥ ਮਾਰੋ ਕੋਈ ਆ ਤੇ ਕਿਸੇ ਵੱਡੇ ਅਮੀਰ ਨਾਲ ਵਿਆਹ ਹੋ ਜਾਏ ਹਾਂ ਜਾਂ ਕਿਸੇ ਰਾਜਨੇਤਾ ਨਾਲ ਵਿਆਹ ਹੋ ਗਿਆ ਹਾਂ ਜਾਂ ਫਿਰ ਖੁਦ ਹੀ ਰਾਜਨੇਤਾ ਬਣ ਜਾਓ ਇਹ ਬੜਾ ਟ੍ਰੈਂਡ ਹੈ ਪਤਾ ਉਹਨਾਂ ਨੂੰ ਇਲ ਕੁਕੋ ਨਹੀਂ ਹੁੰਦੀ ਕੰਗਣਾ ਨੂੰ ਕਿਹਾ ਮਤਲਬ ਮੈਂ ਇਸ ਬੰਦੀ ਨੂੰ ਬੋਲਨੀ ਆ ਕਿ ਐਸੇ ਵੀ ਦੂਜਿਆਂ ਨੂੰ ਅੱਜ ਮਤਾ ਦੇ ਰਹੀ ਹੈ ਖੁਦ ਤੂੰ ਬਿਲਕੁਲ ਹੀ ਨਿਊਡ ਸੀਨ ਦਿੱਤੇ ਨੇ ਇੰਡਸਟਰੀ ਦੇ ਵਿੱਚ ਫਿਲਮਾਂ ਦੇ ਵਿੱਚ ਕਿਸਿੰਗ ਸੀਨ ਦਿੱਤੇ ਆ ਪੂਰੇ ਬੈੱਡ ਸੀਨ ਦਿੱਤੇ ਆ ਫਿਰ ਤੂੰ 16 ਸਾਲ ਦੀ 17 ਸਾਲ ਦੀ ਉਮਰ ਦੇ ਵਿੱਚ ਤੂੰ ਆਪਣੇ ਦਾਦੇ ਦੀ ਉਮਰ ਦੇ ਦਿੱਤੇ ਪੰਚੋਲੀ ਨਾਲ ਅਫੇਅਰ ਦੇ ਵਿੱਚ ਰਹੀ ਹੈ ਜਿਹਨੇ ਤੈਨੂੰ ਲਾਂਚ ਕੀਤਾ ਤੂੰ ਇਹ ਗਿਆਨ ਕਿਵੇਂ ਵੰਡ ਸਕਦੇ ਹੋ ਉਦੋਂ ਤੇਰੇ ਮਾਪੇ ਦੇ ਸੰਸਕਾਰ ਕਿੱਥੇ ਗਏ ਸੀ ਸਾਡੇ ਘਰ ਦੇ ਲੱਤਾਂ ਵੱਢ ਦੇਣ ਜੇ ਉਹਨਾਂ ਨੂੰ ਹਲਕਾ ਜਿਹਾ ਖਬਰ ਵੀ ਹੋ ਜਾਏ ਕਿ ਆਪਾਂ ਕਿਸੇ ਨਾਲ ਗੱਲਬਾਤ ਵੀ ਕਰਦੇ ਬਿਲਕੁਲ ਇੱਥੇ ਤਾਂ ਤੂੰ ਸਭ ਆਪ ਹੀ ਚੜ੍ਹਾਈਆਂ ਕਰੀ ਫਿਰਦੀ ਫਿਰ ਤੂੰ ਲੋਕਾਂ ਦੀ ਮਾਵਾਂ ਧੀਆਂ ਬਾਰੇ ਬੋਲ ਯਾਰ ਕਿਸੇ ਨੂੰ ਪਤਾ ਕੀ ਹੈ ਤੁਸੀਂ ਇਹ ਲੋਕਤੰਤਰ ਹੈ ਡੈਮੋਕਰੇਸੀ ਹੈ ਤੁਸੀਂ ਇੱਥੇ ਆਪਣੇ ਵਿਚਾਰ ਰੱਖ ਸਕਦੇ ਹੋ ਤੁਹਾਡੇ 10 ਜਿਹੜੇ ਨੇ ਮੌਲਿਕ ਕਰਤੱਵ ਹੁੰਦੇ ਨੇ 6 ਤੁਹਾਡੇ ਮੌਲਿਕ ਅਧਿਕਾਰ ਹੁੰਦੇ ਨੇ ਉਹ ਅਧਿਕਾਰਾਂ 'ਚ ਤੁਹਾਨੂੰ ਆਜ਼ਾਦੀ ਹੈ ਠੀਕ ਹੈ ਤੁਹਾਨੂੰ ਫਰੀਡਮ ਆਫ ਸਪੀਚ ਹੈ ਤੁਸੀਂ ਦੇ ਸਕਦੇ ਹੋ ਠੀਕ ਹੈ ਇਹ ਲੋਕਾਂ ਨੇ ਕੀ ਕੀਤਾ ਤਾਨਾਸ਼ਾਹ ਬਣਾ ਰਿਹਾ ਭਈਆ ਨਹੀਂ ਤੁਸੀਂ ਬੋਲ ਨਹੀਂ ਸਕਦੇ ਬੋਲ ਇਹ ਬੋਲਿਆ ਇਹ ਖਾਲਿਸਤਾਨੀ ਹੈ ਇਹ ਬੋਲਿਆ ਇਹ ਪਾਕਿਸਤਾਨੀ ਹੈ ਇਹ ਬੋਲਿਆ ਇਹ ਤੁਹਾਨੂੰ ਟੈਗ ਦੇ ਦੇਣ ਦੂ ਉਹਦੋ ਹੈਲਾ ਆਈ ਹੋ ਤੁਸੀਂ ਇਹਨਾਂ ਟੈਗ ਦੇਣ ਵਾਲੇ ਕੌਣ ਹੁੰਦੇ ਤੁਹਾਨੂੰ ਕਿੰਨੇ ਇਹ ਦਿੱਤੀ ਮੈਂ ਨਾ ਬਹੁਤ ਪਹਿਲੇ ਕਿ ਮੇਰੇ ਇੱਕ ਇੰਟਰਵਿਊ ਸੀਗਾ ਸਾਂਝੀ ਸੋਚ ਨਾਲ ਅਮਰੀਕਾ ਤੋਂ ਪੋਡਕਾਸਟ ਕੀਤਾ ਆਪਾਂ ਉਹ ਮੈਂ ਕਿਹਾ ਯਾਰ ਇਹ ਕੀ ਚੱਲ ਰਿਹਾ ਤੁਹਾਡੇ ਇੱਥੇ ਮੈਂ ਕਿਹਾ ਕਿ ਮਤਲਬ ਪੂਰਾ ਪ੍ਰਦਰਸ਼ਨ ਹੋ ਰਿਹਾ ਖਾਲਿਸਤਾਨ ਹੈ ਕਹਿੰਦਾ ਕਮਲ ਤੂੰ PhD ਕੀਤੀ ਹੈ ਪੋਲੀਟੀਕਲ ਸਾਇੰਸ 'ਚ ਐਡੇ ਐਡੇ ਲੈਕਚਰ ਲੈਣੀ ਹੈ ਤੇਰਾ ਦਿਮਾਗ ਕਿੱਥੇ ਹੈ ਕੀ ਹੋਇਆ ਕਹਿੰਦਾ ਤੈਨੂੰ ਨਹੀਂ ਪਤਾ ਕਿ ਇਹ ਡੈਮੋਕਰੇਸੀ ਹੈ ਇੱਥੇ USA ਦੇ ਵਿੱਚ ਕਹਿੰਦਾ ਤੁਸੀਂ ਆਪਣਾ ਪ੍ਰੋਟੈਸਟ ਕਰ ਸਕਦੇ ਹੋ ਪੀਸਫੁਲੀ ਪ੍ਰੋਪਰਟੀ ਨੂੰ ਨੁਕਸਾਨ ਨਹੀਂ ਬੰਦਿਆਂ ਨੂੰ ਨੁਕਸਾਨ ਨਹੀਂ ਤੁਸੀਂ ਪ੍ਰੋਟੈਸਟ ਕਰ ਸਕਦੇ ਬਟ ਸਾਡੇ ਇੱਥੇ ਕਰਨ ਦਿੰਦੇ ਨੇ ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਨੇ ਅੜੰਗਾ ਕੀਤਾ ਦੁਬਾਰਾ ਹੋਇਆ ਤਾਂ ਅੜੰਗਾ ਕੀਤਾ ਇੱਥੇ ਤਾਂ ਦੱਬ ਦਿੰਦੇ ਨੇ ਵੀ ਉਹ ਕਿਸਾਨ ਥੋੜ੍ਹਾ ਨਾ ਤੁਸੀਂ ਤਾਂ ਖਾਲਿਸਤਾਨੀ ਹੋ ਤੁਸੀਂ ਤਾਂ ਇਹ ਹੋ ਤੁਸੀਂ ਤਾਂ ਉਹ ਫਿਰ ਤੁਹਾਨੂੰ ਬੰਦੇ ਐਵੇਂ ਕਰਕੇ ਪ੍ਰੋਵੋਕ ਕਰਦੇ ਨੇ ਤੇ ਇਹਨੂੰ ਕਿੰਨੇ ਹੱਕ ਦਿੱਤਾ ਕਿ ਇਸਦੀ ਮਾਂ ਭੈਣ ਤੇ ਕਮੈਂਟ ਕਰਨ ਦਾ ਵੀ 100-100 ਰੁਪਏ ਕਿ ਤੂੰ ਪਹਿਲੀ ਵਾਰ ਕਿੰਨੇ ਰੁਪਏ ਦੇ ਵਿੱਚ ਆਦਿੱਤਿਆ ਪੰਚੋਲੀ ਨਾਲ ਗਈ ਹੈ ਮੈਨੂੰ ਇਹ ਦੱਸ ਗੰਦਾ ਉਹੀ ਸੋਚਦਾ ਜਿਹੜਾ ਖੁਦ ਗੰਦਾ ਹੁੰਦਾ ਇਹਦਾ ਮਤਲਬ ਤੈਨੂੰ ਪਤਾ ਹੀ ਕਿ ਤੈਨੂੰ ਵੀ 10,000-20,000 ਮਿਲੂਗਾ ਤੇ ਤੂੰ ਜਾਏਂਗੀ
ਮੈਂ ਸੋਚਦੀ ਗੱਲ ਹੈ ਸਾਈਕੀ ਐਕਟਰ ਨੂੰ ਤਾਂ ਸਾਨੂੰ ਤਾਂ ਸਾਈਕੋਲੋਜੀ ਪੜ੍ਹਾਉਂਦੇ ਨੇ ਬਾਅਦ ਚੀਜ਼ਾਂ ਨੂੰ ਵੀ ਤੈਨੂੰ ਕੋਈ ਪੁੱਛ ਤੂੰ ਕੀ ਹੀ ਤੂੰ ਕਿਸ ਦੀ ਮਾਂ ਭੈਣ ਮਾਰਿਆ ਅਜੇ ਦੇ ਤੂੰ ਚਪੇੜਾ ਮਾਰਿਆ ਵਧੀਆ ਕੀਤਾ ਮੈਂ ਤੈਨੂੰ मेरे घर पता लोकेशन है उन्होंने को मेरा आईफोन है मेरा आईक्लाउड मेरी भैन के कोल है जिन्ने को दीदी को मेरे व्हाट्सएप 35 लोग ने जिन्हें चो एक हूँ तुम आए हो 36 हो गए ना सब है मेरा जो सोशल मीडिया ने वो सब मेरी PR को मेरी मैनेजर को चलते ठीक है साढ़े लाइफ बड़ी ओपन जी है लोग मेरे पेरेंट्स मेरी फैमिली पता है मेरा व्हाट्सएप स्कैन है मेरी दीदी के लैपटॉप पर शी नोज एवरीथिंग ठीक है किस ना गलबात की सूँ पता है किसी भी टाइम की जे साड़ी मौत परमात्मा ने अकाल पुरख ने जो बीमारी ना लिखी बीमारी नहीं होनी जो गोली लग गई होनी गोली लग गई मौत दा डर नहीं डर नहीं मौत हां मेनू अरे असी सिखा यार जो लाइक थोड़ी ना बहुत बहुत मेंटालिटी सिद्धू मूसे वाले में मिलती है ना तो सिद्धू बेखौफ सी मतलब जिस हिसाब नाल सिद्धू इस दुनिया तो गए ने कहे ने कभी सोचा नहीं सी ते तुहानू नहीं लगता कि दैट आर्टिस्ट बीइंग एन आर्टिस्ट थोड़ा सानू शांत रहना चाहिए नहीं नहीं ठीक है वधिया मैं कहनी हूं हुण अज दी गल करा 197 मुल्क ने इस दुनिया विच 197 मुल्क के लोग सिद्धू मूसेवाले नूं जाणदे हर रिलीजन दे विच अकाल पुरख ने उहदा इन्ना ही इत्थे दाना पानी रखिया ठीक है नीडर सी बेखौफ सी इत्थे दे जिन्हां ने भी उन्हां नूं मरवाया जिहदी भी साजिश सी उन्हां नूं पता ही आने वाले टाइम ते कोई माई दा बाप उन्हां नूं नहीं रोक सकदा इस पंजाब दा CM बनण नूं और इन्हें पंजाब नूं बहुत नैक्सट लैवल ते लैके जाणा ही बट इत्थे आवाज़ नहीं उठाउंदे दीप सिद्धू दी उठाउंदे किसे नहीं उठाउंदे ਅਜੇ ਚਾਰ ਬੰਦੇ ਬੋਲਦੇ ਨੇ ਉਹਨਾਂ ਨੂੰ ਚੁੱਪ ਕਰਾ ਦੇ ਕੀ ਕਰੋਗੇ ਚੁੱਪ ਕਰਾ ਕੇ ਲੇਖਾ ਸਭ ਨੇ ਦੇਣਾ ਹੈ ਲੇਖਾ ਜਿਹੜਾ ਧਰਮਰਾਜ ਨੇ ਲਿਖਣਾ ਨਾ ਉਹ ਸਭ ਨੇ ਦੇ ਕੇ ਅਸੀਂ ਐਸੇ ਐਸੇ ਪੋਲੀਟੀਸ਼ੀਅਨ ਦੇਖੇ ਨਾ ਨਾਮ ਨਹੀਂ ਲਾਂਗੇ ਕੀੜੇ ਪੈ ਕੇ ਮਰੇ ਨੇ ਮੌਤ ਵੀ ਨਹੀਂ ਆਉਂਦੀ ਉਹਨਾਂ ਨੂੰ ਮੌਤ ਵੀ ਨਹੀਂ ਆਉਂਦੀ ਅੱਜ ਨਾ ਨੋਰਮਲੀ ਤੁਹਾਨੂੰ ਕਹਾਂਗੀ ਤੁਸੀਂ ਇਹਨਾਂ ਜਿਹਨਾਂ ਨੂੰ ਖੌਫ ਰਹੀ ਹੈ ਨਾ ਬਰਬਾਦ ਹੋ ਜਿਵੇਂ ਉਹਨਾਂ ਇਹ ਕੁੜੀ ਨਾਲ ਹੋਇਆ ਡਾਕਟਰ ਜਿਹੜੀ ਕੋਲਕਾਤਾ ਦੀ ਡਾਕਟਰ ਜਿਹਨਾਂ ਨਾਲ ਹੋਇਆ ਇਹਦੇ ਨਾਲ ਆਪਸੀ ਖੁੰਦਸ ਕੱਢੀ ਉਹਨਾਂ ਨੇ ਠੀਕ ਹੈ ਕੁੜੀ ਵੀ ਸ਼ਾਮਿਲ ਸੀ ਵਿੱਚ ਠੀਕ ਹੈ ਇਹ ਆਪਸੀ ਖੁੰਦਸ ਵੀ ਤੁਸੀਂ ਕਿੰਨੇ ਨਾਲ ਕਿੰਨਾ ਕਰ ਸਕੋ ਕਿਸ ਦੀ ਜਾਨ ਲੈ ਲੋਗੇ ਨਫ਼ਰਤ ਇੰਨੀ ਵੱਧ ਚੁੱਕੀ ਹੈ ਤੁਸੀਂ ਕਿਸ ਨੂੰ ਮਾਰ ਦੋਗੇ ਖਤਮ ਕਰ ਦੋਗੇ ਅਰੇ ਬਈ ਇਹ ਤੂੰ ਉੱਠਣ ਵਾਲਾ ਇਹਨੂੰ ਤੂੰ ਮਾਰਵਾ ਦਿਓ ਇਹਦਾ ਐਕਸੀਡੈਂਟ ਕਰਾ ਦਿਓ ਇਹਨੂੰ ਇਹ ਚੀਜ਼ ਕਰਵਾ ਦਿਓ ਇਹਨੂੰ ਇਹ ਕਰ ਦਿਓ ਇਹ ਕਰ ਦਿਓ ਇੱਦਾਂ ਦੀ ਚੀਜ਼ ਕਰਨਗੇ ਐਂਡ ਵਿੱਚ ਹਰ ਇੱਕ ਦਾ ਕਰਨਾ ਹਿਸਾਬ ਉਹਨੇ ਹੀ ਕਰਨਾ ਜਦੋਂ ਆਏਗਾ ਦੇਖਿਓ ਅਰੇ ਜਾ ਕੇ ਹੋਸਪਿਟਲਾਂ ਦੇ ਵਿੱਚ ICU ਦੇ ਵਾਰਡ ਦੇ ਵਿੱਚ ਜਾਓ ਮੈਂ ਨਾ ਮਤਲਬ ਪਾਪਾ ਦੇ ਟਾਈਮ ਦੇ ਵਿੱਚ ਕਹੀ ਹਾਂ ਮੈਂ ਐਸੇ ਐਸੇ ਪਾਪਾ ਨੂੰ ਤਾਂ ਚਲੋ ਅਲੱਗ ਸਪੈਸ਼ਲ ਅਸੀਂ ਰੂਮ ਕਰਵਾਇਆ ਸੀਗਾ ਮੈਂ ਐਸੇ ਐਸੇ ਦੇਖਿਆ ਲੋਕਾਂ ਦੇ ਨੱਕ ਦੇ ਵਿੱਚ 10-10 ਨਾਲੀਆਂ ਲੱਗੀਆਂ ਨੇ ਛਾਤੀ ਦੇ ਵਿੱਚ ਲੱਗੀਆਂ ਨੇ ਇੱਥੇ ਲੱਗੀਆਂ ਨੇ ਕੋਈ ਨਸ ਨਹੀਂ ਅਸੀਂ ਬੱਚੀ ਜਿੱਥੇ ਨਾ ਨਾਲੀਆਂ ਲੱਗੀਆਂ ਠੀਕ ਹੈ ਤਾਂ ਤੁਸੀਂ ਕਿਹਦਾ ਪਾਨ ਕਰ ਰਹੇ ਹੋ ਉਹ ਸਾਹ ਵੀ ਨਹੀਂ ਲੈ ਰਿਹਾ ਤੁਹਾਡੇ ਨਾ ਤੁਸੀਂ ਜੀ ਰਹੇ ਹੋ ਨਾ ਮਰ ਰਹੇ ਹੋ ਸਿਰਫ ਇਹਨੂੰ ਟੋਰਚਰ ਕਰ ਰਹੇ ਹੋ ਇਸ ਬੋਡੀ ਨੂੰ ਉਹਦਾ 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 ਜਿਹੜਾ ਇਨਸਾਫ ਹੈ ਨਾ ਬਹੁਤ ਮਹਿੰਗਾ ਬਹੁਤ ਬਹੁਤ ਮਹਿੰਗਾ ਇਹ ਚੀਜ਼ ਡਰ ਕੇ ਨਿਫ ਕੇ ਰਹੋ ਨੀਵੇਂ ਹੋ ਕੇ ਰਹੋ ਇਹ ਚੀਜ਼ਾਂ ਨੂੰ ਡਰ ਕੇ ਰਹੋ ਮੈਨੂੰ ਕਿਸੇ ਨਾਲ ਦੇਖੋ ਮੈਂ ਇਹਦੇ ਨਾਲ ਨਫ਼ਰਤ ਕਰਨੀ ਮੈਨੂੰ ਪਸੰਦ ਨਹੀਂ ਆ ਰਿਹਾ ਮੈਂ ਛੱਡ ਦਾਂਗੀ ਬੋਲ ਨਾ ਤਾਂ ਉਹਦੀ ਚੁਗਲੀ ਨਿੰਦਿਆ ਕਰੋ ਨਾ ਕੁਛ ਕਰੋ ਮੈਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਬਾਕੀ ਕੀ ਲੋਕ ਕਰਨਾ ਬਾਕੀ ਨੀਤ ਜਿਹੋ ਜੀ ਰੱਖੋਗੇ ਉਹ ਜਿਹਾ ਫਲ ਮਿਲਣਾ ਹੈ ਬੰਦੇ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਅੱਛਾ ਗਮਨ ਇੱਕ ਦਿਨ ਲਈ ਜੇ CM ਬਣਾ ਦਿੱਤਾ ਜਾਵੇ ਇੱਕ ਨਾਇਕ ਫਿਲਮ ਆਈ ਸੀਗੀ ਹੈ ਨਾ ਉਸ ਫਿਲਮ ਨੂੰ ਦੇਖਣ ਤੋਂ ਬਾਅਦ ਹਰ ਕੋਈ ਚਾਹੁੰਦਾ ਸੀ ਇਹ ਅਮਰੀਸ਼ ਪੁਰੀ ਸਾਹਿਬ ਵਾਂਗ ਸਾਨੂੰ ਵੀ ਕੋਈ ਮੌਕਾ ਦੇਵੇ ਅਸੀਂ ਵੀ ਅਨਿਲ ਕਪੂਰ ਵਾਂਗ ਇੱਕ ਦਿਨ ਲਈ CM ਬਣੀਏ ਸੋ ਜੇ ਕਦੀ ਮੌਕਾ ਮਿਲੇ ਫਿਰ ਕਿਹੜੇ ਕਿਹੜੇ ਐਸੇ ਬਦਲਾਅ ਹੈ ਜਿਹੜੇ 24 ਘੰਟਿਆਂ ਦੇ ਵਿੱਚ ਹੋਣੇ ਆ ਦੇਖੋ ਪਹਿਲੇ ਤਾਂ ਮੈਂ ਇੰਡੀਆ ਨੂੰ ਸਭ ਤੋਂ ਪਹਿਲੇ ਮੈਂ ਇੰਡੀਆ ਦੇ ਵਿੱਚ ਜਿਹੜਾ ਸੈਕਸ ਫਰੀ ਕੰਟਰੀ ਕਰ ਦਾਂਗੇ ਸੋ ਇੱਥੇ ਰੇਪ ਨਾ ਹੋ ਕਿ ਠੀਕ ਹੈ ਤੁਹਾਡਾ ਜਿੱਥੇ ਦਿਲ ਹੈ ਹੁਣ ਉਹ ਵੀ ਗਈ ਆਲਮੋਸਟ ਇਹਨਾਂ ਨੇ ਬੋਲਤਾ ਨਾ ਲੀਗਲਾਈਜੇਸ਼ਨ ਕਰਤਾ ਫਿਰ ਤੁਸੀਂ ਕਰ ਲਓ ਠੀਕ ਹੈ ਤੁਸੀਂ ਹੈ ਤੁਹਾਡਾ ਸਟ੍ਰਿਪ ਕਲੱਬ ਨੇ ਉੱਥੇ ਤੁਸੀਂ ਜਾਓ ਸਭ ਕੁਝ ਰੇਪ ਰੋਕਾਂਗੇ ਬੱਚਿਆਂ ਨੂੰ ਐਜੂਕੇਟ ਕਰਨ ਦਾ ਕਾਰਨ ਪੜ੍ਹਾਓ ਫਰੀ ਐਜੂਕੇਸ਼ਨ ਕਰਾਂਗੇ ਜਿੰਨਾ ਹੋ ਸਕੇ ਤੁਸੀਂ ਫਰੀ ਮੈਡੀਕਲ ਕਰੋ ਫਰੀ ਐਜੂਕੇਸ਼ਨ ਕਰੋ ਅਰੇ ਭਾਈ ਇੰਨਾ ਟੈਕਸ ਦਿੰਦੇ ਹਾਂ ਅਸੀਂ ਵੀ ਆਰ ਕਮਿੰਗ ਇਨ 42 ਦੀ ਸਲੈਬ ਦੇ ਵਿੱਚ ਸਾਰਾ ਤਾਂ ਤੁਸੀਂ ਖਾ ਰਹੇ ਹੋ ਸਾਡਾ ਤਾਂ ਉਸ ਤੋਂ ਬਾਅਦ ਵੀ ਸਰ ਮੈਨੂੰ ਕੀ ਮਿਲ ਰਿਹਾ ਮੈਨੂੰ ਇਹ ਦੱਸੋ ਮੈਨੂੰ ਕੀ ਦੇ ਰਹੀ ਹੈ ਮੈਨੂੰ ਕਿਸ ਸਿਕਿਉਰਿਟੀ ਦਿੱਤੀ
आ रहा कोई एसएचओ मेरे नाल, मेनू सिक्योरिटी दे रहे ने, कुछ की कर रहे, जाके रिपोर्ट भी लिखानी है तो तुम्हें अच्छा ये वो सैलीब्रिटी ता जाके तुम अच्छे नाल वेख रहे, जो तुम अपना दसते नहीं हो ना कि तुम सैलीब्रिटी, कोई वो नहीं करता, एक दिन कुछ बदलाव नहीं होंगे है तो इतने सदियों तो बैठे ना खाई जाए ये लालच आ जाता तुम पावर का कि अच्छा अच्छा पहले पैसा जोड़ करके रख ला या ये टेंडर पास करा ना कल मैं फिर दोबारा सपोर्ट करे मेरे पैसे लगा देगा ये सब भरिया हुआ कितने ना लगता है जो साड़ी सोसाइटी दे विच कुछ बुरा होंगे ना लोग ना उस पल ही थोड़ा जा जागते हैं रेप केसेस हूँ तो नहीं चल रहे निर्भया के टाइम तो चल रहे है ना उस तो पहला किन्ने चल रहे हाँ तो बट उ है कि सानू सिर्फ थोड़े चेर लिए याद रहता कि असं जस्टिस चाहते हैं मुड़ के असं भुल जाने मैं रीसेंटली जो हूँ एक केस होया कोलकाता वाला उस तो बाद एक ना इंटरव्यू वायरल हुई बहुत ज़्यादा एक सैक्स वर्कर की इंटरव्यू वायरल हुई तो उस लेडी का देखो किड्डा वड्डा दिल होएगा उन्हें कहा कि असी सैक्स वर्कर हाँ तुम साढ़े को आओ तुम किसी नाल माड़ा ना करो तो एक औरत देखो एक औरत ही औरत दे बारे कि उन्हों कि दर्द हो रहा है तो लाइक फैमिली के उपर कि प्रभाव पड़ना जो ऐसा चीज़ा किसी के बच्चे ना हो जाए अज असी भी असी लोग हुए हैं तुम भी बाहर रेंदे हो जो तो ऐसे केसिज फैमिली टीवी के उपर देखते हैं ना तो उन्होंने भी डर लगता है साढ़े बच्चे बाहर ने परमात्मा उन्होंने हमेशा तंदुरुस्त रखे चढ़ती कला च रखे सेफ रखे पल पल वो भी फोन करते हैं कि यार तुम ठीक हो ना टाइमली घर चल जाओ सो कित ना कि चीज़ जरूर साढ़े होनी चाहिए है साढ़े लॉ के होनी चाहिए कि एक भी अगर ऐसी हैपनिंग हो रही है ना बंदे चुराहे के उपर ही खत्म कर देना चाहिए उन्हों ज़्यादा देर पनाह ही नहीं देनी चाहिए देखो जो ये गल मैं कल भी दुबई सा ही सेफ दुबई वर्गे देश इन्ने सेफ आ मैं कल भी सोच रही हूँ देखो साढ़े च ना सिखा दे डैथ होंगी है ना आप अकाल पुरख ने अरदास करने की परमात्मा पर लोक लोक के परदे कजे कि कदे कोई बुराई भी होए ना कदे इन्हें कुछ भी किया तो ये परदे कजे बस उस धी की मैं इन्ना कर बड़ा रोई हाँ मैं कि नहीं आबरू में इदा कर रहे इन्ना सी मन मिले सी ए मिले सी वो मिले सी मतलब सोच सोच के कहते परमात्मा प्लीज़ बस खत्म ये तुम ये चीज़ा क्यों वो कर रहे हो फिर वो बच्ची दे जिस हालात में दिखा रहे हो किनू फील हो रहा है किसी नहीं हो रहा चार दिन बस सब भुल जाएंगे एजुकेट करना ना तू सीखना ना अपने आप को बदलो खुद को बदलो खुद को आज कसम खा ले कि मैं जो हाँ मैं कदे किसी ना नहीं करा मैं कंसेंट तू बिना किसी नाल नहीं करा इवन आफ्टर मैरिज भी तू अपनी वाइफ का कंसेंट लेना चाहिए ठीक है शादी से पहले भी और शादी के बाद भी यू हैव टू टेक द कंसेंट फ्रॉम योर पार्टनर नहीं मैं वाइफ नू भी कहानी अगर तेरा है तो हसबैंड तू भी कंसेंट दो यानी कि मुंडिया नाल टॉर्चर नहीं होता बहुत मुंडिया नाल भी टॉर्चर होता राइट ठीक है दोनों की आवाज दे विच मैं करन खुद नू एजुकेट करो कुछ नहीं होना ये संसार है इंडिया दे विच ये सब चीज़ा संसार दे विच नहीं कह रही इंडिया दे विच ही कह रही इतने चीज़ा चलती रहने क्यों क्योंकि अच्छा भी अच्छा वो है उस वो तो इस समाज से बिलोंग करती इतनी वोटें कट जाएंगी नहीं नहीं अंदर ममता नहीं है ह्यूमैनिटी नहीं है किसी की जो तो आपका दिल रोए ना आंदा फट के बाहर आंदा ना अपनी आंदर आते पैंदी है फिर बंदा लगता किसी होना नहीं लिया वो ये ना कही है ना कहें कि जो अपने बच्चे का दुख नहीं देखा जाता दूजे के बच्चे का दुख महसूस नहीं होता बस इन्ना बस मैं कहना दुख में परमात्मा हर एक इंसान अपने दिल च लो हाँ कसम खाओ कि मैं ना ये होन देना ना मैं करन देना मैं बचाऊंगा मैं सेव करांगा जिन्नी कर सकना मैं कुड़ी भी होके भी कुड़ी दे लिए खड़े हो ये चीज करा बस तो पर बहुत ऐसे ऐसे लोगों को देखे रोंद तड़पते कई औरत कहें बहुत परेशान होते हैं वो भी रेप है मैरिटल रेप है कंसेंट तो बिना कर रहे हो तो वो भी रेप है लेकिन तुम्हें लगता है कि देते हूँ जिम्मे सोसाइटी चल रही है जिस हिसाब से कहते हैं कि कलयुग आएगा कलयुग तो चल रहा है और फिर कहते कि यह भी एक चीज़ कहते कि कलयुग के एक ऐसा भी दौर आएगा कि सृष्टि का नाश होएगा मैं लगता है जिस हिसाब से लोगों की मैंटैलिटी चल रही है तो परमात्मा की भी रूह कंबदी होएगी यार मैं धरती से इन्ने सोहने इंसान भेजे से करते ही पे रिश्तेदार हाँ माँ पुत बिल्कुल एग्री करते हैं ਅਸੀਂ ਸੋਸ਼ਲ ਮੀਡੀਆ ਦੇ ਉੱਪਰ ਇੰਨਾ ਗੰਦ ਤਾਰ ਤਾਰ ਕਰਦੇ ਨੇ ਗੰਦਗੀ ਵਿੱਚ ਆ ਰੱਖੀ ਹੈ ਗੰਦ ਇੰਨੀ ਨੈਕਸਟ ਲੈਵਲ ਦੇ ਰਿਸ਼ਤਿਆਂ ਨੂੰ ਤਾਰ ਤਾਰ ਕੀਤਾ ਗਿਆ ਜਦੋਂ ਤੁਸੀਂ ਫੈਮਿਲੀ ਵੈਲਿਊਜ਼ ਜਾਂ ਰਿਸ਼ਤਿਆਂ ਦੀ ਤੁਸੀਂ ਇਹ ਸਮਝੋ ਨਹੀਂ ਦੇਖੋ ਤਾਲੀਮ ਹੋਣਾ ਬਹੁਤ ਅੱਛੀ ਗੱਲ ਹੈ ਤਾਲੀਮ ਦੇ ਨਾਲ ਤਾਰਬੀਅਤ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੀ ਅਗਰ ਐਜੂਕੇਸ਼ਨ ਹੋ ਰਹੀ ਹੈ ਐਜੂਕੇਸ਼ਨ ਦਾ ਕੋਈ ਬੈਨੀਫਿਟ ਨਹੀਂ ਹੈ ਤੁਸੀਂ ਅੱਜ ਡਾਕਟਰ ਬਣ ਗਏ ਹੋ ਅੱਜ ਤੁਸੀਂ ਇਹ ਬਣ ਗਏ ਉਹਦੇ 'ਚ ਵੀ ਡਾਕਟਰ ਹੀ ਇਨਵੋਲਵ ਸੀ ਨਾ ਠੀਕ ਹੈ ਡਾਕਟਰ ਬਣ ਗਏ ਕੁਛ ਬਣ ਗਏ ਤਾਂ ਹੈ ਹੀ ਨਹੀਂ ਮੈਂ ਤੁਹਾਨੂੰ ਜਿਵੇਂ ਗੱਲ ਦੱਸੀ ਮੁੰਡੇ ਦੀ ਜਿਹਦੇ ਨਾਲ ਪਿਆਰ ਦੀ ਗੱਲ ਚੱਲ ਰਹੀ ਸੀ
ਵੀ ਉਹ ਆਇਆ ਡਿਨਰ ਕੀਤਾ ਉਸ ਤੋਂ ਬਾਅਦ ਉਹਨੇ ਕਦੇ ਪੁੱਛਿਆ ਨਹੀਂ ਕਿ ਤੂੰ ਮੇਰੇ ਸ਼ਹਿਰ 'ਚ ਆਈ ਹੈ ਕੁਛ ਤੈਨੂੰ ਜ਼ਰੂਰਤ ਹੈ ਕੁਛ ਇੱਕ ਇਨਸਾਨ ਦੇ ਅੰਦਰ ਕੋਮਨ ਸੈਂਸ ਹੁੰਦੀ ਹੈ ਇੱਕ ਹੁੰਦਾ ਕਿ ਇਹ ਬੰਦੇ ਦਾ ਮੈਂ ਹੁਣ ਆਪਣਾ ਫਿਊਚਰ ਨੂੰ ਸਾਰਾ ਕੁਛ ਕਰਨਾ 2 ਮਹੀਨੇ 3 ਮਹੀਨੇ ਗਾਇਆ ਵਾ ਚੌਥੇ ਮਹੀਨੇ ਮੈਨੂੰ ਫੋਨ ਕਰਕੇ ਮੈਸੇਜ ਕਰਨਾ ਵਾਓ ਨਾਈਸ ਇਹ ਉਹ ਕਰਕੇ ਆਮ ਬਸ ਬੀਜ਼ੀ ਅਰੇ ਵੀ ਇੰਨਾ ਕਿਹੜਾ ਬੀਜ਼ੀ ਤੂੰ ਵਿਆਹ ਕਰਾਉਣਾ ਹੈ ਮੈਂ ਬੋਲਦਾ ਕਿ ਅੱਜ ਰੋਟੀ ਨਹੀਂ ਬਣੀ ਮੈਂ ਆਈ ਵਾਜ਼ ਬੀਜ਼ੀ ਵਟ ਵਿਲ ਯੂ ਡੂ ਦੈਨ ਮੈਂ ਨਹੀਂ ਕਰ ਸਕਦੀ ਆਈ ਵਾਜ਼ ਬੀਜ਼ੀ ਦੈਨ ਵਟ ਵਿਲ ਯੂ ਡੂ ਨਾ ਇਹ ਚੀਜ਼ ਹੈ ਨਾ ਲੋਕ ਹੈ ਨਹੀਂ ਲੋਕਾਂ ਵਿੱਚ ਮੈਂ ਔਰ ਨਾ ਮੈਂ ਚੀਜ਼ ਦੇਖਿਆ ਆਪਣੇ ਆਪਣੇ ਸੈਲੀਬ੍ਰਿਟੀ ਸਮਾਜ ਦੀ ਮੈਂ ਗੱਲ ਕਰਾਂਗੀ ਐਕਟਰ ਮੋਡਲਸ ਦੀ ਅਸੀਂ ਅਗਰ ਕੋਮਨ ਪਰਸਨ ਨਾਲ ਬੰਦ ਗੱਲ ਕਰਨਾ ਸ਼ੁਰੂ ਕਰਦੇ ਹਾਂ ਉਹ ਬੜਾ ਫੋਰ ਗ੍ਰਾਂਟਡ ਹੈ अपनी स्ट्रीम दे विच ब्याह करना फायदेमंद रहिंदा छोटी छोटी ईगो हर्ट कर सकती मेल ईगो या फीमेल ईगो हर्ट कर सकती ਡਰਾਈਵਿੰਗ ਦੀ ਗੱਲ ਕਰਾਂ ਤਾਂ ਡਰਾਈਵਿੰਗ ਨਹੀਂ ਹੈ ਇੱਥੇ ਰੇਸ ਹੁੰਦੀ ਹੈ ਹਾਂ ਇਸ ਲਈ ਐਕਸੀਡੈਂਟ ਹੁੰਦਾ ਹੈ ਇੱਥੇ ਡਰਾਈਵਿੰਗ ਹੈ ਨਹੀਂ ਫਿਰ ਈਗੋ ਦੀ ਗੱਲ ਹੁੰਦੀ ਹੈ ਨਾ ਮੇਨ ਚੀਜ਼ ਕਰਨੀ ਹੈ ਜ਼ਿਆਦਾ ਸ਼ੋਸ਼ੇਬਾਜ਼ੀ ਕਿਉਂ ਕਰਨੀ ਹੈ ਨਾ ਦੋਸਤ ਰੱਖੋ ਨਾ ਕੁਛ ਕਰੋ ਤੁਹਾਨੂੰ ਪਤਾ ਤੁਸੀਂ ਡਰਨਾ ਨਹੀਂ ਮਹੀਨੇ 2 ਮਹੀਨੇ ਮੈਂ ਲੜਾਈ ਹੋਣੀ ਹੈ ਫਿਰ ਉਹਨੇ ਜਾ ਕੇ 10 ਬੰਦਿਆਂ ਨੂੰ ਬੋਲਣਾ ਹੈ ਕਿ ਫਲਾਣੀ ਐਸੇ ਸੀ ਫਲਾਣੀ ਨੇ ਮੇਰੇ ਸਾਥ ਇਹ ਕੀਆ ਉਸਨੇ ਮੇਰੇ ਸਾਥ ਇਹ ਕੀਆ ਪਹਿਲੀ ਪਰਦੇ ਪਾ ਲਓ ਬਸ ਟੱਕ ਲਓ ਬਈ अच्छा पहला जमाना हुंदा सी हना जे किसी दी कुड़ी मुंडे दी गल भी होनी ना ते घरदयां नूं पता चल जाना जे घर दे सहमत आ ते ब्याह कर देणगे जे नहीं सहमत ते उहनां ने जाके कहना बई तुहाडी कुड़ी दी इज्जत आ साडे मुंडे दी इज्जत आ इत्थे मिट्टी पा दो अजकल नवा ट्रेंड शुरू होया कुड़ी दे मुंडे नाल ब्रेकअप होया चल कुड़ी इंस्टाग्राम ते फेसबुक ते लाइव आ मुंडे ने जी मेरे नाल इदां करता आ मुंडे ने मेरी जिंदगी खराब करती उतो मुंडा लाइव हो के गालां कढ़दा फिर कुड़ी नूं गालां कढ़दी ए रिप्लाई कल्चर आ मेरी मम्मी एक्चुअल दे विच प्रॉब्लम पता की है हुण एक टाइम सी जदों आपां किड्स फेसबुक एक्टिव सी हुण आपां मार लिया इंस्टाग्राम ते स्विच साडे घर दे होगे जेंजी जनरेशन नूं कॉपी करदे ओह फेसबुक ते स्विच मारदे ओह जदों गालां सुणदे ने ओह कहिंदे कि तुहाडे यूथ करदा की है ਤੁਹਾਡੇ ਘਰਦਿਆਂ ਨੇ ਤੁਹਾਨੂੰ ਸੰਸਕਾਰ ਨਹੀਂ ਸਿਖਾਇਆ ਈਵਨ ਮੇਰੀ ਮੰਮੀ ਕਈ ਵਾਰੀ ਲੋਕਾਂ ਦੀ ਵੀਡੀਓ ਦੇਖਦੀ ਨਾ ਕਹਿੰਦੀ ਮੇਰਾ ਦਿਲ ਕਰਦਾ ਮੈਂ ਉਸ ਮੁੰਡੇ ਦੇ ਚੰਡਾ ਮਾਰਾਂ ਜਾ ਕੇ ਅਤੇ ਮੈਨੂੰ ਲੱਗਦਾ ਕਿ ਯਾਰ ਜੇ ਸਾਡੇ ਮਾਂ ਪਿਓ ਦਾ ਬਗਾਨੇ ਮੁੰਡੇ ਨੂੰ ਚਪੇੜਾ ਮਾਰਨ ਦਾ ਜੀ ਕਰਦਾ ਤਾਂ ਉਹਦੇ ਮਾਂ ਪਿਓ ਦਾ ਨਹੀਂ ਕਰਦਾ ਕਿ ਇੱਕ ਕੁੱਟ ਛੜੀ ਆਪਣਾ ਮੁੰਡਾ ਕਿ ਬਹੁਤ ਸਾਰੇ ਵੀ ਤੁਹਾਡੇ ਪੰਜਾਬ 'ਚ ਵੀ ਕੇਸ ਆਉਂਦੇ ਨੇ ਕਿ ਆਪਾਂ ਪੈਸਾ ਲਾ ਕੇ ਬਾਹਰ ਭੇਜਾਂਗੇ ਉਹ ਕਰਨਾ ਮੁੰਡੇ ਸੁਸਾਈਡ ਕਰਨਾ ਹਾਂ ਕਿਉਂਕਿ ਉਹ ਹੀ ਪੈਸਾ ਆਪਣੇ ਉਸ ਨਕੰਮੇ ਮੁੰਡੇ ਦੇ ਕਿਉਂ ਨਹੀਂ ਲਾਉਂਦੇ ਕਿਉਂ ਕਿਸੇ ਬਗਾਨੇ ਦੇ ਕਿਉਂ ਉਸ 2 ਦਿਨ 'ਚ ਕਿਵੇਂ ਟਰਸਟ ਕਰ ਸਕਦੇ ਬਿਲਕੁਲ ਮੈਂ ਪਹਿਲੇ ਰਿਸ਼ਤੇ ਹੁੰਦੇ ਨਾ ਲੋਕ ਆਪਣੀ ਫੈਮਿਲੀ ਦੇ ਵਿੱਚ ਕਰਦੇ ਉਹਨਾਂ ਨੂੰ ਪਤਾ ਨਾ ਇਹਨਾਂ ਦੇ ਪਰਿਵਾਰ ਦੇ ਵਿੱਚ ਇਹ ਚੀਜ਼ਾਂ ਨੇ ਅੱਛਾ ਇਹਨਾਂ ਨਾਲ ਇੰਨੀ ਤੋੜ ਨਿਭੇਗੀ ਤਾਂ ਦਹੇਜ ਦਿੰਦੇ ਹੁੰਦੇ ਠੀਕ ਹੈ ਅੱਜ ਮੈਂ ਮੈਨੂੰ ਬੋਲੇ ਮੈਂ ਕਿਉਂ ਦਹੇਜ ਲੈ ਕੇ ਜਾਵਾਂਗੀ ਮੈਂ ਪਹਿਲੇ ਕਿਸੇ ਨਾਲ ਵਰਤਾਂਗੀ ਗੱਲਬਾਤ ਕਰਾਂਗੀ ਮੈਨੂੰ ਵਧੀਆ ਲੱਗੇਗਾ ਫਿਰ ਜਾ ਕੇ ਕਿਤੇ ਚੀਜ਼ਾਂ ਕਰਨੀਆਂ ਮੈਂ ਉਹ ਆਪਣੇ ਬਿਜ਼ਨਸ ਖੋਲੂੰਗੀ ਰਾਦਰ ਦੈਨ ਮੈਂ 10-15 ਕਰੋੜ ਆਪਣੇ ਵਿਆਹ ਤੇ ਲਾਉਂਗੀ ਸ਼ੁਰੂ ਕਰ ਲੋ ਬਹੁਤ ਬਿਜ਼ਨਸ ਹੈ ਪੰਜਾਬ ਦੇ ਬਾਹਰ ਲਾ ਕੇ ਕੋ ਕਰਨਾ ਜਾਣਦੇ ਦੁੱਧ ਦਾ ਬਿਜ਼ਨਸ ਇੰਨਾ ਵਧੀਆ ਹੈ
ਠੀਕ ਹੈ ਅਤੇ ਬਹੁਤ ਸਾਰਾ ਤੁਸੀਂ ਪੋਪੂਲਰ ਦਾ ਬਿਜ਼ਨਸ ਕਰ ਸਕਦੇ ਹੋ ਆਪਣੇ ਖੇਤਾਂ ਦੇ ਵਿੱਚ ਖੇਤ ਲੋਕਾਂ ਦੇ ਲੀਜ਼ ਤੇ ਲੈਣੇ ਸ਼ੁਰੂ ਕਰ ਦਿਓ ਜਿਹੜੇ ਬਾਹਰ ਗਏ ਨੇ ਉਹਨਾਂ ਦੇ ਟੇਕ ਕੇਅਰ ਕਰਨੇ ਸ਼ੁਰੂ ਕਰ ਬਹੁਤ ਸਾਰੇ ਕੰਮ ਨੇ ਕੰਮ ਕਰਨ ਨੂੰ ਕੀ ਹੈ ਠੀਕ ਹੈ ਉਹ ਗੱਲ ਉਹੀ ਹੈ ਨਾ ਕਿ ਜੇ ਆਪਾਂ ਇੰਡੀਆ ਦੇ ਵਿੱਚ ਰਹਿ ਕੇ KFC 'ਚ ਮੈਕਡੋਨਲਡ 'ਚ ਜੌਬ ਕਰਾਂਗੇ ਤੇ ਸਾਨੂੰ ਸ਼ਰਮ ਆਉਂਦੀ ਹੈ ਉਹੀ ਜੌਬ ਜੇ ਅਸੀਂ ਕੈਨੇਡਾ 'ਚ ਜਾ ਕੇ ਟਿਮ ਹੋਟਨ 'ਚ ਕਰਾਂਗੇ ਜਾਂ KFC 'ਚ ਕਰਾਂਗੇ ਸਾਡੇ ਘਰਦਿਆਂ ਨੂੰ ਨਹੀਂ ਪਤਾ ਜੀ ਘਰਦੇ ਸਾਡੇ ਕਹਿਣਗੇ ਸਾਡਾ ਮੁੰਡਾ ਤੇ ਕੈਨੇਡਾ ਰਹਿੰਦਾ ਪਰ ਉਹ ਕੀ ਕਰਦਾ ਉਹ ਵੀ ਉੱਥੇ ਉਹੀ ਕਰਦਾ ਜੋ ਇੰਡੀਆ 'ਚ ਰਹਿ ਕੇ ਕਰ ਸਕਦੇ ਆ ਪਰ ਹੁਣ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਆਪਾਂ ਮੋਹਾਲੀ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਆਪਣੇ ਮੋਹਾਲੀ ਦੀ 3B2 ਮਾਰਕੀਟ ਦੇਖ ਲਓ 5 ਫੇਸ 7 ਫੇਸ ਇੰਡਸਟਰੀ ਏਰੀਆ ਦੇਖ ਲਓ ਤੁਹਾਨੂੰ ਪੱਗਾਂ ਸਜਾਏ ਮੁੰਡੇ ਮਿਲਣਗੇ ਉੱਥੇ ਫੂਡ ਦਾ ਕੰਮ ਕਰ ਰਹੇ ਨੇ ਗਲਵਸ ਪਾਇਰ ਇੰਨੇ ਹਾਈਜੀਨਿਕ ਵੇ ਨਾਲ ਫੂਡ ਦੇ ਰਹੇ ਨੇ ਨਾ ਮਾਣ ਮਹਿਸੂਸ ਹੁੰਦਾ ਕਿ ਸ਼ੁਕਰ ਹੈ ਸਾਡੀ ਜਵਾਨੀ ਹੁਣ ਪੰਜਾਬ 'ਚ ਰਹਿਣ ਦਾ ਸੋਚ ਰਹੀ ਹੈ मुंबई अपना सब का अपना घर है सब कुछ है इतने है गोवा ਦੇ ਵਿੱਚ ਬਟ ਸਟਿਲ ਆਈ ਵਾਂਟ ਅ ਹਾਊਸ ਹੇਅਰ ਮੈਨੂੰ ਪੰਜਾਬ ਚ ਰਹਿਣਾ ਉਹ ਇਹਨੇ ਘਰ ਆਂਦਾ ਚਾਹ ਤੇ ਵੱਖਰਾ ਹੀ ਹਾਂ ਖੇਚੋ ਨਹੀਂ ਜੋ ਆਪਣੀ ਚੀਜ਼ ਹੈ ਆਪਣਾ ਬਿਲਕੁਲ ਭਾਵੇਂ ਤੁਹਾਨੂੰ ਕੋ ਤੁਹਾਡਾ ਗੁਆਂਢੀ ਬੁਲਾਉਂਦਾ ਹੈ ਨਾ ਬੁਲਾਉਂਦਾ ਹੈ ਘਰ ਵੀ ਨਹੀਂ ਹੋਣਗੇ ਨਾ ਮੈਂ ਮੰਨ ਕੇ ਲੋਕ ਤੁਹਾਨੂੰ ਜਾਣਦੀ ਵੀ ਨਹੀਂ ਹਾਂ ਘਰ ਆਣੇ ਤੁਹਾਡੀ ਮੰਮੀ ਤੁਹਾਨੂੰ ਆਪਣਾ ਫੋਟੋ ਬਣਾ ਕੇ ਚਾਹ ਪਾਣੀ ਰੋਟੀ ਖਵਾ ਕੇ ਭੇਜਣਗੇ ਬਿਲਕੁਲ ਇੱਥੇ ਇਹ ਹੈ ਕਿਤੇ ਕਿਸੇ ਸ਼ਹਿਰ ਦੇ ਵਿੱਚ ਬਿਲਕੁਲ ਇੱਥੇ ਤੁਹਾਡੇ ਕੋ ਮੈਂ ਕਹਿੰਦੀ ਕਿਸੇ ਨੂੰ ਹੁਣੇ ਹੋਇਆ ਸੀ ਪਿੱਛੇ ਜੀ ਇੱਕ ਕੁੜੀ ਦਾ ਗੁਰਦੁਆਰਾ ਪਤਾ ਨਹੀਂ ਕਿੱਥੇ ਸੀ ਕਿ ਉਹਦਾ ਪਰਸ ਚੋਰੀ ਹੋ ਗਿਆ ਬਾਹਰ ਦੇ ਬੱਚਾ ਸੀ ਉਹ ਜਿਹੜੀ ਬੜੀ ਪਰੇਸ਼ਾਨ ਹੋ ਗਈ ਤੇ ਆਪਣੀ ਚੇਨ ਕਹਿ ਰਹੀ ਸੀ ਇੱਥੇ ਕੋਈ ਹੈ ਸ਼ੌਪ ਮੈਂ ਪੁੱਛਦਾ ਜਾਂ ਕਿੰਨੇ ਦਾ ਕੋਈ ਕਿੱਥੇ ਜਾਣਾ ਕਹਿੰਦੇ ਇੱਥੇ ਜਾਣਾ ਮੈਂ ਕੋਈ ਗੱਲ ਨਹੀਂ ਮੈਂ 5000 ਰੁਪਏ ਦੇ ਚੋ ਕੇ ਨੰਬਰ ਲੈ ਕੇ ਦੁੱਧ ਮੈਂ ਉਹਨੇ ਕਹਿੰਦਾ ਕੋਈ ਗੱਲ ਨਹੀਂ ਚੋਕੀ ਮੇਰੇ ਤਰਫ ਤੋਂ ਗੁਰਦੁਆਰਾ ਸਰਦਾਰ ਇੱਥੇ ਆਪਣਾ ਪਲੇ ਕਰਨੇ ਬਾਹਰ ਕਰਦਾ ਕੋਈ ਕਿਸੇ ਨੂੰ ਅਰੇ ਕੋਈ ਸੁਣ ਕੇ ਰਾਜੀ ਨਹੀਂ ਕਿਸੇ ਦੇ ਅੱਜ ਤਾਂ 2 ਮਿੰਟ ਅਰੇ ਦੁੱਖ ਸੁਣ ਕੇ ਐਕਟੀਵਿਟੀ ਕਰ ਰਹੀ ਜਾਂਦੀ ਮਤਲਬ ਕੈਨੇਡਾ ਦਾ ਇੰਨਾ ਮਤਲਬ ਆਂਦਾ ਵੀਡੀਓਜ਼ ਕਿ ਆਪਣੇ ਪੰਜਾਬੀ ਆਪਣੇ ਪੰਜਾਬੀਆਂ ਨੂੰ ਰੱਖ ਕੇ ਨਹੀਂ ਰਾਜੀ ਰਾਤ ਤੋਂ ਰਾਤ ਨਾ ਸਮਾਨ ਬਾਹਰ ਕੱਢਦੇ ਚਲੋ ਕਰਾਇਆ ਨਹੀਂ ਤਾਂ ਨਿਕਲੋ ਮਤਲਬ ਖੂਨ ਸਪੇਦ ਹੋ ਗਏ ਨਾ ਅਸੀਂ ਇੱਥੇ ਕੋਈ ਕਹਿੰਦੇ ਰਾਹਗੀਰ ਵੀ ਜਾਂਦਾ ਹੋਇਆ ਕਿ ਭਾਈ ਪਾਣੀ ਪੀ ਜਾ ਰੋਟੀ ਖਾ ਜਾ ਚਾਹ ਪੀ ਜਾ ਇਹ ਸਾਡੇ ਪੰਜਾਬ ਦੀ ਕਮਾਈ ਆ ਬੋਰਡ ਦੇ ਥੱਲੇ ਬਹਿ ਕੇ ਮਤਲਬ ਪੂਰਾ ਪੂਰਾ ਦਿਨ ਬਜ਼ੁਰਗ ਕੱਟ ਦਿੰਦੇ ਹਾਂ ਕਰੇ ਇਹਦੇ ਘਰੋਂ ਚਾਹ ਆ ਗਈ ਤੇ ਕਦੇ ਉਹਦੇ ਘਰੋਂ ਰੋਟੀ ਆ ਗਈ ਤੇ ਕਦੇ ਉਹਦੇ ਘਰੋਂ ਆ ਗਈ बापू ही कहना है अज कल ना बीबिया लभदियां ने ना बापू लभदे ने ना ही घर जी नू घर दे जी बुला के राजी ने ना सो मैं लगता है ਮੁੰਡਾ ਹੈ ਉਹ ਕਮਾ ਰਿਹਾ ਉਹ ਕਦੋਂ ਮੈਂ ਵੀ ਆਪਣਾ ਕਰ ਲੈਂਦਾ ਮੈਂ ਵੀ ਗੱਡੀ ਕੁੜੀ ਕਮਾ ਰਹੀ ਕੁੜੀ ਕਿਆ ਮੈਂ ਆਪਣੀ ਗੱਡੀ ਕਰ ਲੈਂਦਾ ਫਿਰ ਉਹਨਾਂ ਨੇ ਆਪਣਾ ਇੱਕ ਸਪੇਸ ਬਣਾ ਲਿਆ ਆਰਾਮ ਨਾਲ ਉੱਠਣਾ ਖਾਣਾ ਪੀਣਾ ਤਾਂ ਉਹ ਫਿਰ ਉਹ ਪਰਿਵਾਰ 'ਚ ਨਹੀਂ ਰਹਿ ਪਾਉਂਦੇ ਉਹ ਚੀਜ਼ਾਂ ਆ ਗਿਆ ਇੱਕ ਨਿਊਕਲੀਅਰ ਟ੍ਰੈਂਡ ਆ ਗਿਆ ਉਹ ਕਈ ਤਾਂ ਐਸਾ ਹੁਣ ਆਪਣੇ ਬੋਲੀਵੁੱਡ ਦੇ ਵਿੱਚ ਐਸੇ ਐਸੇ ਚਿਹਰੇ ਨੇ ਕੀ ਦੱਸਾਂ ਇਕੱਠੇ ਵਿਆਹ ਹੋਏ ਆ ਲੇਕਿਨ ਇਕੱਠੇ ਤੁਰਨਾ ਰਹਿੰਦੇ ਪਤਾ ਅਲੱਗ ਰਹਿੰਦਾ ਕੁੜੀ ਅਲੱਗ ਰਹਿੰਦੀ ਰਾਈਟ ਨਹੀਂ ਅੱਛਾ ਇੱਕ ਇੱਕ ਹੋਰ ਚੀਜ਼ ਆ ਨਾ ਜਿਵੇਂ ਤੁਸੀਂ ਪੰਜਾਬ 'ਚ ਵੀ ਕੰਮ ਕਰਦੇ ਹੋ ਜ਼ਿਆਦਾ ਤੁਹਾਡਾ ਕੰਮ ਬਾਲੀਵੁੱਡ ਵਾਲੇ ਪਾਸੇ ਲੱਤਾਂ ਖਿੱਚਣ ਵਾਲੇ ਬੰਦੇ ਟੱਕਰਦੇ ਨੇ ਬਹੁਤ ਇੱਥੇ ਜ਼ਿਆਦਾ ਨੇ ਕਿ ਬੰਬੇ ਜ਼ਿਆਦਾ ਨੇ ਆਪ ਲਾ ਲਈ ਕਮਲ ਜੀ ਤੁਹਾਨੂੰ ਆਪਣੇ ਧਰਮ ਦੀ ਇੰਨੀ ਨੌਲੇਜ ਹੈ ਪਿੱਛੇ ਮਸਤਾਨੇ ਹੋ ਗਏ ਕਿ ਦੋ ਤਿੰਨ ਤਿੰਨ ਫੁੱਟ ਦੀ ਕੁੜੀ ਇੱਥੇ ਇੰਨੇ ਜਗ੍ਹਾ ਦੇ ਤੁਸੀਂ ਅੱਗੇ ਲੱਭੇ ਉੱਚੇ ਪੂਰੇ ਸਰਦਾਰ ਵੀ ਜੱਟੀ ਹੋ ਤੁਸੀਂ ਇੱਥੇ ਕੰਮ ਕਰੋ ਇੱਥੇ ਤੁਹਾਡਾ ਕੰਮ ਹੈ ਇੱਥੇ ਦੇ ਲੋਕ ਤਾਂ ਬੜੇ ਸਪੋਰਟਿਵ ਨੇ ਬਹੁਤ ਜਾਨ ਮਾਰਦੇ ਨੇ ਮੈਨੂੰ ਕਿਸੇ ਨੂੰ ਵੀ ਲੜੋਈ ਬਣਿਆ ਬਹੁਤ ਸਾਰੇ ਪੋਲੀਟੀਸ਼ੀਅਨ ਨੇ ਇੱਥੇ MLA ਨੇ ਉਹਨਾਂ ਭਰਾ ਦੇ ਬਹੁਤ ਸਪੋਰਟ ਕਰਦੇ ਮਤਲਬ ਅਸੀਂ ਕਹਿ ਸਕਦੇ ਕਿ ਜਲਦੀ ਪੰਜਾਬੀ ਫਿਲਮ ਆ ਰਹੀ ਹੈ ਲਾਈਕ ਹੁਣ ਅੱਗੇ ਕੀ ਲੈ ਕੇ ਆ ਰਹੇ ਹੋ ਫੈਨਸ ਦੇ ਲਈ ਬਿਕਾਜ਼ ਜ਼ਿੰਦਗੀ ਦੇ ਵਿੱਚ ਨਾ ਜ਼ਿੰਦਗੀ ਦੇ ਬਹੁਤ ਰੰਗ ਨੇ ਉਹਨਾਂ ਰੰਗਾਂ ਵਿੱਚੋਂ ਇੱਕ ਬਹੁਤ ਬੜਾ ਖੂਬਸੂਰਤ ਰੰਗ ਹੈ ਜਿਹੜਾ ਤੁਹਾਡਾ ਟੈਲੈਂਟ ਹੈ ਐਕਟ੍ਰੈਸ ਦਾ ਮਾਡਲਿੰਗ ਦਾ ਕੀ ਲੈ ਕੇ ਆ ਰਹੀ ਹੋ ਹੁਣ ਮੇਰੀ ਪਹਿਲੀ ਤਾਂ ਬੁੱਕ ਆ ਰਹੀ ਹੈ ਸੈਕਿੰਡ ਠੀਕ ਹੈ ਅਨਟੋਲਡ ਲਵ ਸਟੋਰੀ ਓਕੇ ਯਾ ਇਹ ਤੁਹਾਡੀ ਸੱਚੀ ਕਹਾਣੀ ਤੇ ਨਹੀਂ ਕਿਤੇ ਅਨਟੋਲਡ ਫਿਕਸ਼ਨ ਯਾ ਡਿਜ਼ਾਇਰਡ ਲਵ ਸਟੋਰੀ ਕਹਿ ਸਕਦੇ ਹਾਂ ਹਾਂ ਯੂ ਕੈਨ ਸੇ ਤੇ ਉਹ ਹੈ ਐਂਡ ਉਸ ਤੋਂ ਬਾਅਦ ਮੈਂ ਮੇ ਬੀ ਪੰਜਾਬ ਜਾਂ ਤੇਲਗੂ ਦੋਨੋਂ ਚੋਂ ਇੱਕ ਇੰਡਸਟਰੀ ਜੁਆਇਨ ਕਰਾਂਗੀ ਜਿੱਥੇ ਮੇਰਾ ਬੈਸਟ ਲੱਗੇਗਾ ਅੱਛਾ ਵਾਈ ਤੇਲਗੂ ਤੇਲਗੂ ਇਸ ਲਈ ਕਿਉਂਕਿ ਵੱਡੀ ਇੰਡਸਟਰੀ ਐਂਡ ਇਹਦੇ ਨਾਲ ਜ਼ਿਆਦਾ ਉੱਥੇ ਸੋਰਸ ਨੇ ਮਤਲਬ ਅੱਜ ਅਗਰ ਮੈਂ ਬੋਲਾਂ ਕਿ ਅਜੇ ਇੱਕ ਪ੍ਰੋਜੈਕਟ ਦਾ ਆਪਾਂ 2.5-3 ਲੱਖ ਰੁਪਏ ਚਾਰਜ ਕਰ ਰਹੇ ਹਾਂ ਇੱਥੇ ਉਹਨਾਂ ਨਹੀਂ ਮਿਲੇਗਾ
ਥੋੜੇ ਥੋੜੇ ਖਰਚੇ ਉਦਾਂ ਵਧਾ ਲੈਣਾ ਸੀ। ਬਿਲਕੁਲ, ਇਹਨਾਂ ਮਾਰਕੀਟ ਵੀ ਵੱਡੀ ਨਾ। ਮੈਨੂੰ ਮੈਂ ਇੱਕ ਚੀਜ਼ ਹੋਰ ਸੁਣੀ ਹੈ ਤੇਲਗੂ ਬਾਰੇ ਕੀ ਕਹਿੰਦੇ ਕਿ ਉੱਥੇ ਨਾ ਟੈਲੈਂਟ ਦੀ ਵੈਲਿਊ ਹੈ, ਉੱਥੇ ਉੱਥੇ ਬਿਊਟੀ ਟੈਲੈਂਟ ਹੈਗਾ ਆ, ਉੱਥੇ ਤੁਹਾਡੀ ਹਾਈਟ ਨੂੰ, ਤੁਹਾਡੀ ਫਟੀਗ ਨੂੰ, ਤੁਹਾਡੇ ਮੋਟਾਪੇ ਨੂੰ, ਲੀਨੈਸ ਨੂੰ ਇਹ ਮੈਟਰ ਨਹੀਂ ਕਰਦਾ। ਬਟ ਕਿਤੇ ਨਾ ਕਿਤੇ ਆਪਾਂ ਪੰਜਾਬੀ ਇੰਡਸਟਰੀ 'ਚ ਗੱਲ ਕਰੀਏ, ਇਟ ਮੈਟਰਸ ਅ ਲੋਟ। ਮੈਨੂੰ ਲੱਗਦਾ ਮੈਟਰ ਹੀ ਇਹੀ ਕਰਦਾ ਕਰਦਾ। ਤੁਸੀਂ ਕਿੰਨਾ ਸੋਹਣਾ ਗਾਉਂਦੇ ਹੋ, ਤੁਸੀਂ ਕਿੰਨੀ ਸੋਹਣੀ ਅਦਾਕਾਰੀ ਕਰਦੇ ਹੋ, ਇਹ ਬਾਅਦ ਦੀ ਗੱਲ ਹੈ। ਤੁਸੀਂ ਕਿੰਨੇ ਪਤਲੇ ਹੋ, ਤੁਸੀਂ ਕਿੰਨੇ ਸੋਹਣੇ ਹੋ, ਤੁਸੀਂ ਚਿੱਟੇ ਹੋ, ਇਹ ਚੀਜ਼ਾਂ ਪਹਿਲੀ ਗੱਲ ਹੈ। ਅਤੇ ਇੱਥੇ ਹੈ, ਹਾਂ, ਤੁਹਾਡੇ ਪੰਜਾਬ 'ਚ, ਸੋਰੀ ਟੂ ਸੇ, ਪੰਜਾਬ ਦੇ ਵਿੱਚ ਰੈਸਿਜ਼ਮ ਹੈ। ਅਗਰ ਕੀ ਬੋਲਦੇ ਨੇ, ਰੰਗ ਭੇਦ ਐਂਡ ਆਲ, ਇੱਥੇ ਹੈ ਹੈ। ਕਦੇ ਇੱਦਾਂ ਫੀਲ, ਮੈਨੂੰ ਬੋਲਾ, ਮੈਂ ਬੋਲਾਂਗੀ, ਮੈਨੂੰ ਕਿਸੇ ਹੀਰੋਇਨ ਲਈ ਵੀ ਇੱਦਾਂ ਮੈਸੇਜ ਆਈ, ਮੈਨੂੰ ਨਾਮ ਨਹੀਂ ਲਾਂਗੀ, ਮੈਂ ਇੰਨੇ ਵੱਡੇ ਪ੍ਰੋਡਕਸ਼ਨ ਹਾਊਸ ਨੂੰ ਮੈਸੇਜ ਕੀਤਾ ਸੀ ਕਿ ਕਾਲੀ ਜੀ ਇੱਥੇ ਇੰਨੇ ਵੱਡਾ ਨਾਮ ਕਮਾਈ ਕਰਦੇ, ਤੁਸੀਂ ਇੰਨੀ ਦੁੱਧ, ਤੁਸੀਂ ਚਿੱਟੇ ਹੋ ਅਤੇ ਤੁਸੀਂ ਇੱਥੇ ਆ ਜਾਓ ਅਤੇ ਤੁਸੀਂ ਇੱਥੇ ਕਰੋ, ਇੱਦਾਂ ਦੇ ਵੀ ਮੈਸੇਜ ਆਉਂਦੇ। ਅੱਛਾ, ਰੰਗ ਤਾਂ ਰੱਬ ਨੇ ਬਣਾਏ ਨੇ, ਬੰਦੇ ਤਾਂ ਕੀ ਇੱਥੇ ਹੈ, ਪਰ ਕਦੇ ਕੰਮ ਕਰਨਾ ਠੀਕ ਹੈ, ਬਟ ਹੈ। ਹਾਂ, ਪਰ ਕਦੇ ਲੱਗਿਆ ਕਿ ਬੰਬੇ ਦੇ ਵਿੱਚ ਜਾਂ ਤੇਲਗੂ ਇੰਡਸਟਰੀ 'ਚ ਇਹ ਚੀਜ਼ ਨਹੀਂ ਹੈ? ਨਹੀਂ, ਉੱਥੇ ਵੀ ਹੈ, ਤੇਲਗੂ 'ਚ ਨਹੀਂ ਹੈ, ਬੰਬੇ ਤੇਲਗੂ ਵੀ ਹੈ, ਉੱਥੇ ਵੀ ਅਫਕੋਰਸ ਹੈ, ਉੱਥੇ ਵੀ ਗੋਰੀ ਚਮੜੀ ਚਾਹੀਦੀ ਹੁੰਦੀ ਹੈ ਉਹਨਾਂ ਨੂੰ। ਅੱਛਾ, ਤੇਲਗੂ ਵਾਲਿਆਂ ਨੂੰ? ਅਰੇ, ਉਹ ਤਾਂ, ਪਰ ਹੀਰੋ ਤਾਂ ਉਹਨਾਂ ਦੇ ਸਾਰੇ ਕਾਲੇ ਕਾਲੇ ਹੁੰਦੇ, ਸੋਰੀ ਟੂ ਸੇ, ਬਟ ਹਾਂ, ਬਟ ਹੀਰੋ ਸਾਰੇ ਕਾਲੇ ਹੀ, ਉਹਨਾਂ ਨੂੰ ਗੋਰੀ ਚੁੱਟੀਆਂ ਚਾਹੀਦੀਆਂ ਨੇ, ਲਾ ਲਓ ਇਤਨਾ ਤਮੰਨਾ ਬਾਟੀਆ, ਆਪਣਾ ਸਾਰੀ ਕਾਜਲ ਅਗਰਵਾਲ ਨੇ, ਅਤੇ ਥੋੜ੍ਹੇ ਰਾਕੁਲਪ੍ਰੀਤ ਹੋ ਗਈ, ਉਰਵਰਸ਼ੀ ਹੋ ਗਈਆਂ, ਸਾਰੀਆਂ ਗੋਰੀ ਚੁੱਟੀਆਂ। ਅੱਛਾ, ਜਿਵੇਂ ਹੁਣ ਤੁਸੀਂ ਆਪਣੇ ਮੋਰਲ ਵੈਲਿਊਜ਼ ਨੂੰ ਬਹੁਤ ਕੈਰੀ ਫੋਰਵਰਡ ਕਰਦੇ ਹੋ ਨਾ, ਬਾਲੀਵੁੱਡ ਇਜ਼ ਲਾਈਕ ਕਿ ਹੁਣ ਉਹਨੇ ਕੋਈ ਕਹਿੰਦੇ ਨਾ ਕੋਈ ਇੱਕ ਇੱਕ ਪਰਦਾ ਹੁੰਦਾ, ਇੱਕ ਨਜ਼ਰ ਦਾ ਪਰਦਾ, ਸ਼ਰਮ ਦਾ ਪਰਦਾ, ਹੁਣ ਉੱਥੇ ਕੁਛ ਰਿਹਾ ਨਹੀਂ। ਉੱਥੇ ਹੁਣ ਲੱਗਦਾ ਫਿਲਮ ਚਲਾਉਣ ਦਾ ਮਤਲਬ ਹੈ ਇੱਕ ਆਈਟਮ ਨੰਬਰ ਪਾ ਦਿਉ, ਜੇ ਤੁਹਾਡੀ ਹੋਰ ਚਲਾਉਣੀ ਹੈ ਅਤੇ ਥੋੜ੍ਹੀ ਨਿਊਡਿਟੀ ਪਾ ਦਿਉ, ਉਸ ਤੋਂ ਬਾਅਦ ਹੋਰ ਚਲਾਉਣੀ ਹੈ ਅਤੇ ਪ੍ਰੋਪਰ ਹੀ ਤੁਸੀਂ ਇਹੋ ਜਿਹਾ ਕੰਮ ਕਰ ਦਿਉ ਕਿ ਹਾਂ ਜਿਵੇਂ ਤੁਸੀਂ ਐਨੀਮਲ ਫਿਲਮ ਦੇ ਵਿੱਚ ਦੇਖਿਆ, ਉਹਨੇ ਇੰਨਾ ਬਿਜ਼ਨਸ ਕੀਤਾ। ਬਟ ਮੈਂ ਬੀਂਗ ਅ ਪੰਜਾਬੀ, ਮੈਂ ਚੀਜ਼ ਕਹਿੰਦੀ ਆਪਾਂ ਪੰਜਾਬੀ ਲੋਕ ਨਹੀਂ ਡਾਈਜੈਸਟ ਕਰ ਸਕਦੇ, ਭਾਵੇਂ ਅਸੀਂ ਚੰਨ 'ਤੇ ਚੜ੍ਹ ਜਾਈਏ, ਅਸੀਂ ਜਿੰਨਾ ਮਰਜ਼ੀ ਗਰੋ ਕਰ ਦਈਏ। ਰੀਅਲਿਸਟਿਕ ਦੱਸਣ ਦੇ ਚੱਕਰ 'ਚ ਨਾ, ਹਾਂ, ਅਤੇ ਉਹਨਾਂ ਨੇ ਕੀ ਕਰਤਾ, ਲਸਟ ਵਧਾ ਦਿੱਤੀ ਲੋਕਾਂ ਦੀ। ਸਭ ਤੋਂ ਪਹਿਲੇ ਸੈਕਰਡ ਗੇਮਸ ਆਈਆਂ, ਉਹ ਇਸ ਲਈ ਆਈ ਸੀ ਕਿਉਂਕਿ ਉਸ ਟਾਈਮ ਇਹ ਟ੍ਰੈਂਡ ਨਹੀਂ ਸੀ ਕਿ ਇੰਡੀਆ 'ਚ ਲਾਂਚ ਹੋ ਜੂਗੀ, ਬਟ ਇਹਨਾਂ ਨੂੰ ਇਹ ਹੋ ਗਿਆ ਹੁਣ ਕਿ ਬਈ ਜਦੋਂ ਉਹ ਉਹਦੇ 'ਚ ਬਿਲਕੁਲ ਬਿਲਕੁਲ ਓਪਨ ਹੈ, ਐਵਰੀ ਸੀਨ ਇਜ਼ ਓਪਨ, ਠੀਕ ਹੈ। ਤੋ ਅੱਜ ਕੱਲ੍ਹ ਕੁੜੀਆਂ ਨੂੰ ਵੀ ਲੱਗਦਾ ਐਕਟਿੰਗ ਉਕਟਿੰਗ ਕੁਛ ਨਹੀਂ ਆਉਂਦਾ ਉਹਨਾਂ ਨੂੰ, ਉਹਨਾਂ ਨੂੰ ਲੱਗਦਾ ਕਿ ਬਈ ਆਈ ਐਮ ਦੈਟ ਮਚ ਕੌਨਫੀਡੈਂਟ, ਆਈ ਹੈਵ ਓਪਨ ਮਾਈ ਕਲੋਸ, ਤੋ ਮੈਂ ਤੋ ਰੀਅਲ ਐਕਟਰ ਹੂੰ। ਤੋ ਬਹੁਤ ਸਾਰੀਆਂ ਤੁਹਾਡੀ ਇੱਥੇ ਦੀ ਇੰਡਸਟਰੀ ਦੀ ਕਾਫੀ ਜਿਹੜੀ ਹੁਣ ਉੱਥੇ ਵੈਬ ਸੀਰੀਜ਼ ਇੰਡੋਰ ਕਰ ਰਹੀਆਂ ਨੇ, ਪਤਾ ਹੀ ਹੈ, ਲੋਕ ਫਿਰ ਗਾਲਾਂ ਕਮੈਂਟਾਂ ਦੇ ਵਿੱਚ ਛਾਪਦੇ ਨੇ, ਬਿਲਕੁਲ ਕਿਤੇ ਨਾ ਕਿਤੇ ਸਹੀ ਵੀ ਹੈ, ਬਟ ਉਹ ਇਹ ਚੀਜ਼ ਹੈ ਉੱਥੇ, ਹਾਂ, ਇਹ ਬੇਪਰਦਾ ਹੋ ਗਿਆ ਜ਼ਿਆਦਾ। ਹੁਣ ਇਹ ਵੀ ਮੇਰਾ ਪਰਸੋਂ ਮੇਰਾ ਇੱਕ ਆਈਟਮ ਸੌਂਗ ਲਈ ਆਇਆ ਸੀਗਾ, ਉਦੋਂ ਬਹੁਤ ਜ਼ਿਆਦਾ ਵਲਗਰ ਜਿਹਾ, ਮੈਂ ਹਟ ਇਹ ਨਹੀਂ ਕਰਨਾ, ਮੇਰੀ ਪੀਆਰ ਕਹਿੰਦੀ ਮੈਮ ਬਹੁਤ ਬੜੇ ਲੈਵਲ ਕਾ ਹੈ, ਸੋ ਮੈਂ ਨਹੀਂ ਕਰਨਾ। ਪਰਸੋਂ ਹੀ ਹਲੇ ਆਇਆ ਸੀ ਅਤੇ ਮੈਨੂੰ ਨਹੀਂ ਪਤਾ, ਉਸ ਦਿਨ ਉਹਨੇ ਮੈਨੂੰ ਫੋਨ ਕੀਤਾ ਅਤੇ ਮੈਂ ਧੀਆਂ ਦੇ ਸ਼ੋਅ ਦੇ ਵਿੱਚ ਹੀ ਹਾਂ ਪਟਿਆਲਾ ਦੇ, ਕਹਿੰਦੀ ਮੈਡਮ ਬਹੁਤ ਬੜਾ ਬਜਟ ਹੈ ਐਂਡ ਬਹੁਤ ਬੜੇ ਪ੍ਰੋਡਕਸ਼ਨ ਹੈ, ਔਰ ਇਹ ਕਰਦੇ ਮੈਡਮ ਬਹੁਤ ਅੱਛਾ। ਤਾਂ ਉਹਨੇ ਮੈਨੂੰ ਗਾਣਾ ਦੱਸਿਆ ਕਿ ਇਟਸ ਕਾਇੰਡ ਆਫ ਅ ਮੁੰਨੀ ਬਦਨਾਮ, ਮੈਂ ਕਿਹਾ ਠੀਕ ਹੈ ਬਾਤ ਕਰ ਲਏ। ਅਬ ਇੰਨੇ ਉਹਨਾਂ ਤੋਂ ਐਡਵਾਂਸ ਉਹਨਾਂ ਨੇ ਟ੍ਰਾਂਸਫਰ ਕਰਤਾ ਹੋਣਾ, ਠੀਕ ਹੈ। ਹੁਣ ਉਹ ਚੀਜ਼ ਕਰਕੇ ਮੈਨੂੰ ਜਦੋਂ ਉਹਨੇ ਮੈਨੂੰ, ਮੈਂ ਕਿਹਾ ਰੈਫਰੈਂਸ ਵੀ, ਮੈਂ ਕਿਹਾ ਨਹੀਂ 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 ਆਈ ਕਾਂਟ। ਅੱਛਾ ਕਮਲ, ਕਿੰਨੀ ਕੁ ਲਾਈਨ, ਇੱਕ ਮੈਂ ਇਹ ਕਹਿ ਸੀ ਨਾ ਇੱਕ ਬਰੀਕ ਲਾਈਨ ਹੁੰਦੀ, ਕਿੰਨੀ ਕੁ ਲਾਈਨ ਕਮਲ ਨੇ ਆਪਣੇ ਲਈ ਡਰਾ ਕਰਕੇ ਰੱਖੀ ਹੈ ਕਿ ਯਾਰ ਜੇ ਕੰਮ ਕਰਨਾ ਆ, ਫਿਲਮਸ ਕਰਨੀਆਂ ਨੇ, ਮੇਰਾ ਇੰਨਾ ਕੁ ਹੀ ਆਪਣੇ ਆਪ ਨੂੰ ਐਕਸਪੋਜ਼ ਕਰਨ ਦਾ ਇੱਕ ਮੈਂ ਰੱਖੀ ਹੈ ਲਾਈਨ, ਇਸ ਤੋਂ ਵੱਧ ਫਿਲਮ ਜਿਹੜੀ ਮਰਜ਼ੀ ਆਏ, ਫਿਲਮ ਨੂੰ ਲੱਤ ਮਾਰ ਦੂੰਗੀ। ਮੈਂ ਵਿਆਹ ਕਰਨੀ ਆ, ਹਾਂ, ਮੇਰੇ ਸੱਸ ਸਹੁਰੇ ਮੇਰੇ ਜੇਠ ਜਠਾਣੀਆਂ ਜਿਹੜੀ ਹੈ ਨਾ ਉਹ ਜਾ ਸਕਣ ਫਿਲਮ ਦੇਖਣ ਲਈ, ਇੰਨੀ ਕੁ ਰੱਖਣੀ ਆ, ਇੰਨੀ ਕੁ ਰੱਖਣੀ ਆ। ਨਾਲੇ ਇਹਨਾਂ ਨੇ ਇਹ ਵੀ ਕਿਸੇ ਚੀਜ਼ ਆ ਜਾਂਦੀ ਹੈ ਨਾ, ਆਪਾਂ ਭਾਵੇਂ ਪੰਜਾਬੀ ਸਭ ਤੋਂ ਪਹਿਲਾਂ ਹੈ ਨਾ, ਉਸ ਤੋਂ ਬਾਅਦ ਕਹਿੰਦੇ ਧਰਮ ਦੇ ਲੋਕਾਂ ਨੇ ਬਣਾਏ ਹੈ ਨਾ, ਰੱਬ ਨੇ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੀ ਭੇਜਿਆ ਸੀ, ਆਪਣੇ ਪੰਜਾਬ ਦੇ ਵਿੱਚ ਹੀ ਫਿਰ ਵੀ ਮਾਡਰਨਾਈਜੇਸ਼ਨ ਇੱਕ ਹੱਦ ਤੱਕ ਲਿਆ ਸਕਦੇ ਹਾਂ। ਸਾਡੀ ਧੀ ਭੈਣ ਨਾ ਪ੍ਰੋਪਰ ਕੱਪੜਿਆਂ 'ਚ ਸੋਹਣੀ ਲੱਗਦੀ ਹੈ, ਇੱਕ ਸਾਡੀ ਸਾਇਕੀ ਆ, ਆਪਾਂ ਜਿੰਨੇ ਵਜੇ ਮਾਡਰਨ ਹੋ ਜਾਈਏ, ਉਹ ਮੈਨੂੰ ਲੱਗਦਾ ਉਹ ਚੀਜ਼ ਅੱਜ ਵੀ ਮਾਇੰਡ ਸੈੱਟ ਦੇ ਵਿੱਚ ਲੈ ਕੇ ਬਾਲੀਵੁੱਡ ਦੇ ਵਿੱਚ ਵੀ ਕਦਮ ਰੱਖਿਆ ਹੋਇਆ ਕਿ ਯਾਰ ਫੈਮਿਲੀਜ਼ ਦੇਖੇਗੀ ਸਭ ਤੋਂ ਇੰਪੋਰਟੈਂਟਲੀ। ਮੇਰੀ ਸੱਸ ਨਾ ਦੇਖ ਕੇ ਆ ਗਵਿਆ ਹੈ ਮੇਰੀ ਨੂੰ ਕਿੱਡੀ ਸੋਹਣੀ ਲੱਗਣ ਦੀ ਹੈ, ਇਹ ਨਾ ਕਹੇ ਕਿ ਯਾਰ ਫਿੱਟੇ ਮੂੰਹ ਨੇ ਕੀ ਕਰ ਦਿੱਤਾ, ਕਦੇ ਮੇਰੀ ਸੱਸ ਤੇ ਸਹੁਰੇ ਨੂੰ ਇੱਦਾਂ ਦੇਖੇ ਅਤੇ ਮੇਰਾ ਸਹੁਰਾ ਇੱਦਾਂ ਸੱਸ ਨੂੰ ਦੇਖੇ, ਔਰ ਮੇਰੀ ਜੇਠ ਜਠਾਣੀ ਦੇਖੀ ਕੀ ਕਰ ਰਹੀ ਹੈ। ਥੋੜ੍ਹੇ ਦਿਨ ਪਹਿਲਾਂ ਨਾ ਮੈਂ ਜਦੋਂ ਘਰ ਆਉਂਦੀ ਹਾਂ ਅਤੇ ਮੇਰੇ ਘਰਦਿਆਂ ਨੂੰ ਚਾਹ ਚੜ੍ਹਦਾ ਨਾ,
ਤੇ ਮੈਂ ਤਿਆਰ ਸ਼ਿਆਰ ਹੋਈ ਤੇ ਮੈਂ ਨਾ ਤਿਆਰ ਸ਼ਿਆਰ ਹੋ ਕੇ ਨਾ ਸ਼ੀਸ਼ੇ ਅੱਗੇ ਨਾ ਐਂ ਕਰੀ ਜਾਵਾਂ, ਹਾਏ ਮੰਮੀ ਮੈਂ ਕਿੱਡੀ ਸੋਹਣੀ ਲੱਗਣ ਦੀ, ਹੈ ਨਾ। ਐਵਰੀ ਗਰਲ ਇਜ਼ ਲਾਈਕ ਦਿਸ। ਉਹ ਆਪਣੇ ਆਪ ਨੂੰ, ਅਸੀਂ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਖੂਬਸੂਰਤ ਮੰਨਦੇ ਹਾਂ, ਮੈਨੂੰ ਲੱਗਦਾ ਮੰਨਣਾ ਵੀ ਚਾਹੀਦਾ। ਅਤੇ ਨਾ ਮੈਂ ਆਪੇ ਕਹਾਂ ਨਾ, ਮੇਰੀ ਮੰਮੀ ਖੁਸ਼ ਹੋਏ, ਮੈਂ ਕਿਹਾ ਮੰਮੀ ਜਿੱਦਾਂ ਤੁਸੀਂ ਖੁਸ਼ ਹੁੰਦੇ ਨਾ, ਮੈਂ ਕਿਹਾ ਮੇਰੀ ਸੱਸ ਬਸ ਇੱਦਾਂ ਕਿ ਹਾਏ ਮੇਰੀ ਨੂੰਹ ਕਿੱਡੀ ਸੋਹਣੀ ਲੱਗਣ ਦੀ ਹੈ, ਮੇਰੀ ਮੰਮੀ ਨੂੰ ਹੋਰ। ਮੈਂ ਕਹਿੰਦੀ ਦੇਖ ਬੱਚੇ ਕਿੰਨੇ ਚਾਲ ਕਰਦੇ ਨੇ, ਹੈ ਨਾ। ਕਿ ਔਰ ਮੰਮੀ ਮੇਰੀ ਨੇ ਇੱਕੋ ਹੀ ਗੱਲ ਕਹੀ, ਮੰਮੀ ਕਹਿੰਦੇ ਜਿੰਨੇ ਪੁੱਤ ਤੈਨੂੰ ਚਾਹ ਹੈ ਨਾ, ਮੈਂ ਤਾਂ ਕਹਿੰਦੀ ਕਿ ਤੇਰੀ ਸੱਸ ਵੀ ਓਨੇ ਹੀ ਚਾਹ ਤੇਰੇ ਕਰੇ, ਅਸੀਂ ਇਹੀ ਦੁਆਵਾਂ ਮੰਗ ਸਕਦੇ ਹਾਂ, ਬਾਕੀ ਰੱਬ ਨੇ ਜੋ ਲਿਖਿਆ ਹੋਣਾ ਤੇ। ਅਤੇ ਬਾਕੀ ਮੈਨੂੰ ਕਮਲ ਬਹੁਤ ਚੰਗਾ ਲੱਗਿਆ, ਕਿਉਂਕਿ ਕਰੀਅਰ ਓਰੀਐਂਟਡ ਸਾਰੇ ਹੁੰਦੇ ਨੇ, ਬਟ ਕਰੀਅਰ ਦੇ ਪਿੱਛੇ ਇੰਨੇ ਵੀ ਪਾਗਲ ਨਾ ਹੋ ਜਾਈਏ ਕਿ ਅਸੀਂ ਆਪਣਾ ਆਪਣੇ ਆਪ ਨੂੰ ਭੁੱਲ ਜਾਈਏ, ਆਪਣੀ ਰੂਟਸ ਨੂੰ ਭੁੱਲ ਜਾਈਏ, ਆਪਣੇ ਕਲਚਰ ਨੂੰ ਭੁੱਲ ਜਾਈਏ। ਔਰ ਮੈਨੂੰ ਮਾਣ ਆ ਕਿ ਸਾਡੇ ਪੰਜਾਬ ਦੀਆਂ ਕੁੜੀਆਂ ਹੈ ਨਾ ਜੇ ਐਡਾ ਸੋਹਣੀ ਸੋਚ ਨਾਲ ਅੱਗੇ ਵੱਧਦੀਆਂ ਪਈਆਂ। ਅਤੇ ਡੈਫੀਨੇਟਲੀ ਰੱਬ ਸੁੱਖ ਰੱਖੇ, ਜਿਹੜੀਆਂ ਉਚਾਈਆਂ ਤੁਸੀਂ ਚਾਹੁੰਦੇ ਹੋ ਪਰਮਾਤਮਾ ਤੁਹਾਨੂੰ ਉਹ ਤੋਂ ਵੀ ਵੱਧ ਦੇਵੇ। ਕਿਉਂਕਿ ਮੈਂ ਆਈ ਆਲਵੇਜ਼ ਬਿਲੀਵ ਐਂਡ ਆਈ ਫੋਲੋ ਕਿ ਕਹਿੰਦੇ ਕਿ ਜਿੱਥੇ ਇਨਸਾਨ ਦੀ ਸੋਚ ਮੁੱਕਦੀ ਹੈ ਨਾ, ਉੱਥੇ ਰੱਬ ਦੀ ਸ਼ੁਰੂ ਹੁੰਦੀ ਆ। ਅਤੇ ਜੇ ਆਪਾਂ ਇੰਨਾ ਮੰਗਿਆ ਨਾ, ਤਾਂ ਰੱਬ ਨੂੰ ਪਤਾ ਮੇਰਾ ਬੱਚਾ ਉਹਨੇ ਇੰਨਾ ਦੇਣਾ ਹੈ, ਅਤੇ ਪਰਮਾਤਮਾ ਉਨਾ ਹੀ ਭਾਗ ਤੁਹਾਨੂੰ ਲਾ ਕੇ ਰੱਖੇ। ਔਰ ਸਭ ਤੋਂ ਇੰਪੋਰਟੈਂਟ ਵੀ ਇਸ ਸੋਚ ਨੂੰ ਸਦਾ ਨਿਵਾਜ਼ ਕੇ ਰੱਖੇ ਕਿ ਤੁਸੀਂ ਇੰਨੀ ਖੂਬਸੂਰਤ ਸੋਚ ਦੇ ਨਾਲ ਅੱਗੇ ਵਧੋ, ਤਾਂ ਹੀ ਸਮਾਜ ਸੁਧਰ ਸਕਦਾ ਜੇ ਸਾਡੇ ਇਹੋ ਜਿਹੀਆਂ ਸੋਚ ਰਹਿਣਗੀਆਂ। ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮੇਂ ਦੇਣ ਦਾ। ਅਤੇ ਉਮੀਦ ਹੈ ਦਰਸ਼ਕੋ ਅੱਜ ਦਾ ਪੋਡਕਾਸਟ ਤੁਹਾਨੂੰ ਵਧੀਆ ਲੱਗੇਗਾ। ਯੈਸ, ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗੀ ਕਿ ਪੋਡਕਾਸਟ ਬਹੁਤ ਆਉਂਦੇ ਨੇ, ਬਹੁਤ ਲੋਕ ਕਰ ਰਹੇ ਨੇ, ਆਈ ਐਪਰੀਸ਼ੀਏਟ ਐਵਰੀ ਵਨ, ਬਟ ਕੁਝ ਚੀਜ਼ਾਂ ਪਰਦੇ ਦੇ ਉੱਪਰ ਹੀ ਚੰਗੀਆਂ ਲੱਗਦੀਆਂ ਨੇ, ਕੁਝ ਚੀਜ਼ਾਂ ਜਿਹੜੀਆਂ ਪ੍ਰਾਈਵੇਟਲੀ ਡਿਸਕਸਡ ਹੋਣੀਆਂ ਚਾਹੀਦੀਆਂ ਨੇ ਉਹ ਪ੍ਰਾਈਵੇਟਲੀ ਹੀ ਚੰਗੀਆਂ ਲੱਗਦੀਆਂ ਨੇ। ਅਸੀਂ ਵੀ ਬਹੁਤ ਵਾਰ ਐਸੇ ਪੋਡਕਾਸਟ ਦੇਖਦੇ ਹਾਂ ਜਿਹਨੂੰ ਸੁਣਦੇ ਸੁਣਦੇ ਸਾਨੂੰ ਨਾ ਏਅਰਪੋਰਟਸ ਲਾਉਣੇ ਪੈ ਜਾਂਦੇ ਕਿ ਹਾਏ ਯਾਰ, ਸਾਡੇ ਮਾਂ ਪਿਓ ਜਾਂ ਸਾਡਾ ਭੈਣ ਭਰਾ ਇਹ ਗੱਲ ਨਾ ਸੁਣਦੇ ਕਿ ਅਸੀਂ ਇੱਕ ਇੰਟਰਵਿਊ ਦੇਖਦੇ ਸਮੇਂ ਕਿਹੜੀਆਂ ਚੀਜ਼ਾਂ ਦੇ ਉੱਪਰ ਗੱਲ ਕਰ ਰਹੇ ਹਾਂ ਅਤੇ ਕਿਹੜੀ ਚੀਜ਼ ਸੁਣ ਰਹੇ ਹਾਂ। ਇਸ ਕਰਕੇ ਮੇਰਾ ਸਾਰਿਆਂ ਨੂੰ ਇਹੀ ਬੇਨਤੀ ਆ, ਮਾਡਰਨ ਓਨੇ ਕੁ ਬਣੋ ਜਿੰਨਾ ਕੁ ਅਸੀਂ ਡਾਈਜੈਸਟ ਕਰ ਸਕਦੇ ਹਾਂ। ਜਿਹੜੀ ਚੀਜ਼ ਪਰਮਾਤਮਾ ਨੇ ਪਰਦੇ ਦੇ ਉੱਪਰ ਰੱਖੀ ਹੈ ਨਾ, ਉਸਨੂੰ ਡਿਸਕਸ ਕਰਦੇ ਵੀ ਥੋੜ੍ਹਾ ਜਿਹਾ ਓਲਾ ਜ਼ਰੂਰ ਰੱਖਿਆ ਕਰੋ, ਨਹੀਂ ਤਾਂ ਆਪਾਂ ਸੱਚੀ ਆਪਣੇ ਰੂਟਸ ਨੂੰ ਭੁੱਲ ਜਾਵਾਂਗੇ। ਮੇਰੀ ਕੋਸ਼ਿਸ਼ ਦੇਸੀ ਚੈਨਲ ਦੇ ਮਾਧਿਅਮ ਨਾਲ ਇਹੀ ਰਹਿੰਦੀ ਆ ਕਿ ਅਸੀਂ ਸਾਡੇ ਚੈਨਲ ਦਾ ਨਾਮ ਵੀ ਦੇਸੀ ਸੀ ਕਰਕੇ ਰੱਖਿਆ ਸੀ, ਕਿਉਂਕਿ ਆਪਾਂ ਹੈ ਹੀ ਦੇਸੀ। ਆਪਾਂ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਅਸੀਂ ਗੱਲੋਂ ਵੀ ਦੇਸੀ ਰਹਿਣਾ, ਅਸੀਂ ਆਪਣੀਆਂ ਹਰਕਤਾਂ ਤੋਂ ਵੀ ਦੇਸੀ ਰਹਿਣਾ, ਅਸੀਂ ਆਪਣੀ ਵੇਸ਼ਭੂਸ਼ਾ ਤੋਂ ਵੀ ਦੇਸੀ ਰਹਿਣਾ। ਬਟ ਇਸ ਚੀਜ਼ ਨੂੰ ਆਪਾਂ ਸਾਂਭ ਕੇ ਰੱਖੀਏ ਕਿ ਦੇਸੀ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਲੁੱਚਪਣੇ ਦੇ ਉੱਪਰ ਉਤਰ ਆਈਏ। ਮੈਨੂੰ ਵੀ ਸ਼ਰਮ ਆਉਂਦੀ ਆ, ਬੀਂਗ ਮੈਂ ਜਰਨਲਿਸਟ ਹਾਂ, ਮੈਨੂੰ ਸ਼ਰਮ ਆਉਂਦੀ ਹੈ ਕਿ ਜਦੋਂ ਇੱਕ ਜਰਨਲਿਸਟ ਇੱਕ ਹੱਦ ਤੱਕ ਇਸ ਹੱਦ ਤੱਕ ਬੋਲ ਦਿੰਦੇ ਨੇ ਕਿ ਯਾਰ ਸਾਨੂੰ ਆਪਣੇ ਕੰਨ ਬੰਦ ਕਰਨੇ ਪੈਂਦੇ, ਯਾਰ ਕੀ ਗੈਸਟ ਤੋਂ ਸਵਾਲ ਪੁੱਛਦੇ ਪਏ ਨੇ ਜਾਂ ਕਿਸ ਚੀਜ਼ ਬਾਰੇ ਡਿਸਕਸ਼ਨ ਹੋ ਰਹੀ ਹੈ। ਸੋ ਇਸ ਕਰਕੇ ਇਸ ਚੀਜ਼ ਦਾ ਜ਼ਰੂਰ ਸਾਰੇ ਜਣੇ, ਸਾਰੇ ਪੋਡਕਾਸਟਰ ਜ਼ਰੂਰ ਧਿਆਨ ਰੱਖਣ ਕਿ ਤੁਹਾਡਾ ਐਪੀਸੋਡ ਸਿਰਫ ਮੁੰਡੇ ਨਹੀਂ ਦੇਖ ਰਹੇ, ਤੁਹਾਡੇ ਛੋਟੀਆਂ ਭੈਣਾਂ ਵੀ ਦੇਖ ਰਹੀਆਂ ਨੇ, ਤੁਹਾਡੀਆਂ ਮਾਵਾਂ ਵੀ ਦੇਖ ਰਹੀਆਂ ਨੇ। ਅਤੇ ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮਾਂ ਦੇਣ ਲਈ, ਬਹੁਤ ਬਹੁਤ ਸ਼ੁਕਰੀਆ ਕਮਲ। ਜਲਦੀ ਮੁੜ ਕੇ ਹਾਜ਼ਰ ਹੁੰਦੇ ਹਾਂ ਦਰਸ਼ਕੋ ਤੁਹਾਡੇ ਨਾਲ ਇੱਕ ਬਹੁਤ ਹੀ ਉਮਦਾ ਕਲਾਕਾਰ ਦੇ ਨਾਲ, ਔਰ ਐਸਾ ਵੀ ਬੰਦਾ ਹੋ ਸਕਦਾ ਜੋ ਤੁਹਾਨੂੰ ਲਾਈਫ ਦੇ ਵਿੱਚ ਮੋਟੀਵੇਟ ਕਰ ਜਾਂਦਾ। ਆਈ ਹੋਪ ਕਿ ਅੱਜ ਸਭ ਤੋਂ ਇੰਪੋਰਟੈਂਟ ਮੈਸੇਜ ਇਹੀ ਸੀਗਾ ਕਿ ਤਰੱਕੀ ਜਿੰਨੀ ਮਰਜ਼ੀ ਕਰ ਲਓ, ਸਾਡਾ ਮੂਲ ਮੰਤਰ ਰੱਬ ਦੀ ਬੰਦਗੀ ਕਰਨਾ ਹੋਣਾ ਚਾਹੀਦਾ, ਆਪਣੀ ਮਿੱਟੀ ਨਾਲ ਜੁੜੇ ਹੋਣਾ ਚਾਹੀਦਾ। ਅਤੇ ਯੈਸ, ਇਟ ਵਾਜ਼ ਅ ਵੈਰੀ ਪੋਜ਼ਿਟਿਵ ਪੋਡਕਾਸਟ ਫੋਰ ਐਵਰੀਵਨ। ਜੇ ਕੁਛ ਮੇਰੇ ਕੋਲ ਗਲਤੀ ਹੋ ਗਈ ਤਾਂ ਜ਼ਰੂਰ ਆਪਣੀ ਫੀਡਬੈਕ ਜ਼ਰੂਰ ਦਿਆ ਕਰੋ ਕਮੈਂਟ ਸੈਕਸ਼ਨ ਦੇ ਵਿੱਚ ਕਿ ਹਾਂ ਇਹ ਚੀਜ਼ ਪੁੱਛਣੀ ਚਾਹੀਦੀ ਸੀ ਅਤੇ ਇਹ ਚੀਜ਼ ਨਹੀਂ ਪੁੱਛਣੀ ਚਾਹੀਦੀ ਸੀ। ਸੋ ਜਲਦੀ ਮੁੜ ਕੇ ਹਾਜ਼ਰ ਹੋਣੀ ਹਾਂ, ਤਦ ਤੱਕ ਲਈ ਤੁਹਾਡਾ ਅਤੇ ਸਾਡਾ ਰੱਬ ਰੱਖਾਂ।